श्री हर कृष्ण जिस डिठे सब दुख जाए, जिस डिठे सब दुख जाए। वाहिगुरु जी का खालसा, वाहिगुरु जी की फतेह। यूके अते यूरोप निवासी देख रही संगत टीवी साध संगत जी, अज असी हर हफ्ते की तरह एक होर प्रोग्राम लैके ताड़ी कचहरी विच हाजिर हाँ। अज असी मेरे बाला प्रीतम चौजी प्रीतम साहब श्री गुरु हरकृष्ण साहब जी महाराज, जिन्हों का अवतार पुरब है, तो उन्होंने प्रकाश दियां पहलों तो सब संगतां नूं लख लख वधाइयां होण। संगत टीवी वालों तो साढ़े वालों सारे ने वधाइयां प्रमाण करनिया जी। अज असी महाराज के गुरपुरब के उत्ते महाराज के कौतकों के विच, जो महाराज ने बचपन तो लैके महाराज का अवतार साहब श्री गुरु हरराज साहब जी महाराज के घर होया, माता किशन कौर की कुख नूं भाग लाए महाराज ने कीरतपुर साहब के विच, अज असी उन्हां दे बारे सारा बचपन तो लैके किवें किवें महाराज ने कौतक किए ते किवें किवें गुरता गद्दी प्राप्त की। अज साडे स्टूडियो विच साडे नाल हाजर ने सरदार रणजीत सिंह जी राणा, आओ उन्हां नूं पहलां फतेह बुलाउने आ। वाहिगुरु जी का खालसा, वाहिगुरु जी की फतेह। सब तो पहला सरदार रणजीत सिंह जी, असी महाराज के अवतार पुरब तो शुरू करांगे, जिथों महाराज ने कीरतपुर साहब विच अवतार लैके इस धरती ते। देखो मेरे चौजी प्रीतम साहब श्री गुरु गोबिंद सिंह जी महाराज जदों लिखते ने, जिगर करते ने, कई गुरु साहबान का महाराज एक एक लैंड च दो दो गुरु साहबान का जिगर भी करते आए हैं। हर अर्जन हर गोबिंद समरो श्री हर राय, जो महाराज का जिगर आया श्री हर कृष्ण त्याइए जिस डिठे सब दुख जाए, जिन्हों महाराज ने कहा दर्शन करने के नाल सारे दुख चल जाते हैं। तो ये कोई कहण मुताबक नहीं, प्रतख भी है। साध संगत जी उदों भी गए तो जिन्हों की शरदा अज भी है महाराज से, अज भी जाते तो गांह भी जाते रहेंगे। असी अज उन्होंने सारे जीवन काल से विचार करांगे। सब तो पहला राणा जी, आपां इत्थों शुरू करते हैं क्योंकि महाराज ने जो अवतार धारिया कीरतपुर साहब धरती से, उत्थों लैके महाराज के कौतक अवतार पुरब तो लैके बचपन के कौतक ना सानू सांझ पाओ जी। साहब श्री गुरु हरकृष्ण साहब अठवें पातशाह बाला प्रीतम के प्रकाश पुरब दियां समूह संगतां नूं लख लख वधाइयां। साहब श्री गुरु हरकृष्ण साहब जी का प्रकाश 1656 ईस्वी में होया, जुलाई का महीना सी, और उन्होंने 5.25 साल की उम्र च गुरगद्दी की दात मिल गई। गुरु नानक साहब की गद्दी पर विराजमान हो गया क्योंकि 1661 दे विच गुरु हरराज साहब जी ज्योति ज्योत समा गए, तो जो उन्होंने गुरगद्दी दी जो उदो महीना अक्तूबर का सगा, सो 5.25 महीने जिहड़ा समा बनता, बड़ी छोटी उम्र देखने को, जिहड़ी दुनियावी निगाहां देखी तो बहुत छोटी उम्र बनती है, पर गुरगद्दी गुरु नानक दी ते गुरु नानक दी ज्योत जो आ गई तो उदो सर्व शक्तियां दे मालक गुरु हरकृष्ण साहब जी बन गए, वैसे छोटी उम्र सी। और गुरु तुसीं दस भी चुके हैं, गुरु हर राय साहब के घर इन्हों का प्रकाश होया, माता हर माता किशन कौर जी की कुख तो होया, कीरतपुर साहब के शीश महल साहब उत्थे गुरद्वारा साहब अज उदों भी उन्होंने शीश महल ही आख्या जाता सीगा, क्योंकि ये जिहड़ा शीश महल आ ये बाबा गुरदित्ता जी ने बनवाया सी गुरु हरगोबिंद जी के कहने के उत्ते। कीरतपुर जो बसाउणा किया 1628 दे विच जदों अमृतसर की पहली जंग हुई, वह जंग तो बाद सतगुरु जी झबाल तो होंगे करतारपुर आ गए, तो करतारपुर आ के सतगुरु जी ने फैसला किया कि सानू हुण जिहड़ी हुकूमत आ इहदे नेड़े नेड़े दो सूबे बड़े व्डे, करतारपुर ते भी दोनों हमलावर इकट्ठे होकर, एक बन्ने जलंधर वाला सूबा सी, एक बन्ने लाहौर का सूबा सी, ते गुरु हरगोबिंद साहब का फैसला सी कि इन्हां दे सूबियां दी पहुँच तो थोड़ा दूर सिक्खी का प्रचार केंद्र होना चाहिए जिथे प्रचार केंद्र ते हमला ना हो सके। तो उन्होंने पहाड़ों के थां लैके कीरतपुर वाले मुल थां लैके उन्होंने एक राजे के कोलों, जिहड़े राजे उन्होंने 52 गुरु हरगोबिंद साहब ने ग्वालियर की जेल चो छुड़ाए से, सो उन्होंने थां मुल ली गुरु हरगोबिंद साहब ने, तो बाबा गुरदित्ता जी की ड्यूटी लाई सी
ਕਿ ਤੁਸੀਂ ਜੀ ਜਾ ਕੇ ਉੱਥੇ ਸ਼ਹਿਰ ਵਸਾਉਣਾ ਕਰੋ ਅਤੇ ਗੁਰੂ ਨਾਨਕ ਸਾਹਿਬ ਦੇ ਬਚਨ ਸੀ ਜੇ ਜਨਮ ਸਾਖੀ ਦੀ ਗੱਲ ਕੀਤੀ ਜਾਵੇ ਤਾਂ ਸਾਈ ਬੁੱਢਨ ਜੀ ਨਾਲ ਕਿ ਸੱਤਵੇਂ ਜਾਮੇ 'ਚ ਤੁਹਾਡੇ ਛੇਵੇਂ ਜਾਮੇ 'ਚ ਤਾਂ ਕੇ ਤੁਹਾਡੇ ਕੋਲ ਛੇਵੇਂ ਸੱਤਵੇਂ ਜਾਮੇ 'ਚ ਆ ਕੇ ਇੱਥੇ ਬੈਠਾਂਗੇ, ਛੇਵੇਂ ਜਾਮੇ 'ਚ ਤੁਹਾਡੇ ਕੋਲ ਆ ਕੇ ਸਮੁੰਦਰ ਵੀ ਛਕਾਂ, ਦੁੱਧ ਵੀ ਛਕਾਂਗੇ। ਸੋ ਜਨਮ ਸਾਖੀ ਵਾਲੇ ਜਿਹੜੇ ਬਚਨ ਸੀਗੇ ਅਤੇ ਉਹਨਾਂ ਨਾਲ ਜੋੜ ਕੇ ਜੇ ਗੱਲ ਕੀਤੀ ਜਾਵੇ ਤਾਂ ਬਾਬਾ ਗੁਰਦਿੱਤਾ ਜੀ ਨੂੰ ਭੇਜਿਆ ਗਿਆ, ਉਹਨਾਂ ਨੇ ਆ ਕੇ ਜਿੱਥੇ ਸਾਈਂ ਬੁੱਢਨ ਸਾਹਿਬ ਦਾ ਡੇਰਾ ਸੀਗਾ, ਜਿੱਥੇ ਕਦੀ ਬੱਕਰੀਆਂ ਚਾਰਦੇ ਗੁਰੂ ਨਾਨਕ ਸਾਹਿਬ ਨੂੰ ਮਿਲੇ ਸੀ, ਬੜੀ ਵੱਡੀ ਉਮਰ ਹੋਈ ਗੁਰੂ ਹਰਗੋਬਿੰਦ ਸਾਹਿਬ ਦੇ ਵੀ ਇਹਨਾਂ ਨੇ ਦਰਸ਼ਨ ਕੀਤੇ, ਗੁਰੂ ਹਰਦਾਸ ਸਾਹਿਬ ਦੇ ਦਰਸ਼ਨ ਕੀਤੇ ਸਾਈਂ ਬੁੱਢਨ ਸਾਹਿਬ, ਉੱਥੇ ਆ ਕੇ ਨਗਰ ਵਸਾਇਆ ਬਾਬਾ ਗੁਰਦਿੱਤਾ ਜੀ ਨੇ। ਨਗਰ ਵਸਾਉਣ ਤੋਂ ਬਾਅਦ 'ਚ ਸ਼ੀਸ਼ ਮਹਿਲ ਬਣਨ ਤੋਂ ਬਾਅਦ 'ਚ ਗੁਰੂ ਹਰਗੋਬਿੰਦ ਸਾਹਿਬ ਜੀ ਉੱਥੇ ਆਏ, ਗੁਰੂ ਹਰ ਰਾਏ ਸਾਹਿਬ ਜੀ ਨੂੰ ਗੁਰਗੱਦੀ ਇੱਥੇ ਦਿੱਤੀ ਗਈ। 1644 ਦੇ ਵਿੱਚ ਗੁਰਗੱਦੀ ਦਿੱਤੀ ਗੁਰੂ ਹਰ ਰਾਏ ਸਾਹਿਬ ਨੂੰ। ਗੁਰੂ ਹਰ ਰਾਏ ਸਾਹਿਬ ਦੀ ਉਦੋਂ ਉਮਰ 14 ਸਾਲ ਦੀ ਜਦੋਂ ਉਹਨਾਂ ਨੂੰ ਗੁਰਗੱਦੀ ਮਿਲੀ, 17 ਸਾਲ ਗੁਰੂ ਹਰ ਰਾਏ ਸਾਹਿਬ ਗੁਰਗੱਦੀ ਉੱਤੇ ਬਿਰਾਜਮਾਨ ਰਹੇ ਅਤੇ 1661 ਦੇ ਵਿੱਚ ਉਹਨਾਂ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰਗੱਦੀ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਦੇ ਦਿੱਤੀ। 17 ਸਾਲ ਗੁਰਗੱਦੀ ਦੀ ਸੇਵਾ ਗੁਰੂ ਹਰ ਰਾਏ ਸਾਹਿਬ ਨੇ ਸੱਤਵੇਂ ਪਾਤਸ਼ਾਹ ਨੇ ਕੀਤੀ। ਉਦੋਂ ਮੈਂ ਜਿੱਦਾਂ ਪਹਿਲਾਂ ਜ਼ਿਕਰ ਕੀਤਾ ਸਵਾ 5 ਸਾਲ ਉਮਰ ਸੀਗੀ, ਔਰ ਜਿਹੜਾ ਸ਼ੀਸ਼ ਮਹਿਲ ਸੀਗਾ ਉੱਥੇ ਪਹਿਲਾਂ ਗੁਰੂ ਹਰਗੋਬਿੰਦ ਸਾਹਿਬ ਜੀ ਰਹਿੰਦੇ ਰਹੇ, ਫਿਰ ਬਾਬਾ ਗੁਰਦਿੱਤਾ ਜੀ ਤਾਂ ਉੱਥੇ ਰਹਿ ਹੀ ਰਹੇ ਸੀਗੇ, ਫਿਰ ਗੁਰੂ ਹਰਗੋਬਿੰਦ ਸਾਹਿਬ ਰਹੇ, ਫਿਰ ਗੁਰੂ ਹਰ ਰਾਏ ਸਾਹਿਬ ਦਾ ਪ੍ਰਕਾਸ਼ ਉੱਥੇ ਹੋਇਆ ਜਦੋਂ ਬਾਬਾ ਗੁਰਦਿੱਤਾ ਜੀ ਸੀਗੇ, ਸੱਤਵੇਂ ਪਾਤਸ਼ਾਹ ਦਾ ਪ੍ਰਕਾਸ਼ ਵੀ ਉਸੇ ਸਥਾਨ 'ਤੇ ਹੋਇਆ, ਅਤੇ ਉੱਥੇ ਬਾਅਦ 'ਚ ਜਦੋਂ ਸੱਤਵੇਂ ਪਾਤਸ਼ਾਹ ਰਹਿੰਦੇ ਸੀਗੇ ਉਦੋਂ ਉਹਨਾਂ ਦਾ ਪਰਿਵਾਰ ਰਹਿੰਦੇ, ਉਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਦਾ ਪ੍ਰਕਾਸ਼ ਹੋਇਆ। ਸੋ ਇੱਕੋ ਥਾਂ ਦੇ ਇੱਕੋ ਘਰ ਦੇ ਵਿੱਚ ਜਿਹੜਾ ਇੱਦਾਂ ਕਹਿ ਲਈਏ ਸ਼ੀਸ਼ ਮਹਿਲ ਜਿਹੜਾ ਗੁਰੂ ਘਰ ਦੇ ਤੌਰ 'ਤੇ ਜਾਣਿਆ ਜਾਂਦਾ ਸੀਗਾ, ਉਹ ਅੱਜ ਜਾਣਿਆ ਜਾਂਦਾ ਸ਼ੀਸ਼ ਮਹਿਲ ਦੇ ਤੌਰ 'ਤੇ, ਇੱਕੋ ਘਰ ਦੇ ਵਿੱਚ ਇੱਕੋ ਥਾਂ ਦੇ ਦੋ ਗੁਰੂ ਸਾਹਿਬਾਂ ਦਾ ਪ੍ਰਕਾਸ਼ ਹੋਇਆ। ਔਰ ਕੀਰਤਪੁਰ ਸਾਹਿਬ ਐਡੀ, ਜਦੋਂ ਆਪਾਂ ਕੀਰਤਪੁਰ ਸਾਹਿਬ ਦੇ ਨਾਲ ਜੋੜ ਕੇ ਗੱਲ ਕਰਦੇ ਹਾਂ ਕਿ ਐਡੀ ਥਾਂ ਹੈਗੀ ਆ ਕਿ ਇੱਥੇ ਗੁਰੂ ਨਾਨਕ ਸਾਹਿਬ ਵੀ ਆਏ, ਗੁਰੂ ਹਰਗੋਬਿੰਦ ਸਾਹਿਬ ਵੀ ਆਏ, ਗੁਰੂ ਹਰ ਰਾਏ ਸਾਹਿਬ ਵੀ ਆਏ, ਗੁਰੂ ਹਰਕ੍ਰਿਸ਼ਨ ਸਾਹਿਬ ਵੀ ਆਏ, ਗੁਰੂ ਤੇਗ ਬਹਾਦਰ ਵੀ ਆਏ, ਅਤੇ ਗੁਰੂ ਗੋਬਿੰਦ ਸਿੰਘ ਜੀ ਵੀ ਇਸ ਥਾਂ ਦੇ ਉੱਤੇ ਆਏ। ਸੋ ਕੀਰਤਪੁਰ ਜਿਹੜੀ ਆਪਣੇ ਥਾਂ ਦੇ ਵਿੱਚ ਬੜੀ ਆਪਣੇ ਆਪ ਦੇ ਵਿੱਚ ਜਿਹੜੀ ਪੰਜ ਗੁਰੂ ਸਾਹਿਬਾਨ ਨੇ ਉੱਥੇ ਆ ਕੇ ਕੀਰਤਪੁਰ ਆ ਕੇ ਮੁਕਾਮ ਕੀਤਾ ਜੀ। ਕੀਰਤਪੁਰ ਦੀ ਧਰਤੀ ਜੋ ਪੰਜ ਗੁਰੂ ਸਾਹਿਬਾਨਾਂ ਦੀ ਸ਼ੋਅ ਪ੍ਰਾਪਤ ਹੈ ਅਤੇ ਦੋ ਗੁਰੂ ਸਾਹਿਬ ਜੀ ਦਾ ਅਵਤਾਰ ਉੱਥੇ ਹੋਇਆ ਅਤੇ ਛੇਵੇਂ ਪਾਤਸ਼ਾਹ ਮਹਾਰਾਜ ਨੇ ਜੋਤੀ ਜੋਤ ਵੀ ਕੀਰਤਪੁਰ ਸਾਹਿਬ ਉੱਥੇ ਪਤਾਲਪੁਰੀ ਮਹਾਰਾਜ ਜਾ ਕੇ ਗੁਰੂ ਹਰ ਰਾਏ ਸਾਹਿਬ ਉੱਥੇ ਗੁਰੂ ਹਰ ਰਾਏ ਸਾਹਿਬ ਜੀ ਮਹਾਰਾਜ, ਕਿਉਂਕਿ ਬਹੁਤ ਪਵਿੱਤਰ ਧਰਤੀ ਹੈ। ਜੋ ਮਹਾਰਾਜ ਤੋਂ ਬਚਪਨ ਦੇ ਵਿੱਚ ਕੀਰਤਪੁਰ ਸਾਹਿਬ ਦਾ ਕੋਈ ਚੋਜ ਮਹਾਰਾਜ ਦਾ ਬਚਪਨ ਦਾ ਕੋਈ? ਬਿਲਕੁਲ, ਜਿਹੜੀ ਜ਼ਿਕਰ ਮੈਂ ਕਰਦਾ ਹਟਿਆ ਸੀ ਕਿ ਬੜੀ ਛੋਟੀ ਜਿਹੀ ਉਮਰ ਸੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜਦੋਂ ਗੁਰਗੱਦੀ ਮਿਲੀ, 5 ਸਾਲ ਦੀ, ਅਤੇ ਗੁਰੂ ਘਰ ਦੇ ਉਦੋਂ ਤੱਕ ਜਦੋਂ ਤੁਸੀਂ ਸੱਚ ਨਾਲ ਜੁੜੇ ਹੁੰਦੇ ਹੋ ਅਤੇ ਗੁਰਬਾਣੀ ਨੇ ਜ਼ਿਕਰ ਕੀਤਾ ਹੋਇਆ ਕਿ ਜੇ ਕੋਈ ਸੱਚ ਆਖਦਾ ਨਾ ਅਤੇ ਫਿਰ ਜਿਹੜੇ ਝੂਠੇ ਹੁੰਦੇ ਜਿਹਨਾਂ ਦੇ ਪੱਲੇ ਕੂੜ ਹੁੰਦਾ ਉਹ ਵਿਰੋਧੀ ਬਣ ਜਾਂਦੇ ਆ। ਹਾਂਜੀ, ਅਤੇ ਦੋ ਸ਼ਕਤੀਆਂ ਉਦੋਂ ਬਹੁਤ ਵੱਡੀਆਂ ਵਿਰੋਧੀ ਬਣ ਗਈਆਂ ਸੀ ਗੁਰੂ ਘਰ ਦੀਆਂ, ਇਹ ਗੁਰੂ ਨਾਨਕ ਸਾਹਿਬ ਤੋਂ ਵੈਸੇ ਇਹ ਤਾਂ ਵਿਰੋਧ ਸ਼ੁਰੂ ਹੋ ਗਿਆ ਸੀਗਾ। ਇੱਕ ਉਹ ਜਿਹੜੇ ਹਾਕਮ ਸਨ, ਖਾਸ ਤੌਰ 'ਤੇ ਜ਼ਾਲਮ ਹਾਕਮ, ਜਿਹੜੇ ਚਾਹੁੰਦੇ ਸਨ ਲੋਕਾਂ ਨੂੰ ਲੁੱਟਣਾ, ਕਿਉਂ ਗੁਰੂ ਘਰ ਨੇ ਹਮੇਸ਼ਾ ਲੋਕਾਂ ਦੀ ਗੱਲ ਕੀਤੀ, ਲੋਕ ਵਿਰਸੇ ਦੀ ਗੱਲ ਕੀਤੀ ਆ, ਲੋਕਾਂ ਨੂੰ ਬਚਾਉਣ ਦੀ ਗੱਲ ਕੀਤੀ, ਲੋਕਾਂ ਨੂੰ ਉਭਾਰਨ ਦੀ ਗੱਲ ਕੀਤੀ ਆ, ਲੋਕਾਂ ਦੀ ਆਜ਼ਾਦੀ ਦੀ ਗੱਲ ਕੀਤੀ, ਲੋਕਾਂ ਦੀ ਸੁਤੰਤਰਤਾ ਦੀ ਗੱਲ ਕੀਤੀ। ਉਹ ਹਾਕਮ ਜਿਹੜੇ ਵਿਦੇਸ਼ੀ ਹਾਕਮ ਸਨ, ਜਿਹੜੇ ਜ਼ਾਲਮ ਹਾਕਮ ਸਨ, ਜਿਹੜੇ ਪੂਰੇ ਦੇਸ਼ ਨੂੰ ਸਮਾਜ ਨੂੰ ਲੁੱਟਣਾ ਚਾਹੁੰਦੇ ਸਨ, ਇੱਕ ਤਾਂ ਗੁਰੂ ਘਰ ਦੇ ਉਹ ਵਿਰੋਧੀ ਬਣੇ। ਉਹ ਗੁਰੂ ਨਾਨਕ ਸਾਹਿਬ ਤੋਂ ਗੱਲ ਸ਼ੁਰੂ ਹੋ ਗਈ, ਬਾਬਰ ਨੂੰ ਜਦੋਂ ਗੁਰੂ ਨਾਨਕ ਸਾਹਿਬ ਨੇ ਜਾਬਰ ਆਖਿਆ, ਉਦੋਂ ਬਾਅਦ 'ਚ ਸਾਰਾ ਇਤਿਹਾਸ ਆਪਣੇ ਸਾਹਮਣੇ, ਗੁਰੂ ਅਰਜਨ ਦੇਵ ਨੂੰ ਸ਼ਹੀਦ ਕੀਤਾ ਗਿਆ, ਗੁਰੂ ਹਰਗੋਬਿੰਦ ਸਾਹਿਬ ਨੂੰ ਜੰਗਾਂ ਲੜਨੀਆਂ ਪਈਆਂ, ਇਹ ਸਾਰੇ ਜਿਹੜੇ ਸੀ ਇੱਕ ਤਾਂ ਹਕੂਮਤ ਜਿਹੜੀ ਸੀ ਜ਼ਾਲਮ ਹਕੂਮਤ ਸੀ, ਵਿਦੇਸ਼ੀ ਹਕੂਮਤ ਸੀ, ਉਹ ਗੁਰੂ ਘਰ ਦੀ ਵਿਰੋਧੀ ਬਣ ਗਈ। ਦੂਜੇ ਉਹ ਲੋਕ ਜਿਹੜੇ ਹਕੂਮਤ ਦੇ ਨਾਲ ਮਿਲ ਕੇ ਆਪਣੇ ਹਲਵੇ ਮੁੰਡੇ ਦੇ ਪ੍ਰਬੰਧ ਕਰੀ ਬੈਠੇ ਸਨ, ਹਕੂਮਤ ਨਾਲ ਅੰਦਰੋਂ ਰਲੇ ਹੋਏ ਸੀ, ਉੱਦਾਂ ਆਪਣੇ ਆਪ ਨੂੰ ਲੋਕਾਂ ਦੇ ਨੁਮਾਇੰਦੇ ਦੱਸਦੇ ਸੀ ਧਰਮ ਦੇ ਨਾਂ ਦੇ ਉੱਤੇ, ਕਿਉਂਕਿ ਉਸ ਸਮੇਂ ਰਾਜ ਗੁਰੂ ਸਾਹਿਬ ਦੇ, ਗੁਰੂ ਨਾਨਕ ਸਾਹਿਬ ਦੇ ਵੇਲੇ ਵਿਦੇਸ਼ੀ ਹਾਕਮਾਂ ਦਾ ਸੀ, ਪਰ ਹਿੰਦੁਸਤਾਨ ਦੇ ਵਿੱਚ ਸਮਾਜ ਜਿਹੜਾ ਸੀਗਾ ਬਹੁਤ ਗਿਣਤੀ ਹਿੰਦੂ ਹੋਣ ਕਰਕੇ ਹਿੰਦੂ ਸਮਾਜ ਸੀਗਾ, ਜਿਹਦੀ ਅਗਵਾਈ ਜਾਤ ਬਿਮਾਨੀ ਲੋਕਾਂ ਦੇ ਕੋਲ ਸੀਗੀ। ਮੈਂ ਜਾਤ ਦੀ ਗੱਲ ਨਹੀਂ ਕਰਦਾ, ਕਿਉਂਕਿ ਉਹ ਲੋਕ ਜਿਹੜੇ ਉਹਨਾਂ 'ਚੋਂ ਇੱਕ ਕੁਛ ਤਬਕਾ, ਛੋਟਾ ਜਿਹਾ ਤਬਕਾ, ਜਿਹਨੂੰ ਆਪਾਂ ਵਿਪਰ ਕਹਿ ਸਕਦੇ ਹਾਂ, ਸਤਿਗੁਰ ਨੇ ਜਦੋਂ ਵੀ ਕਿਤੇ ਗੱਲ ਕੀਤੀ ਆ ਉਹਨਾਂ ਨੂੰ ਵਿਪਰ ਕਹਿ ਕੇ ਸੰਬੋਧਨ ਕੀਤਾ ਆ, ਅਤੇ ਉਹ ਜਿਹੜੇ ਲੋਕ ਜਾਤ ਬਿਮਾਨੀ ਸਨ, ਜਿਹੜੇ ਵਿਪਰ ਸਨ, ਜਿਹੜੇ ਜਾਤ ਦੇ ਨਾਂ ਦੇ ਉੱਤੇ ਆਪਣੇ ਆਪ ਨੂੰ ਵੱਡੇ ਕਹਿ ਕੇ ਦੂਜਿਆਂ ਲੋਕਾਂ ਨੂੰ ਲੁੱਟ ਰਹੇ ਸਨ, ਉਹ ਵੀ ਵਿਰੋਧੀ ਹੋਏ ਸੀ। ਅਤੇ ਜਦੋਂ ਛੋਟੀ ਉਮਰ ਦੇ ਗੁਰੂ ਸਾਹਿਬ ਨੂੰ ਗੁਰਗੱਦੀ ਮਿਲੀ ਤਾਂ ਉਹਨਾਂ ਨੂੰ ਲੱਗਾ ਕਿ ਅੱਗੇ ਤਾਂ ਦੇਖੋ ਜੀ ਸਾਡੀ ਗੱਲ ਗਲੀ ਨਹੀਂ, ਹੁਣ ਬੜੀ ਛੋਟੀ ਉਮਰ ਦੇ ਆ, ਨਿੱਕਾ ਜਿਹਾ ਬੱਚਾ ਉਹਨਾਂ ਦੀ ਨਿਗਾਹ ਦੇ ਵਿੱਚ ਹੈ, ਗੁਰੂ ਨਾਨਕ ਦੀ ਜੋਤ ਹੈ, ਸਮਰੱਥ ਨੇ, ਸਮਰੱਥ ਗੁਰੂ ਸਿਰ ਹੱਥ ਨੇ ਵਾਲੀ ਗੱਲ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਚੱਲੀ ਆ ਰਹੀ, ਪਰਮਾਤਮਾ ਦੀ ਜੋਤ ਹੈ, ਰੱਬੀ ਸ਼ਕਤੀਆਂ ਦੇ ਮਾਲਕ ਨੇ ਸਾਰੇ, ਔਰ ਗੁਰਬਾਣੀ ਨੇ ਜ਼ਿਕਰ ਵੀ ਕੀਤਾ ਇਸ ਗੱਲ ਦਾ। ਗੁਰਬਾਣੀ ਜਦੋਂ ਜ਼ਿਕਰ ਕਰਦੀ ਨਾ ਧਰੂ ਦਾ ਅਤੇ ਪ੍ਰਹਲਾਦ ਦਾ, ਅਤੇ ਉਦਾਹਰਣ ਦਿੰਦੀ ਗੁਰਬਾਣੀ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਲਾਦ
ਜਪਿਓ ਹਰ ਜੈਸੀ ਤੇ ਦੋਵਾਂ ਦੀ ਉਮਰ ਜਿਹੜੀ ਆ ਜਿਹੜੀ ਬੇਸ਼ੱਕ ਪ੍ਰੀ ਹਿਸਟੋਰਿਕ ਪੀਰੀਅਡ ਆ ਪਰ ਜਦੋਂ ਜ਼ਿਕਰ ਆਉਂਦਾ ਉਹਨਾਂ ਦੀ ਉਮਰ 5 ਸਾਲ ਕਹੀ ਜਾਂਦੀ ਧਰੂਪ ਦੀ ਵੀ ਅਤੇ ਪ੍ਰਹਲਾਦ ਦੀ ਵੀ ਆਪਾਂ ਤੁਹਾਡੀ ਇਹ ਗੱਲ ਤੋਂ ਮੈਂ ਇਸੇ ਜ਼ਿਕਰ ਕਰਦਾ ਜਦੋਂ ਆਪਾਂ ਕਈ ਨਾਲ ਗੱਲ ਕਰਦੇ ਹਾਂ ਕਿ ਸਿਆਣੇ ਦੀ ਗੱਲ ਸੁਣੋ ਹਾਂਜੀ ਸਿੱਖੀ ਦੇ ਵਿੱਚ ਜਾਂ ਗੁਰਮਤਿ ਦੇ ਵਿੱਚ ਸਿਆਣ ਉਮਰ ਨੂੰ ਨਹੀਂ ਕਿਹਾ ਗਿਆ ਜੀ ਦੇਖੋ ਧਰਲੂਪ ਪ੍ਰਹਲਾਦ ਦੀ ਕੀ ਉਮਰ ਹੈ ਜੀ ਮਹਾਰਾਜ ਉਦਾਹਰਨ ਕਿੱਡੀ ਵੱਡੀ ਦਿੱਤੀ ਰਾਮ ਜਪੂ ਜੀ ਐਸੇ ਐਸੇ ਧਰਲੂਪ ਪ੍ਰਹਲਾਦ ਜਪਿਓ ਹਰ ਜੈਸੇ ਜਿਹਨਾਂ ਜਿੱਦਾਂ ਉਹਨਾਂ ਨੇ ਜਪਿਆ 5 ਸਾਲ ਅਤੇ 7 ਸਾਲ ਦੀ ਉਮਰ ਜੀ ਬਿਲਕੁਲ ਅਤੇ ਦੇਖੋ ਆਪਾਂ ਕਈ ਵਾਰ ਕਹਿ ਦਿੰਦੇ ਕਿਉਂਕਿ ਸਿੱਖੀ ਵਿੱਚ ਸਿਆਣਪ ਜਿਹੜੀ ਆ ਬੁਢਾਪਾ ਆ ਉਹ ਅਕਲ ਦੇ ਨਾਲ ਸਮਝਿਆ ਜਾਂਦਾ ਹਾਂਜੀ 5 ਸਾਲ ਕੋ ਬਾਅਦ ਬਾਲ ਧਰੂ ਅਨਾਥ ਯਾਨੀ ਕਿ ਗੱਲ ਕੀਤੀ ਗਈ ਭਾਈ ਗੁਰਦਾਸ ਨੇ ਵੀ ਭਾਈ ਧਰੂ ਜੀ 5 ਸਾਲ ਦੇ ਸੀ ਪ੍ਰਹਲਾਦ ਜੀ 7 ਸਾਲ ਦੇ ਸੀ ਜਦੋਂ ਉਹਨਾਂ ਦੀਆਂ ਪਰਖਾਂ ਹੋਣੀਆਂ ਸ਼ੁਰੂ ਹੋ ਗਈਆਂ ਅਤੇ ਉਹ ਜਿਹੜੀ ਉਦਾਹਰਣ ਦਿੱਤੀ ਗਈ ਅਤੇ ਨਾਲ ਉਦਾਹਰਣ ਦਿੰਦਿਆਂ ਉਹਨਾਂ ਕਿਹਾ ਵੀ ਜਿਹੜਾ ਪੂਰਾ ਸਾਡਾ ਵਿਰਸਾ ਆ ਜਿਹੜਾ ਅਧਿਆਤਮਿਕ ਵਿਰਸਾ ਕਦੀ ਇੱਕ ਧਰਮ ਦਾ ਨਹੀਂ ਹੁੰਦਾ ਅਧਿਆਤਮਿਕ ਵਿਰਸਾ ਸਰਬ ਸਾਂਝਾ ਹੁੰਦਾ ਜਿਹੜਾ ਉਹਨੂੰ ਅਪਣਾ ਲਵੇ ਉਹਦਾ ਮਾਲਕ ਬਣ ਜਾਂਦਾ ਸੋ ਜਿਹੜਾ ਸਾਡਾ ਅਧਿਆਤਮਿਕ ਵਿਰਸਾ ਸੀ ਪੁਰਾਣਾ ਉਹਦੇ 'ਚ ਭਗਤ ਤਾਂ ਹੈ ਨੇ ਛੋਟੀ ਉਮਰ ਦੇ ਧਰੂ ਛੋਟੀ ਉਮਰ ਦਾ ਭਗਤ ਹੈ ਉਹਦੀ ਉਦਾਹਰਣ ਦਿੱਤੀ ਜਾਂਦੀ ਹੈ ਪ੍ਰਹਲਾਦ ਛੋਟੀ ਉਮਰ ਦਾ ਭਗਤ ਹੈ ਉਹਦੀ ਉਦਾਹਰਣ ਦਿੱਤੀ ਜਾਂਦੀ ਹੈ ਛੋਟੀ ਉਮਰ ਦੇ ਯੋਧਿਆਂ ਦੀ ਵੀ ਉਦਾਹਰਣ ਦਿੱਤੀ ਜਾਂਦੀ ਆ ਪਰ ਕਿਉਂ ਕ੍ਰਿਸ਼ਨ ਦੀ ਜਦੋਂ ਉਦਾਹਰਣ ਦਿੰਦੇ ਛੋਟੀ ਉਮਰ ਦੇ ਯੋਧੇ ਦੇ ਕਹਿ ਕੇ ਦਿੰਦੇ ਉਹਨੇ ਛੋਟੇ ਨੇ ਹੀ ਛੋਟੀ ਉਮਰ 'ਚ ਕੰਸ ਦੇ ਭੇਜੇ ਹੋਏ ਵੱਡੇ ਵੱਡੇ ਯੋਧਿਆਂ ਦਾ ਮੁਕਾਬਲਾ ਕੀਤਾ ਸੀ ਪਰ ਗੁਰੂ ਛੋਟੀ ਉਮਰ ਦਾ ਕੋਈ ਹੋਏਗਾ ਇਹ ਹੈਨੀ ਸੀ ਇਤਿਹਾਸ ਦੇ ਵਿੱਚ ਇਹ ਗੱਲ ਜਿਹੜੀ ਆ ਪੂਰੀ ਦੀ ਪੂਰੀ ਇਤਿਹਾਸ ਦੇ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਹਿੱਸੇ 'ਚ ਆਈ ਔਰ ਨਾਲ ਸ਼ਾਇਦ ਮੈਂ ਸੋਚਦਾ ਕਿ 5.5 ਸਾਲ ਦੀ ਉਮਰ ਦੇ ਵਿੱਚ ਗੁਰਗੱਦੀ ਦੇਣ ਦੇ ਪਿੱਛੇ ਚੋਜ ਹੋਵੇ ਸਤਿਗੁਰ ਦਾ ਇਹ ਗੁਰੂ ਨਾਨਕ ਦੀ ਗੱਦੀ ਦਾ ਇਹ ਚੋਜ ਹੋਵੇ ਰੱਬੀ ਚੋਜ ਹੋਵੇ ਸਾਨੂੰ ਸਮਝਾਉਣ ਦੇ ਲਈ ਕਿ ਗੁਰਗੱਦੀ ਜਿਹੜੀ ਇਹ ਕਿਸੇ ਉਮਰ ਦੀ ਮਥਾਜ ਨਹੀਂ ਇੱਥੇ 72 ਸਾਲ ਦੀ ਉਮਰ ਦੇ ਵਿੱਚ ਵੀ ਗੁਰਗੱਦੀ ਦਿੱਤੀ ਜਾ ਸਕਦੀ ਆ ਗੁਰੂ ਅਮਰਦਾਸ ਨੂੰ ਮਿਲੀ ਸੀ ਉਹ 95 ਸਾਲ ਦੀ ਉਮਰ ਤੱਕ ਜਦੋਂ ਤੱਕ ਬੰਦਾ ਆਮ ਤੌਰ 'ਤੇ 65 ਸਾਲ ਦੀ ਉਮਰ 'ਚ ਰਿਟਾਇਰ ਹੋ ਜਾਂਦਾ ਅੱਜ ਦੇ ਸਮੇਂ 'ਚ ਜਦੋਂ ਉਮਰਾਂ ਕਹਿੰਦੇ ਲੰਬੀਆਂ ਹੋ ਗਈਆਂ ਆ 70 ਸਾਲ ਦੀ ਉਮਰ ਤੋਂ ਬਾਅਦ ਬੰਦਾ ਕਹਿੰਦਾ ਨਹੀਂ ਮੈਂ ਹੁਣ ਕੋਈ ਕਿਸੇ ਕੰਮ ਦਾ ਨਹੀਂ 80 ਸਾਲ ਤੋਂ ਵੱਧ ਰੱਖ ਲਓ ਪਰ 95 ਸਾਲ ਦੀ ਉਮਰ ਤੱਕ ਗੁਰੂ ਅਮਰਦਾਸ ਗੁਰਗੱਦੀ ਦੇ ਬਿਰਾਜਮਾਨ ਰਹੇ ਯਾਨੀ ਜਿਹੜੀ ਸਿੱਖ ਦੀ ਉਮਰ ਐਨ ਅਖੀਰ ਤੱਕ 95 ਸਾਲ ਦੀ ਉਮਰ ਤੱਕ ਉਹ ਗੁਰਗੱਦੀ ਦੇ ਬਿਰਾਜਮਾਨ ਰਹੇ ਅਤੇ ਉੱਧਰ ਆਪਣੇ 5 ਸਾਲ ਦੀ 5.5 ਸਾਲ ਦੀ ਉਮਰ 'ਚ ਗੁਰਗੱਦੀ ਦੇ ਬਿਰਾਜਮਾਨ ਸਤਿਗੁਰ ਨੇ ਸੋਈ ਜਿਹੜੀਆਂ ਗੱਲਾਂ ਨਾ ਮੇਰੇ ਖਿਆਲ ਸਾਰੇ ਜੋ ਪਹਿਲਾਂ ਬਣ ਚੁੱਕੀ ਸੀ ਮਿੱਥਾਂ ਸਾਰੀਆਂ ਤੋੜਨੀਆਂ ਸੀਗੀਆਂ ਪਰ ਜਦੋਂ ਛੋਟੀ ਉਮਰ 'ਚ ਗੁਰਗੱਦੀ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਮਿਲ ਗਈ ਅਤੇ ਜਿਹੜੇ ਜਾਤ ਬਹੁਮਾਨੀ ਸੀਗੇ ਉਹਨਾਂ ਨੇ ਕਿਹਾ ਵੀ ਹੁਣ ਮੌਕਾ ਬਣ ਗਿਆ ਹੁਣ ਇਹ ਲੋਕਾਂ ਦੇ ਵਿੱਚ ਇਹਨਾਂ ਦੇ ਨਾ ਵਿਰੋਧ ਕਰਦੇ ਹਾਂ ਕਿਸੇ ਤਰ੍ਹਾਂ ਤਾਂ ਉਹਨਾਂ ਨੇ ਪਹਿਲਾਂ ਛੋਟੀ ਉਮਰ ਦਾ ਵਿਰੋਧ ਕੀਤਾ ਵੀ ਇਹ ਤਾਂ ਗੱਲ ਹੁਣ ਗੁਰੂ ਘਰ ਦੀ ਗੱਲ ਬਹੁਤ ਢੈਲੀ ਪੈ ਗਈ ਆ ਉਹ ਗੱਲ ਰਹੀ ਨਹੀਂ ਪਰ ਖੀ ਉਹਨਾਂ ਨੇ ਇੱਕ ਜਿਹੜਾ ਉੱਥੇ ਆ ਗਿਆ ਵੀ ਇੱਕ ਕੋਹੜੀ ਜੱਤ ਬਹੁਮਾਨੀ ਲੋਕਾਂ ਨੇ ਜਿਹੜੇ ਉੱਥੋਂ ਦੇ ਸਨ ਜਿਹੜੇ ਲੋਕਾਂ ਨੂੰ ਲੁੱਟਦੇ ਸਨ ਨਾਲ ਦੋਲੇ ਉਹਨਾਂ ਨੇ ਇੱਕ ਕੋਹੜੀ ਗੁਰੂ ਸਾਹਿਬ ਜਦੋਂ ਸਵੇਰੇ ਪਾਲਕੀ 'ਚ ਜਾ ਰਹੇ ਸਨ ਸੈਰ ਕਰਨ ਦੇ ਲਈ ਜਾ ਰਹੇ ਸਨ ਅਤੇ ਉਦੋਂ ਉਹਨਾਂ ਦਾ ਇੱਕ ਕੋਹੜੀ ਜਿਹੜਾ ਸੀਗਾ ਉਹ ਮੋਹਰੇ ਲੰਮਾ ਪਾਤਾ ਖੜ੍ਹਾ ਕਰ ਦਿੱਤਾ ਕਿ ਲਓ ਜੀ ਜੇ ਤੁਸੀਂ ਗੁਰੂ ਨਾਨਕ ਦੀ ਜੋਤ ਸਮਰੱਥ ਹੋ ਅਤੇ ਗੁਰੂ ਨਾਨਕ ਸਾਹਿਬ ਨੇ ਤਾਂ ਕੋਹੜੀ ਜਿਹੜੇ ਸੀਗੇ ਠੀਕ ਕੀਤੇ ਸੀ ਅਤੇ ਮੇਰੇ 'ਤੇ ਵੀ ਕਿਰਪਾ ਕਰੋ ਫਿਰ ਅਤੇ ਸਤਿਗੁਰੂ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਆਖਿਆ ਵੀ ਇਹ ਤਾਂ ਹੁਣ ਪਰਖ ਕਰ ਰਿਹਾ ਗੁਰੂ ਘਰ 'ਚ ਵੈਸੇ ਕਰਾਮਾਤ ਨਹੀਂ ਸਹਿਜ ਵਰਦਾ ਗੁਰੂ ਘਰ ਸਹਿਜ ਵਰਦਾ ਗੁਰੂ ਦਾ ਬੋਲਿਆ ਹੀ ਪ੍ਰਵਾਨ ਆ ਗੁਰੂ ਨੂੰ ਸਰਵ ਸਮਰੱਥੀਆਂ ਸ਼ਕਤੀਆਂ ਦਾ ਮਾਲਕ ਕਿਹਾ ਆ ਕਿੰਨੀਆਂ ਸਮਰੱਥਾਂ ਦਾ ਮਾਲਕ ਕਿਹਾ ਗੁਰਬਾਣੀ ਕਹਿੰਦੀ ਕਿ ਜੇ ਗੁਰੂ ਚਾਹੇ ਤਾਂ ਉਹ ਜਿੱਥੇ ਧਰਤੀ ਆ ਉੱਥੇ ਖੂਹ ਬਣਾ ਸਕਦਾ ਖੂਹ ਹੋਵੇ ਉੱਥੇ ਪਰਬਤ ਖੜ੍ਹਾ ਕਰ ਸਕਦਾ ਜਿੱਥੇ ਪਰਬਤ ਆ ਉੱਥੇ ਸਮੁੰਦਰ ਪੈਦਾ ਕਰ ਸਕਦਾ ਗੁਰਬਾਣੀ ਦੀਆਂ ਅਗਵਾਈਆਂ 'ਚ ਮਿਲਦੀਆਂ ਆ ਔਰ ਮੈਂ ਸ਼ਬਦਾਂ ਦੇ ਵਿੱਚ ਨਾ ਜਾਵਾਂ ਲੰਮੀ ਗੱਲ ਹੋ ਜਾਏਗੀ ਅਤੇ ਸਤਿਗੁਰੂ ਨੇ ਆਪਣਾ ਰੁਮਾਲ ਦੇ ਕੇ ਉਹਨੂੰ ਕਿਹਾ ਵੀ ਲੈ ਫਿਰ ਸ਼ਰਧਾ ਨਾਲ ਨਾ ਗੁਰੂ ਨਾਨਕ ਦਾ ਨਾਂ ਲੈ ਕੇ ਜੇ ਤੂੰ ਗੁਰੂ ਨਾਨਕ ਦਾ ਨਾਂ ਲਿਆ ਹੀ ਆ ਅਤੇ ਗੁਰੂ ਨਾਨਕ ਦਾ ਨਾਂ ਲੈ ਕੇ ਕਿ ਗੁਰੂ ਨਾਨਕ ਰੱਬ ਦੀ ਜੋਤ ਆ ਗੁਰੂ ਨਾਨਕ ਸਰਵ ਸ਼ਕਤੀਮਾਨ ਆ ਗੁਰੂ ਨਾਨਕ 'ਤੇ ਮੇਰੀ ਸ਼ਰਧਾ ਆ ਅਤੇ ਲੈ ਰੁਮਾਲ ਜਿਹੜਾ ਸਾਡਾ ਲੈ ਜਾ ਗੁਰੂ ਨਾਨਕ ਦਾ ਨਾਂ ਲੈ ਕੇ ਆਪਣੇ ਸਰੀਰ 'ਤੇ ਫਿਰਿਆ ਕਰੀ ਜਿੱਦਾਂ ਜਿੱਦਾਂ ਸਰੀਰ 'ਤੇ ਫਿਰੇ ਉੱਦਾਂ ਉੱਦਾਂ ਠੀਕ ਹੋਣਾ ਸ਼ੁਰੂ ਹੋ ਗਿਆ ਸੋ ਇਹ ਜਿਹੜੇ ਇਹ ਜਿਨ੍ਹਾਂ ਨੇ ਵਿਰੋਧ ਕਰਾਉਣਾ ਸ਼ੁਰੂ ਕੀਤਾ ਸੀਗਾ ਉਹਨਾਂ ਨੂੰ ਗੱਲ ਉਲਟੀ ਪੈ ਗਈ ਅਤੇ ਸਤਿਗੁਰੂ ਦੀ ਜਿਹੜੀ ਮਹਿਮਾ ਸੀ ਜਿਹੜੀ ਸਤਿਗੁਰੂ ਦੀ ਸਮਰੱਥਾ ਸੀਗੀ ਇਹ ਹੋਰ ਵੀ ਫੈਲੀ ਹੈ ਕੀਰਤਪੁਰ ਦੀ ਘਟਨਾ ਜਿਹੜੀ ਸਾਡੇ ਇਤਿਹਾਸ ਨੇ ਸਾਂਭੀ ਹੋਈ ਆ ਸੂਰੀ ਪ੍ਰਕਾਸ਼ ਨੇ ਦੇਖੋ ਜੋਤ ਜਦੋਂ ਮਹਾਰਾਜ ਨੇ ਗੁਰੂ ਹਰਕ੍ਰਿਸ਼ਨ ਮਹਾਰਾਜ ਵਿੱਚ 5 ਸਾਲ ਦੀ ਅਵਸਥਾ 'ਚ ਗੁਰਤਕ ਗੱਦੀ ਦੇ ਦਿੱਤੀ ਇਹ ਤੁਸੀਂ ਅੱਗੇ ਵੀ ਜ਼ਿਕਰ ਕਰ ਸਕੇ ਕਿਉਂਕਿ ਜਿਹੜੀ ਜੋਤ ਆ ਨਾ ਇਹ ਮਹਾਰਾਜ ਪ੍ਰਗਟਾ ਕੇ ਦੱਸਦਾ ਵੀ ਉਮਰ ਦਾ ਕੋਈ ਸੰਬੰਧ ਨਹੀਂ ਜੀ ਬਿਲਕੁਲ ਉਹ 5 ਸਾਲ ਦੀ ਉਮਰ ਵਿੱਚ ਵੀ ਚੋਜੀ ਪ੍ਰੀਤਮ ਜੀ ਬਣ ਕੇ ਆਉਂਦੇ ਹਨ ਅਤੇ 72 ਸਾਲ ਦੀ ਉਮਰ ਵਿੱਚ ਵੀ ਗੁਰਮੁਖ ਬੁੱਢੇ ਕਦੇ ਨਾਹੀਂ ਜਿਹੜਾ ਅੰਤਰ ਸੁਰਤ ਗਿਆਨ ਕਿਉਂਕਿ ਜਿਨ੍ਹਾਂ ਦੇ ਉੱਥੇ ਸੁਰਤੀ ਲੱਗੀ ਆ ਉਹ ਕਦੀ ਬੁੱਢੇ ਨਹੀਂ ਹੁੰਦੇ ਦੇਖੋ ਇਸ ਗੁਰਤਕ ਗੱਦੀ ਤੋਂ ਸਾਨੂੰ ਬਹੁਤ ਵੱਡੀ ਸਿੱਖਿਆ ਮਿਲਦੀ ਆ ਅਤੇ ਲੈਣੀ ਵੀ ਚਾਹੀਦੀ ਆ ਗੁਰੂ ਸਾਹਿਬ ਦੇ ਵੱਡੇ ਸਪੁੱਤਰ ਸਨ ਬਾਬਾ ਰਾਮ ਰਾਏ ਜੀ ਉਹ ਵਿਦਵਾਨ ਸਨ ਸਾਰਾ ਕੁਛ ਸਨ ਪਰ ਕਿਉਂ ਗੁਰੂ ਘਰ ਤੋਂ ਮਹਾਰਾਜ ਨੇ ਉਹਨਾਂ ਨੂੰ ਖਾਰਜ ਕਰ ਦਿੱਤਾ ਅਤੇ ਮੱਥੇ ਨਹੀਂ ਲਾਇਆ ਸਿਰਫ ਇੱਕ ਤੁੱਕ ਆਪਣੇ ਰਸਨਾ ਤੋਂ ਕਹਿਣ ਲਿਖਤੀ ਤੌਰ 'ਤੇ ਨਹੀਂ ਬਦਲੀ ਬਿੱਟੀ ਮੁਸਲਮਾਨ ਦੀ ਥਾਂ ਬਈਬਾਨ ਦੀ ਕਹਿ ਦਿੱਤਾ ਅਤੇ ਮਹਾਰਾਜ ਨੂੰ ਜਦੋਂ ਸੰਗਤਾਂ ਨੇ ਆ ਕੇ ਬੇਨਤੀ ਕੀਤੀ ਵੀ ਰਾਮ ਰਾਏ ਨੇ
ਅੱਜ ਵੀ ਸਾਨੂੰ ਇਸ ਗੱਲ ਤੋਂ ਸਿੱਖਿਆ ਲੈਣੀ ਚਾਹੀਦੀ ਆ, ਜੋ ਸਾਡਾ ਬਹੁਤ ਟੋਲਾ ਲਾਲਚ ਵਿੱਚ ਆ ਕੇ ਜਾਂ ਕਿਸੇ ਦੇ ਦਬਾਅ ਥੱਲੇ ਆ ਕੇ ਅਸੀਂ ਗੁਰੂ ਦੀ ਬਾਣੀ ਬਦਲ ਰਹੇ ਹਾਂ ਜਾਂ ਗੁਰੂ ਦੇ ਅੱਛੇ ਮੁਤਾਬਕ ਤੋਂ ਉਲਟ ਜਾ ਰਹੇ ਹਾਂ। ਇਹ ਦੇਖੋ ਵੀ ਜੇ ਸਮਰੱਥ ਗੁਰੂ ਮਹਾਰਾਜ ਆਪਣੇ ਸਪੁੱਤਰ ਨੂੰ ਨਹੀਂ ਬਖਸ਼ ਸਕਦੇ ਤਾਂ ਸਾਨੂੰ ਸਾਡਾ ਕੀ ਹਾਲ ਹੋਊਗਾ। ਇਹ ਅਸੀਂ ਸਾਨੂੰ ਇਸ ਤੋਂ ਗੁਰੂ ਮਹਾਰਾਜ ਦੇ ਗੁਰਪੁਰਬ ਤੋਂ ਸਿੱਖਿਆ ਲੈਣੀ ਚਾਹੀਦੀ ਆ, ਕਿਉਂਕਿ ਮਹਾਰਾਜ ਨੇ ਉਹਨੂੰ ਕਹਿ ਦਿੱਤਾ ਰਾਮ ਰਾਏ ਨੂੰ ਵੀ ਸਾਡੇ ਮੱਥੇ ਨਾਲ ਲੱਗੀ ਅਤੇ ਲਾਇਆ ਵੀ ਨਹੀਂ, ਮਹਾਰਾਜ ਇੰਨਾ ਚਿਰ ਆਪ ਸ਼੍ਰੀ ਕਰਕੇ ਰਹੇ। ਇਸੇ ਤਰ੍ਹਾਂ ਫਿਰ ਮਹਾਰਾਜ ਨੇ ਬਾਲਾ ਪ੍ਰੀਤਮ ਜੋ ਛੋਟੇ ਸਨ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਉਹਨਾਂ ਨੂੰ ਗੁਰਤਾ ਗੱਦੀ ਬਖਸ਼ੀ ਅਤੇ ਮਹਾਰਾਜ ਜਦੋਂ ਉੱਥੋਂ ਫਿਰ ਕੀਰਤਪੁਰ ਸਾਹਿਬ ਮਹਾਰਾਜ ਨੇ ਬੜੇ ਚੋਜ ਕੀਤੇ ਕਿ ਬੜੀ ਪਵਿੱਤਰ ਧਰਤੀ ਮਹਾਰਾਜ ਰਹੇ, ਉਦੋਂ ਫਿਰ ਦਿੱਲੀ ਮਹਾਰਾਜ ਨੂੰ ਜਾਣ ਦਾ ਕੀ ਕਾਰਨ ਬਣਿਆ ਅਤੇ ਮਹਾਰਾਜ ਦਿੱਲੀ ਕਿਵੇਂ ਗਏ ਅਤੇ ਮਾਤਾ ਜੀ ਵੀ ਦਿੱਲੀ ਮਹਾਰਾਜ ਦੇ ਨਾਲ ਗਏ। ਆਪਾਂ ਦਿੱਲੀ ਬਾਰੇ ਰਸਤੇ ਪਹਿਲਾਂ ਆਪਾਂ ਰਸਤੇ ਬਾਰੇ ਗੱਲ ਕਰਾਂਗੇ, ਜਦੋਂ ਦਿੱਲੀ ਕਿਉਂ ਗਿਆ ਕਾਰਨ ਤੁਹਾਡਾ ਸਵਾਲ ਹੈ, ਪਹਿਲਾਂ ਉੱਥੇ ਆ ਜਾਂਦੇ ਗੱਲ ਤੁਰਨ ਦੀ ਬਾਅਦ 'ਚ ਕਰਦੇ ਆਪਾਂ। ਦਿੱਲੀ ਕਿਉਂ ਗਿਆ ਉਹਦੀ ਤੁਸੀਂ ਲੰਬਤਾ ਕਰ ਦਿੱਤੀ ਆ। ਰਾਮ ਰਾਏ ਗੁਰੂ ਹਰਰਾਏ ਸਾਹਿਬ ਦਾ ਵੱਡਾ ਸਾਹਿਬਜ਼ਾਦਾ ਸੀ ਅਤੇ ਇਹ ਬਾਬਾ ਰਾਮ ਰਾਏ ਜੀ ਨੂੰ ਗੁਰੂ ਹਰਰਾਏ ਸਾਹਿਬ ਨੇ ਆਪਣਾ ਇੱਕ ਤਰ੍ਹਾਂ ਦਾ ਨੁਮਾਇੰਦਾ ਬਣਾ ਕੇ ਜਦੋਂ ਔਰੰਗਜ਼ੇਬ ਨੇ 1660 ਸੱਦਾ ਭੇਜਿਆ ਅਤੇ ਆਪਣਾ ਵੀ ਗੁਰੂ ਘਰ 'ਚੋਂ ਕੋਈ ਬਗਾਵਤ ਦੀ ਗੱਲ ਹੋ ਰਹੀ ਆ ਅਤੇ ਆਪਣਾ ਨੁਮਾਇੰਦਾ ਬਣਾ ਕੇ ਦਿੱਲੀ ਭੇਜਿਆ ਸੀਗਾ ਗੁਰੂ ਹਰਰਾਏ ਸਾਹਿਬ ਨੇ। ਆਪ ਨਹੀਂ ਕਿਹਾ ਸੀ ਸੱਦਿਆ, ਗੁਰੂ ਹਰਰਾਏ ਸਾਹਿਬ ਨੂੰ ਗੁਰੂ ਹਰਰਾਏ ਸਾਹਿਬ ਨੇ ਕਿਹਾ ਅਸੀਂ ਨਹੀਂ, ਸਾਡਾ ਨੁਮਾਇੰਦਾ ਆਵੇਗਾ ਨਾਲ ਸਿੰਘ ਦੇਖ ਕੇ ਤੋਰੇ, ਜਿਹੜੇ ਮਸੰਦ ਸੀਗੇ ਉਹਨਾਂ ਦਿਨਾਂ 'ਚ ਮੁਖੀ ਸਿੱਖ ਮਸੰਦ ਵੀ ਮੁਖੀ ਸਿੱਖ ਤੋਰਿਆ, ਹਾਂਜੀ ਸਭ ਕੁਛ ਦੇਖ ਤੋਰਿਆ, ਹਾਂ ਸਭ ਕੁਛ, ਸ਼ਕਤੀਆਂ ਵੀ ਦੇਖ ਕੇ ਤੋਰੀਆਂ, ਇਹ ਸਮਰੱਥਾ ਦੇਖ ਕੇ ਤੋਰੀ, ਥਾਪੜਾ ਦੇਖ ਕੇ ਤੋਰਿਆ ਅਤੇ ਇਹ ਦਿੱਲੀ ਪਹੁੰਚ ਗਿਆ। ਪਰ ਉੱਥੇ ਜਾ ਕੇ ਰਾਮ ਰਾਏ ਦੀ ਚੜ੍ਹਤ ਵੀ ਬੜੀ ਹੋਈ, ਇਤਿਹਾਸ ਨੇ ਤਾਂ ਬਹੁਤ ਜ਼ਿਕਰ ਕੀਤਾ ਆ ਕਿ ਉਹਨਾਂ ਦੀ ਬਹੁਤ ਚੜ੍ਹਤ ਹੋਈ, ਬਾਦਸ਼ਾਹ ਸ਼ਰਧਾਲੂ ਤੱਕ ਵੀ ਹੋ ਗਿਆ। ਪਰ ਜਦੋਂ ਚੜ੍ਹਤ ਦੇ ਨਾਲ ਹੰਕਾਰ ਆ ਜਾਵੇ ਅਤੇ ਹਰਜੀ ਹੰਕਾਰ ਨਾਲ ਭਾਵ ਵੀ ਵਾਲੀ ਗੱਲ ਹੈ ਅਤੇ ਉਹ ਫਿਰ ਚੜ੍ਹਤਾਂ ਰਹਿੰਦੀਆਂ ਨਹੀਂ। ਇੱਕ ਕੱਲ੍ਹ ਕਦੇ ਜ਼ਿਕਰ ਕਰ ਰਹੇ ਸੀਗੇ ਅਤੇ ਸੱਜਣ ਕਹਿ ਰਿਹਾ, ਕੋਈ ਫਿਲਮ ਦੀ ਫੋਟੋ ਸੀਗੀ ਸਾਹਮਣੇ ਲੱਗੀ, ਉਹ ਕੋਈ ਹੇਮਕੁੰਟ ਦੇ ਦਿਖਾ ਰਹੇ ਸੀਗੇ, ਕੁਛ ਲੋਕ ਜਾ ਰਹੇ ਆ ਕੁਛ ਆ ਰਹੇ ਆ ਅਤੇ ਮੇਰੇ ਨਾਲ ਬੈਠਾ ਸੀ, ਕਹਿੰਦਾ ਰਾਣਾ ਜੀ ਜਿਹੜਾ ਧਿਆਨ ਨਾਲ ਦੇਖੋ। ਮੈਂ ਕੀ ਦੇਖਾਂ? ਕਹਿੰਦਾ ਧਿਆਨ ਨਾਲ ਦੇਖੋ, ਜਿਹੜੇ ਲੋਕ ਚੜ੍ਹ ਰਹੇ ਤਾਂ ਨੂੰ ਉਹ ਝੁਕੇ ਹੋਏ ਆ, ਜਿਹੜੇ ਲੋਕ ਉੱਤਰ ਰਹੇ ਆ ਉਹ ਕੱਸ ਕੇ ਸਰੀਰ ਨੂੰ ਆ ਰਿਹਾ, ਕਿਉਂਕਿ ਪਹਾੜੀ ਦੇ ਉੱਤੋਂ ਸਰੀਰ ਦਾ ਭਾਰ ਜਿਹੜਾ ਕੱਸ ਕੇ ਜਦੋਂ ਉਤਰਨਾ ਪੈਂਦਾ ਆ ਉਦੋਂ ਤੁਸੀਂ ਚੜ੍ਹਨ ਸਿਰਤਾ ਚੱਕ ਕੇ ਪਿੱਛੇ ਨੂੰ ਭਾਰ ਰੱਖਣਾ ਪੈਂਦਾ, ਜਦੋਂ ਚੜ੍ਹਨਾ ਪੈਂਦਾ ਉਦੋਂ ਝੁੱਕ ਕੇ ਚੜ੍ਹਨਾ ਪੈਂਦਾ। ਅਤੇ ਕਹਿੰਦਾ ਵੀ ਜਿਹੜਾ ਬੰਦਾ ਝੁਕਿਆ ਹੋਵੇ ਸਮਝ ਲਓ ਚੜ੍ਹ ਰਿਹਾ ਨਿਮਰਤਾ 'ਚ ਆ, ਜਿਹੜਾ ਨਿਮਰਤਾ 'ਚ ਚੜ੍ਹ ਹੀ ਹੋ ਸਕਦਾ ਜਿਹੜਾ ਝੁਕਿਆ ਹੋਇਆ ਬੰਦਾ, ਕਹਿੰਦਾ ਇੱਥੋਂ ਹੀ ਸਿੰਬਲ ਲੈਣਾ ਚਾਹੀਦਾ ਵਿਦਵਾਨ ਸੱਜਣ ਬੈਠੇ ਦੀ ਗੱਲ, ਅਤੇ ਵੀ ਜਿਹੜਾ ਬੰਦਾ ਝੁਕਿਆ ਹੋਊਗਾ ਜਿਹੜਾ ਚੜ੍ਹ ਰਿਹਾ ਸਮਝ ਲਓ ਝੁਕਿਆ ਹੋਇਆ ਉਹਨੂੰ ਝੁਕਣਾ ਹੀ ਪਊਗਾ, ਝੁਕਿਆ ਹੋਇਆ ਬੰਦਾ ਚੜ੍ਹ ਰਿਹਾ ਅਤੇ ਜਦੋਂ ਬੰਦਾ ਆਕੜ 'ਚ ਖੜਾ ਨਾ ਇਹਦਾ ਮਤਲਬ ਉੱਤਰ ਰਿਹਾ, ਉਹ ਉਤਰਾਈ ਉਹਦੀ ਸ਼ੁਰੂ ਹੋ ਗਈ ਆ। ਅਤੇ ਉਹੀ ਗੱਲ ਬਾਬਾ ਰਾਮ ਰਾਏ ਨਾਲ ਹੋਈ, ਬੜੀ ਚੜ੍ਹਤ ਹੋਈ, ਗੁਰੂ ਦੀਆਂ ਬਖਸ਼ਿਸ਼ਾਂ ਲੈ ਗਿਆ ਸੀ, ਪਰ ਜਦੋਂ ਹੰਕਾਰ ਆ ਗਿਆ, ਜਦੋਂ ਆ ਗਿਆ ਕਿ ਮੈਂ ਕਰ ਰਿਹਾ ਸਭ ਕੁਛ, ਜਦੋਂ ਮੈਂ ਆ ਗਈ ਅਤੇ ਉਦੋਂ ਬਾਅਦ 'ਚ ਸਵਾਲ ਇੱਦਾਂ ਦਾ ਪੈ ਗਿਆ ਕਿ ਤੁਸੀਂ ਉਹ ਜ਼ਿਕਰ ਕਰ ਦਿੱਤਾ, ਮੈਂ ਉਸ ਵਿਸਤਾਰ 'ਚ ਨਾ ਦੁਬਾਰਾ ਬਾਅਦ 'ਚ ਜਾਵਾਂ ਕਿ ਗੁਰਬਾਣੀ ਦੀ ਤੁੱਕ ਬਦਲਣੀ ਪੈ ਗਈ। ਬਾਦਸ਼ਾਹ ਦੇ ਕੋਲੋਂ ਵੀ ਗਿਆ, ਉੱਧਰੋਂ ਵੀ ਜਦੋਂ ਗੁਰੂ ਘਰ ਨਾਲ ਸਾਂਝ ਨਹੀਂ ਰਹੀ ਤਾਂ ਗੁਰੂ ਘਰ ਦਾ ਨੁਮਾਇੰਦਾ ਬਣ ਕੇ ਗਿਆ ਸੀ, ਪਰ ਗੁਰੂ ਘਰ ਤੋਂ ਤਾਂ ਚਲੇ ਗਿਆ, ਗੁਰੂ ਸਾਹਿਬ ਨੇ ਕਿਹਾ ਮੂੰਹ ਨਾਲ ਲੱਗੀ ਮੱਥੇ ਲੱਗੀ। ਪਰ ਔਰੰਗਜ਼ੇਬ ਜਿਹੜਾ ਸੀਗਾ ਉਹਨੇ ਕਿਹਾ ਵੀ ਗੁਰੂ ਘਰ 'ਚ ਹੁਣ ਫੁੱਟ ਪੈਣ ਲੱਗੀ, ਉਹਨੇ ਜ਼ਗੀਰ ਦੇ ਦਿੱਤੀ, ਕੱਚੀ ਜ਼ਗੀਰ ਦਿੱਤੀ ਪਹਿਲਾਂ ਡੇਰਾ ਪੂਰਨ ਨੂੰ, ਕੱਚੀ ਜ਼ਗੀਰ ਦੇ ਤੌਰ 'ਤੇ ਇਤਿਹਾਸ ਨੇ ਜ਼ਿਕਰ ਕੀਤਾ ਵੀ ਜ਼ਗੀਰ ਦੇ ਦਿੱਤੀ ਉਹਨੂੰ, ਵੀ ਤੂੰ ਕੋਈ ਗੱਲ ਨਹੀਂ ਤਾਂ ਗੁਰੂ ਘਰ ਜਾ ਸਕਦਾ ਅਤੇ ਬੈਠ ਕੇ ਸਾਡੇ ਕੋਲ ਇੱਥੇ ਜ਼ਗੀਰਮਾਨ। ਪਰ ਜਦੋਂ ਜ਼ਗੀਰਮਾਨ ਵਾਲੀ ਗੱਲ ਹੋ ਗਈ ਅਤੇ ਜਦੋਂ ਗੁਰੂ ਹਰਰਾਏ ਸਾਹਿਬ ਜੋਤੀ ਜੋਤ ਸਮਾ ਗਿਆ, ਉਹਨਾਂ ਗੁਰਗੱਦੀ ਦਿੱਤੀ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ, ਜਦੋਂ ਅੱਠਵੇਂ ਪਾਤਸ਼ਾਹ ਛੋਟੀ ਜਿਹੀ ਗੁਰਗੱਦੀ ਮਿਲ ਗਈ ਅਤੇ ਰਾਮ ਰਾਏ ਦੇ ਮਸੰਦ ਸੀ ਜਿਹਦਾ ਨਾਂ ਇਤਿਹਾਸ ਨੇ ਗੁਰਦਾਸ ਜੀ ਆਖਿਆ, ਮਸੰਦ ਗੁਰਦਾਸ ਜੀ, ਰਾਮ ਰਾਏ ਨੇ ਉਹਦੇ ਰਾਏ ਲਿਖਤੀ ਤੌਰ 'ਤੇ ਸ਼ਿਕਾਇਤ ਔਰੰਗਜ਼ੇਬ ਦੇ ਦਰਬਾਰ 'ਚ ਭੇਜੀ ਕਿ ਦੇਖੋ ਜੀ ਛੋਟੀ ਜਿਹੀ ਉਮਰ ਦਾ ਗੁਰਗੱਦੀ 'ਤੇ ਬਿਠਾ ਦਿੱਤਾ ਗਿਆ, ਹੱਕ ਮੇਰਾ ਬਣਦਾ ਸੀ ਵੱਡੇ ਹੋਣ ਦੇ ਨਾਤੇ, ਅਤੇ ਉਹ ਛੋਟਾ ਹੈ ਸਰ ਕਿ ਸਿੱਖਾਂ ਨੇ ਉਹਦੇ ਕਾਬੂ ਨਹੀਂ ਆਉਣਾ ਅਤੇ ਗੁਰੂ ਘਰ ਦੇ ਵਿੱਚ ਇੱਕ ਬਗਾਵਤ ਫੈਲੂਗੀ ਜਿਹਦਾ ਅਮਨ ਅਮਾਨ ਨੂੰ ਖਤਰਾ ਹੋਊਗਾ, ਹਕੂਮਤ ਨੂੰ ਵੀ ਖਤਰਾ ਹੋਊਗਾ, ਇਸ ਕਰਕੇ ਗੁਰਗੱਦੀ ਮੈਨੂੰ ਦਵਾਈ ਜਾਵੇ, ਜਿਹੜੀ ਅਰਜ਼ੀ ਭੇਜਤੀ। ਹੁਣ ਔਰੰਗਜ਼ੇਬ ਨੂੰ ਬਹਾਨਾ ਮਿਲ ਗਿਆ, ਉਹ ਚਾਹੁੰਦਾ ਤਾਂ ਪਹਿਲਾਂ ਸੀਗਾ, ਅਤੇ ਔਰੰਗਜ਼ੇਬ ਜਦੋਂ ਬਹਾਨਾ ਮਿਲ ਗਿਆ ਅਤੇ ਔਰੰਗਜ਼ੇਬ ਨੇ ਉਹ ਅਰਜ਼ੀ ਨੂੰ ਪਹਿਲਾਂ ਵਿਚਾਰਦਿਆਂ ਵੀ ਟਾਈਮ ਲਾਇਆ, ਅਰਜ਼ੀ ਪਹੁੰਚਦਿਆਂ ਵੀ ਟਾਈਮ ਲੱਗਾ, ਅਤੇ ਇਹ ਸਮਾਂ ਜਿਹੜਾ ਇਤਿਹਾਸ ਮੁਤਾਬਕ 1664 ਦਾ ਬਣਦਾ ਹੈ ਜਦੋਂ ਉਹਨਾਂ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਇੱਕ ਤਰੀਕੇ ਦੇ ਨਾਲ ਸੱਦਿਆ, ਸਿੱਧਾ ਨਹੀਂ, ਕਿ ਗੁਰੂ ਹਰਰਾਏ ਸਾਹਿਬ ਨੂੰ ਸਿੱਧਾ ਸੱਦਿਆ ਸੀ, ਗੁਰੂ ਹਰਰਾਏ ਸਾਹਿਬ ਨਹੀਂ ਸਨ ਗਏ, ਨੁਮਾਇੰਦਾ ਭੇਜ ਦਿੱਤਾ, ਨੁਮਾਇੰਦੇ ਤੌਰ 'ਤੇ ਰਾਮ ਰਾਏ ਭੇਜ ਦਿੱਤਾ ਜੀ। ਹੁਣ ਔਰੰਗਜ਼ੇਬ ਨੇ ਇੱਕ ਤਰੀਕਾ ਵੱਖਰਾ ਵਰਤ ਲਿਆ ਕਿ ਉਹਨਾਂ ਨੇ ਮਿਰਜ਼ਾ ਰਾਜਾ ਜੈ ਸਿੰਘ ਨੂੰ ਆਖਿਆ ਕਿ ਤੇਰਾ ਗੁਰੂ ਘਰ ਨਾਲ ਬਹੁਤ ਪਿਆਰ ਹੈ, ਤੂੰ ਸ਼ਰਧਾਲੂ ਵੀ ਆ, ਅਤੇ ਜੇ ਤੂੰ ਸ਼ਰਧਾਲੂ ਆ, ਤੇਰੀ ਸ਼ਰਧਾ ਵੀ ਆ, ਅਤੇ ਤੂੰ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਤਰੀਕੇ ਨਾਲ ਦਿੱਲੀ ਦੇ ਵਿੱਚ ਸੱਦ,
ਹਕੂਮਤ ਦੀ ਗੱਲ ਵੀ ਕਰ, ਹਕੂਮਤ ਸੱਦਣਾ ਚਾਹੁੰਦੀ, ਪਰ ਤੂੰ ਇਹ ਵੀ ਕਹਿ ਕੇ ਸਾਡੀ ਸ਼ਰਧਾ ਤੁਸੀਂ ਜ਼ਰੂਰ ਆਓ। ਅਤੇ ਰਾਜਾ ਜੈ ਸਿੰਘ ਨੇ, ਰਾਜਪੂਤ ਰਾਜਾ ਸੀ, ਰਾਜਾ ਜੈ ਸਿੰਘ ਨੇ ਆਪਣਾ ਦੀਵਾਨ ਇਤਿਹਾਸ ਨੂੰ ਉਹਦਾ ਜ਼ਿਕਰ ਕੀਤਾ ਪਰਸਰਾਂ, ਉਹਨੂੰ 50 ਘੋੜ ਸਵਾਰ ਅਤੇ ਪਾਲਕੀ ਦੇ ਕੇ ਨਾਲ ਭੇਜਿਆ ਕਿ ਸਾਡੀ ਸ਼ਰਧਾ ਹੈ ਕਿ ਸਤਿਗੁਰੂ ਜੀ ਆ ਕੇ ਤੁਸੀਂ ਸਾਨੂੰ ਦਰਸ਼ਨ ਦਿਓ। ਨਾਲ ਹਕੂਮਤ ਦੀ ਗੱਲ ਵੀ ਦੱਸੀ ਕਿ ਉੱਥੇ ਸ਼ਿਕਾਇਤ ਆਈ ਹੈ, ਤੁਸੀਂ ਆਓਗੇ ਤਾਂ ਉਹ ਵੀ ਨਿਵਰਤ ਹੋ ਜੂਗੀ। ਅਤੇ ਸਤਿਗੁਰੂ ਨੂੰ ਜਦੋਂ ਸੁਨੇਹਾ ਪਹੁੰਚਿਆ, ਉਹ ਕਹਿੰਦੇ ਵੀ ਦੇਖੋ ਹਕੂਮਤ ਹੁਣ ਦੋਹਰੇ ਦਾ ਪੇਚ ਵਰਤਣ ਲੱਗ ਪਈ ਆ, ਇੱਕ ਬੰਨੇ ਹਕੂਮਤ ਸੱਦਣਾ ਚਾਹੁੰਦੀ ਆ, ਪਰ ਉਹਨਾਂ ਨੂੰ ਪਤਾ ਜੇ ਸੱਦਿਆ ਤਾਂ ਆਉਣਾ ਨਹੀਂ। ਪਰ ਹੁਣ ਸ਼ਰਧਾ ਦੀ ਵੀ ਗੱਲ ਹੋਈ ਹੈ ਅਤੇ ਕੋਈ ਸਿੱਖ ਸੱਦੇ ਅਤੇ ਗੁਰੂ ਨਾ ਜਾਵੇ, ਇਹ ਗੱਲ ਹੋ ਨਹੀਂ ਸਕਦੀ। ਹੁਣ ਅਸੀਂ ਜਾਵਾਂਗੇ ਵੀ, ਸਤਿਗੁਰੂ ਨੇ ਕਿਹਾ ਵੀ ਜਾਵਾਂਗੇ ਵੀ ਦਿੱਲੀ, ਸਿੱਖ ਦੇ ਤੌਰ 'ਤੇ ਸੱਦਿਆ ਰਾਜਾ ਜੈ ਸਿੰਘ ਨੇ, ਉਹਦੇ ਕੋਲ ਰਹਾਂਗੇ ਵੀ। ਪਰ ਜਿਹੜਾ ਔਰੰਗਜ਼ੇਬ ਕਹਿ ਰਿਹਾ ਨਾ ਵੀ, ਯਾਨੀ ਕਿ ਜਿਹੜਾ ਇੱਕ ਬੰਨੇ ਵੀ ਬਾਦਸ਼ਾਹ ਦੇ ਪੇਸ਼ ਹੋਣਾ ਹੈ, ਅਤੇ ਅਸੀਂ ਔਰੰਗਜ਼ੇਬ ਨੂੰ ਦਰਸ਼ਨ ਦਿੱਲੀ ਜਾ ਕੇ ਦਰਸ਼ਨ ਨਹੀਂ ਦਿਆਂਗੇ। ਅਤੇ ਸਤਿਗੁਰੂ ਇਹ ਐਲਾਨ ਕਰਕੇ ਵੀ ਔਰੰਗਜ਼ੇਬ ਦੇ ਮੱਥੇ ਨਹੀਂ ਲੱਗਣਾ ਬਾਦਸ਼ਾਹ ਦੇ, ਅਤੇ ਦਿੱਲੀ ਵੀ ਜਾਣਾ ਆ ਆਪਣੇ ਸਿੱਖਾਂ ਦੀ। ਇਹ ਬੜੀ ਔਖੀ ਗੱਲ ਸੀਗੀ ਕਿ ਸਮੇਂ ਦਾ, ਆਪਣੇ ਸਮੇਂ ਦਾ ਸਮਰੱਥ ਬਾਦਸ਼ਾਹ, ਪ੍ਰਭੂ ਸਦਾ ਸੰਪਨ ਰਾਜ ਔਰੰਗਜ਼ੇਬ ਦਾ। ਅਤੇ ਅੱਜ ਦਾ ਮੈਂ ਕਈ ਵਾਰੀ ਰਾਜ ਦੀ ਗੱਲ ਕਰਦਾ ਹੁੰਦਾ ਕਿ ਅੱਜ ਦਾ ਪੂਰਾ ਹਿੰਦੁਸਤਾਨ, ਅੱਜ ਦਾ ਪੂਰਾ ਪਾਕਿਸਤਾਨ, ਅੱਜ ਦਾ ਪੂਰਾ ਬੰਗਲਾਦੇਸ਼, ਇਹ ਜਿਹੜੇ ਆਲੇ ਦੁਆਲੇ ਦੇ ਇਲਾਕੇ, ਤਿੱਬਤ, ਸਿੱਕਮ ਵਾਲੇ, ਅਫਗਾਨਿਸਤਾਨ ਤੱਕ, ਕਾਬਲ ਵੀ ਇੱਕ ਸੂਬਾ ਹੁੰਦਾ ਸੀ ਉਦੋਂ ਹਿੰਦੁਸਤਾਨ ਦਾ, ਅਫਗਾਨਿਸਤਾਨ ਤੱਕ ਔਰੰਗਜ਼ੇਬ ਦੇ ਨਾਂ ਦਾ, ਯਾਨੀ ਕਿ ਬਾਦਸ਼ਾਹ ਅਕਬਰ ਦੇ ਵੇਲੇ ਤੋਂ ਲੈ ਕੇ ਮੁਗਲ ਬਾਦਸ਼ਾਹ ਦਾ ਸਿੱਕਾ ਚੱਲਦਾ ਹੁੰਦਾ ਸੀ, ਸਭ ਤੋਂ ਵੱਡੀ ਹਕੂਮਤ ਸੀ ਆਪਣੇ ਸਮੇਂ ਦੀ ਦੁਨੀਆ ਦੀ, ਸਭ ਤੋਂ ਵੱਡੀ ਹਕੂਮਤ। ਅਤੇ ਉਹ ਜਾਣਾ ਵੀ ਰਾਜਧਾਨੀ ਦੇ ਵਿੱਚ ਵੀ ਜਾਣਾ ਆ, ਉੱਥੇ ਪਹੁੰਚਣਾ ਵੀ ਆ, ਪਰ ਬਾਦਸ਼ਾਹ ਦੇ ਮੱਥੇ ਵੀ ਨਹੀਂ ਲੱਗਣਾ। ਇਹ ਬਹੁਤ ਵੱਡੀ ਗੱਲ ਸੀ। ਸਿੱਖ ਥੋੜ੍ਹੇ ਚਿੰਤਾਤਰ ਹੋਣੇ ਵੀ ਬੰਦੇ ਸੀ, ਪਰ ਗੁਰੂ ਸਾਹਿਬ ਨੇ ਦਿੱਲੀ ਜਾਣ ਦਾ ਐਲਾਨ ਕਰਤਾ ਕੀਰਤਪੁਰ ਸਾਹਿਬ ਤੋਂ। ਹਾਂਜੀ ਰਾਣਾ ਜੀ, ਜਿਹੜੀ ਮੈਂ ਹੁਣ ਗੱਲ ਕਰਨ ਤੁਹਾਨੂੰ ਪੁੱਛਣ ਜਾ ਰਿਹਾ, ਦੇਖੋ ਮੈਂ ਸ਼ਰਧਾ ਜਿਹੜੀ ਹੈ ਨਾ, ਉਹ ਬੇੜੇ ਪਾਰ ਲਾਦੀ ਹੈ। ਜੇ ਸਿੱਖ ਬਾਣੀ ਵੀ ਘੱਟ ਪੜ੍ਹਦਾ ਹੋਵੇ, ਸੇਵਾ ਵੀ ਘੱਟ ਹੁੰਦੀ ਹੋਵੇ, ਆਪਣਾ ਕਿਰਤੀ ਹੋਵੇ, ਪਰ ਸ਼ਰਧਾ ਗੁਰੂ ਸਾਹਿਬ 'ਤੇ ਅਟੂਟ ਹੋਵੇ, ਦੂਜੇ ਬੰਨੇ ਨਿਹਰਾ ਵਿਦਵਾਨ ਹੋਵੇ। ਆ ਹੁਣ ਜਿਹੜੀ ਸਾਖੀ ਮੈਂ ਤੁਹਾਨੂੰ ਪੁੱਛਣ ਜਾ ਰਿਹਾ, ਉਹ ਵਿਦਵਾਨ ਆਪਣੇ ਹੰਕਾਰ ਵਿੱਚ ਹੀ ਸਨ, ਪੰਡਿਤ ਲਾਲ ਚੰਦ ਜੀ ਵਿਦਵਾਨ ਸਨ। ਅਤੇ ਜਦੋਂ ਉਹਨਾਂ ਨੇ ਮਹਾਰਾਜ ਦਾ ਪੁੱਛਿਆ ਵੀ ਪਾਲਕੀ ਜਾ ਰਹੀ ਆ, ਅਤੇ ਜ਼ਿਕਰ ਕੀਤਾ ਜੀ ਨਾਂ ਦੱਸਿਆ ਮਹਾਰਾਜ ਦਾ, ਉਹਨਾਂ ਨੇ ਕਿਤੇ ਇੰਨਾ ਵੱਡਾ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਵੀ ਸਾਡੇ 'ਤੇ ਕ੍ਰਿਸ਼ਨ ਜੀ ਮਹਾਰਾਜ ਹੋਏ ਆ, ਤਾਂ ਉਹਨਾਂ ਨੇ ਗੀਤਾ ਆਚਾਰੀ ਆ, ਅਤੇ ਇਹ ਸਾਨੂੰ ਇੱਕ ਸਲੋਕ ਦਾ ਪਾਠ ਜਾਂ ਕਥਾ ਸੁਣਾ ਲੈਣ। ਅਤੇ ਉਹ ਮਹਾਰਾਜ ਉਸ ਪੰਡਿਤ ਹੰਕਾਰੀ ਦਾ ਕਿੱਦਾਂ ਹੰਕਾਰ ਤੋੜਿਆ, ਅਤੇ ਅੱਜ ਉਹ ਤੋਂ ਸਿੱਖਿਆ ਲੈਣ ਦੀ ਵੀ ਲੋੜ ਆ, ਕਿਉਂਕਿ ਅਸੀਂ ਜੇ ਇਕੱਲੇ ਵਿਦਵਾਨ ਹੀ ਰਹੇ, ਗੁਰੂ 'ਤੇ ਸ਼ਰਧਾ ਨਾ ਰਹੀ, ਅਤੇ ਜਿਵੇਂ ਰਾਮ ਰਾਏ ਨੂੰ ਅੱਜ ਤੱਕ ਅਸੀਂ ਜਦੋਂ ਜ਼ਿਕਰ ਕਰਾਂਗੇ, ਜਿੰਨਾ ਚਿਰ ਧਰਤੀ ਆਕਾਸ਼ ਚੰਦ ਰਹਿਣਗੇ, ਮਹਾਰਾਜ ਦਾ ਪੰਜ ਤੱਤ ਰਹਿਣਗੇ ਧਰਤੀ 'ਤੇ, ਉਹਨਾਂ ਚਿਰ ਜਿੱਥੇ ਸ਼੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਦੀਆਂ ਨੇਕੀਆਂ ਨੂੰ ਅਸੀਂ ਹਰ ਟਾਈਮ ਨਕਮਸਤਕ ਹੁੰਦੇ ਰਹਾਂਗੇ, ਨਾਲ ਰਾਮ ਰਾਏ ਦੇ ਕੀਤੇ ਕਾਰਨਾਮੇ ਨੂੰ ਵੀ, ਜੋ ਉਹਨਾਂ ਨੇ ਗਲਤ ਕੀਤਾ ਉਹ ਦਾਗ ਲੱਗਾ ਉਹਨੂੰ ਚੇਤੇ ਕਰਦੇ ਰਹਾਂਗੇ। ਇਸੇ ਕਰਕੇ ਅੱਜ ਸਾਨੂੰ ਸਿੱਖਿਆ ਲੈਣ ਦੀ ਲੋੜ ਆ ਇਤਿਹਾਸ ਤੋਂ। ਗੁਰੂ ਸਾਹਿਬ ਦੇ ਪੁਰਬ ਅਸੀਂ ਤਾਂ ਹੀ ਮਨਾਏ ਜਾਂਦੇ ਆ, ਉਹਨਾਂ ਤੋਂ ਕੁਛ ਸਿੱਖਿਆ ਜਾਂਦਾ ਵੀ ਜੋ ਅਸੀਂ ਅਜੋਕੇ ਸਮੇਂ 'ਚ ਅੱਜ ਹੋ ਰਿਹਾ, ਇਹ ਤੋਂ ਅਸੀਂ ਗ੍ਰੇਜ ਕਰਕੇ ਗੁਰੂ ਸਾਹਿਬ 'ਤੇ ਅਟੂਟ ਸ਼ਰਧਾ ਰੱਖ ਕੇ, ਬਹੁਤ ਸਾਡਾ ਤਾਂ ਇਤਿਹਾਸ ਹੀ ਨਵਾਂ, ਬਹੁਤ ਕੁਛ ਸਾਡੇ ਕੋਲ ਹੈ ਅਤੇ ਨਵਾਂ ਇਤਿਹਾਸ ਆ, ਸਾਨੂੰ ਇੱਥੇ ਸ਼ਰਧਾ ਰੱਖਣੀ ਚਾਹੀਦੀ ਆ। ਜਿਵੇਂ ਉਹ ਪੰਡਿਤ ਕੁਛੇਤਰ ਜਾਂਦੇ ਆ, ਮਹਾਰਾਜ ਨੇ ਪੰਡਿਤ ਲਾਲ ਚੰਦ ਦਾ ਹੰਕਾਰ ਤੋੜਿਆ, ਅਤੇ ਉਸ ਛੱਜੂ ਝੀਰ ਨੂੰ ਮਹਾਰਾਜ 'ਤੇ ਬਖਸ਼ਿਸ਼ ਕੀਤੀ, ਕਿਉਂਕਿ ਸੁਣੇ ਗੁੰਗ ਜੋ ਜਾਇਜ਼ ਸੁਰਖਣਾ ਪਾਵੀ, ਮਹਾਰਾਜ ਦਾ ਫਰਮਾਨ ਆ। ਅਤੇ ਉਦੋਂ ਵੀ ਮਹਾਰਾਜ ਨੇ ਰਸਨਾ ਗੁੰਗੇ ਨੂੰ ਬਖਸ਼ੀ, ਜੋ ਕਿਰਪਾ ਦ੍ਰਿਸ਼ਟੀ ਕਰ ਦੇਣ, ਅਤੇ ਅਸੀਂ ਵੀ ਮਹਾਰਾਜ ਕੋਈ ਜਾਰਜਣਾ ਕਰਦੇ ਹਾਂ, ਸੱਚੇ ਪਾਤਸ਼ਾਹ ਤੇਰੇ ਦਰ ਦੇ ਅਸੀਂ ਕੁੱਕਰੇ ਹਾਂ, ਅਤੇ ਅਸੀਂ ਵੀ ਗੁੰਗੇ ਬੋਲੇ ਹਾਂ, ਅਤੇ ਮਹਾਰਾਜ ਕਿਰਪਾ ਕਰਕੇ ਆਪਣੀ ਗਿਆਨ ਰੂਪੀ ਛੜੀ ਰੱਖ ਕੇ ਸਾਨੂੰ ਵੀ ਬਖਸ਼ਿਸ਼ ਕਰੋ, ਸਾਡੇ 'ਤੇ ਵੀ, ਸਾਡੇ ਵੀ ਜਿਹੜੇ ਆ ਇਹ ਗਿਆਨ ਰੂਪੀ ਨੇਤਰ ਖੁੱਲ੍ਹ ਜਾਣ, ਅਤੇ ਅਸੀਂ ਗੁਰੂ 'ਤੇ ਸ਼ਰਧਾ ਰੱਖ ਕੇ ਅਤੇ ਆਪਣਾ ਜੀਵਨ ਬਤੀਤ ਕਰ ਸਕੀਏ। ਉਸ ਟਾਈਮ ਦੀ ਸ਼ਰਧਾ ਜਿਹੜਾ ਸਾਖੀ ਆ ਉਹ ਜ਼ਿਕਰ ਕਰੋ ਜ਼ਰੂਰ। ਉੱਦਾਂ ਤਾਂ ਗੁਰਦੇਵ ਸਿੰਘ ਜੀ, ਤੁਸੀਂ ਆਪਣੇ ਪ੍ਰਸ਼ਨ ਕਰਦਿਆਂ ਹੀ ਸਭ ਕੁਝ ਦੱਸ ਦਿੱਤਾ, ਬਹੁਤ ਕੁਝ ਦੱਸਣ ਦੀ ਲੋੜ ਨਹੀਂ ਹੁੰਦੀ, ਪਰ ਮੈਂ ਥੋੜ੍ਹੀਆਂ ਜਿਹੀਆਂ ਗੱਲਾਂ ਜਿਹੜੀਆਂ ਰਹਿ ਗਈਆਂ ਦਰੁਸਤ ਕਰਦਾ ਜਾਵਾਂ। ਇੱਕ ਤਾਂ ਜਿਹੜੀ ਤੁਸੀਂ ਕਿਹਾ ਨਵਾਂ ਇਤਿਹਾਸ ਹੈ ਤਾਂ ਸ਼ਰਧਾ ਰੱਖਣੀ ਚਾਹੀਦੀ ਆ, ਬਿਲਕੁਲ ਨਵਾਂ ਵਾਲੀ ਗੱਲ ਨਹੀਂ। ਜੇ ਪੁਰਾਣਾ ਹੋ ਗਿਆ ਤਾਂ ਤੁਹਾਨੂੰ ਸ਼ਰਧਾ ਨਹੀਂ ਰੱਖਣੀ, ਸ਼ਰਧਾ ਰਹਿਣੀ ਰਹਿਣੀ ਸਾਡੀ ਚਾਹੀਦੀ। ਜਿਹੜੀ ਗੱਲ ਗੁਰੂ ਨਾਲ ਜੁੜੀ ਆ, ਉਹਦੇ 'ਤੇ ਸਾਡੀ ਬਿਲਕੁਲ ਸ਼ਰਧਾ ਨਾਲ ਹੀ ਉੱਥੇ ਟਿਕਾਂਗੇ, ਪੂਰੇ ਵਿਸ਼ਵਾਸ ਨਾਲ ਟਿਕਾਂਗੇ, ਤਾਂ ਗੁਰੂ ਦੀਆਂ ਬਖਸ਼ਿਸ਼ਾਂ ਜਿਹੜੀਆਂ ਉਹ ਤੁਹਾਡੇ ਨਾਲ ਆਉਣਗੀਆਂ। ਸੋ ਸਾਡੀ ਗੁਰੂ ਦੇ ਨਾਂ ਨਾਲ ਜਿਹੜੀ ਸ਼ਰਧਾ, ਜਿਹੜੀ ਗੱਲ ਗੁਰੂ ਨਾਲ ਜੁੜ ਗਈ ਆ, ਉਹਨੂੰ ਬਿਲਕੁਲ ਪੂਰੇ ਪੂਰੇ ਨਤਮਸਤਕ ਹੋ ਕੇ ਡੰਡਾਉਤ ਕਰਕੇ ਹਿਰਦੇ ਤੋਂ ਜੇ ਚੁਕਾਂਗੇ, ਅਤੇ ਸਤਿਗੁਰੂ ਦੇ ਜੇ ਗੱਲ ਦੇ ਸਤਿਗੁਰੂ ਦੀ ਸਮਝ ਆ ਜਾਏ ਕੋਈ, ਅਤੇ ਸਾਡੇ ਪ੍ਰਿੰਸੀਪਲ ਕਹਿੰਦੇ ਹੁੰਦੇ ਸੀਗੇ, ਕਹਿੰਦੇ ਜੇ ਗੱਲ ਸਤਿਗੁਰ ਦੀ ਸਮਝ ਆ ਗਈ ਨਾ, ਤਾਂ ਫਿਰ ਸਿਰ ਝੁਕਾ ਦੇਣਾ ਚਾਹੀਦਾ, ਰਮਜ਼ਾਨ ਵਾਲਿਆ ਤੂੰ ਸਾਨੂੰ ਸਮਝ ਹੀ ਦੇ ਦਿੱਤੀ ਆ, ਤੂੰ ਸਮਝ। ਅਤੇ ਜੇ ਸਤਿਗੁਰ ਦੀ ਰਮਜ਼ ਕਿਤੇ ਸਮਝ ਨਹੀਂ ਆਈ, ਤਾਂ ਫਿਰ ਵੀ ਸਿਰ ਝੁਕਾਉਣਾ ਚਾਹੀਦਾ ਕਿ ਰਮਜ਼ਾਨ ਵਾਲਿਆ ਸਮਝ ਬਖਸ਼, ਫਿਰ ਸਤਿਗੁਰੂ ਸਮਝ ਬਖਸ਼ ਵੀ ਦਿੰਦਾ।
ਤੇ ਜੇ ਕਈ ਵਾਰੀ ਸਾਨੂੰ ਕੋਈ ਗੱਲ ਸਮਝ ਨਹੀਂ ਆਉਂਦੀ ਉੱਥੇ ਅਸੀਂ ਆਪਣੀ ਸਮਝ ਲਾਉਣੀ ਸ਼ੁਰੂ ਕਰ ਦਈਏ, ਆਪਣੀ ਪਰਖ ਲਾਉਣੀ ਸ਼ੁਰੂ ਕਰ ਦਈਏ, ਅਤੇ ਫਿਰ ਅਸੀਂ ਆਪਣੇ ਲੈਵਲ 'ਤੇ ਜੇ ਗੁਰੂ ਸਾਹਿਬ ਨੂੰ ਲਿਆਉਣ ਦੀ ਕੋਸ਼ਿਸ਼ ਕਰਾਂਗੇ ਤਾਂ ਫਿਰ ਉੱਥੇ ਸਾਡਾ ਵਿਗਾੜ ਪੈਦਾ ਹੋ ਜਾਣਾ, ਬਿਲਕੁਲ ਉਹ ਜਿਹੜਾ ਬਾਬਾ ਰਾਮ ਰਾਏ ਦਾ ਪੈਦਾ ਹੋਇਆ, ਜਿੱਥੇ ਕਿਲੇ ਇੰਨੀਆਂ ਬਖਸ਼ਿਸ਼ਾਂ ਸੀ ਉੱਥੇ ਮੈਂ ਪੈਦਾ ਹੋ ਗਈ। ਸੋ ਗੱਲ ਆਪਾਂ ਕਰ ਲਈ ਵੀ ਸਤਿਗੁਰੂ ਜਦੋਂ ਕੀਰਤਪੁਰ ਸਾਹਿਬ ਤੋਂ ਤੁਰੇ ਅਤੇ ਉਹ ਐਲਾਨ ਕਰਕੇ ਜਦੋਂ ਤੁਰੇ, ਜਿਹੜਾ ਮੈਂ ਪਹਿਲਾਂ ਜ਼ਿਕਰ ਕੀਤਾ ਸੀਗਾ ਬਈ ਔਰੰਗਜ਼ੇਬ ਦੇ ਦਰ ਨੂੰ ਦੇ ਮੱਥੇ ਨਹੀਂ ਲੱਗਣਾ ਪਰ ਦਿੱਲੀ ਵੀ ਜਾਣਾ ਹੈ, ਅਤੇ ਜਿਹੜੇ ਸਿੱਖ ਸੀ ਉਹਨਾਂ ਦੇ ਮਨ 'ਚ ਚਿੰਤਾ ਆਉਣੀ ਬੰਦ ਹੀ ਸੀਗੀ ਕਿ ਜ਼ਾਲਮ ਹਾਕਮ ਹੈ, ਆਪਣੇ ਭਰਾਵਾਂ ਨੂੰ ਮਾਰ ਕੇ ਪਿਤਾ ਨੂੰ ਕੈਦ ਕਰਕੇ ਗੱਦੀ 'ਤੇ ਰਾਜ ਗੱਦੀ 'ਤੇ ਬੈਠਾ ਆ, ਅਤੇ ਉਹਦੇ ਕੋਲੋਂ ਕੁਛ ਵੀ ਇੱਦਾਂ ਦਾ ਹੈ ਨਹੀਂ ਕਿ ਜਿਹੜਾ ਉਹ ਨਹੀਂ ਕਰ ਸਕਦਾ ਜ਼ੁਲਮ। ਹਾਲੇ ਕਿ ਪਹਿਲੇ ਮੁਗਲ ਹਾਕਮ ਜਿਹੜੇ ਉਹਦਾ ਦਾਦਾ ਸੀ ਜਹਾਂਗੀਰ, ਉਹਨੇ ਗੁਰੂ ਅਰਜਨ ਦੇਵ ਨੂੰ ਸੱਦ ਕੇ ਸ਼ਹੀਦ ਕੀਤਾ ਸੀ, ਕਰਾਇਆ ਗਿਆ ਸੀ। ਉਹਦਾ ਪਿਤਾ ਸੀ ਸ਼ਾਹਜਹਾਨ, ਜਿਹਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਸੱਦ ਕੇ ਬਾਅਦ 'ਚ ਗਵਾਲੀਅਰ ਦੇ ਕਿਲ੍ਹੇ ਅੰਦਰ ਬੜੇ ਪਿਆਰ ਨਾਲ ਸੱਦਿਆ ਪਰ ਗਵਾਲੀਅਰ ਦੇ ਕਿਲ੍ਹੇ ਅੰਦਰ ਕੈਦ ਕਰ ਲਿਆ ਗਿਆ ਸੀ। ਸੋ ਸਿੱਖਾਂ ਦੇ ਮਨ 'ਚ ਚਿੰਤਾ ਆਉਣੀ ਸੁਭਾਵਿਕ ਸੀ। ਸੋ ਸਾਰੇ ਸਿੱਖ ਜਦੋਂ ਆਲੇ ਦੁਆਲੇ ਐਲਾਨ ਹੋਇਆ, ਸਾਰੇ ਸਿੱਖ ਇਕੱਠੇ ਹੋ ਗਏ ਅਤੇ ਬੜੀ ਵੱਡੀ ਗਿਣਤੀ ਸਿੱਖ ਜਿਹੜੇ ਕੀਰਤਪੁਰ ਸਾਹਿਬ ਤੋਂ ਗੁਰੂ ਸਾਹਿਬ ਦੇ ਨਾਲ ਤੁਰ ਗਏ। ਸਤਿਗੁਰੂ ਪ੍ਰਚਾਰ ਕਰਦੇ ਕਰਦੇ ਤੁਰੇ ਅਤੇ ਜਿਹੜਾ ਸਤਿਗੁਰੂ ਨੇ ਜਿਹੜਾ ਕੀਰਤਪੁਰ ਤੋਂ ਦੇਖੀਏ ਅਤੇ ਦਿੱਲੀ ਦੀ ਵਾਰਡ ਜਿਹੜੀ ਤਕਰੀਬਨ 180 ਕੁ ਮੀਲ ਦੇ ਨੇੜੇ ਤੇੜੇ ਬਣਦੀ ਆ, 200 ਮੀਲ ਤੋਂ ਘੱਟ ਹੈ, 175 ਮੀਲ ਤੋਂ ਪੌਣੇ 200 ਮੀਲ ਤੋਂ ਜ਼ਿਆਦਾ, 180 ਕੁ ਮੀਲ ਦੇ ਨੇੜੇ ਤੇੜੇ ਕੀਰਤਪੁਰ ਤੋਂ ਮੀਲ ਨੇ, ਕਿਲੋਮੀਟਰ ਨੇ ਮੀਲ, ਇੰਨੀ ਕੁ ਵਾਰਡ ਬਣਦੀ, ਉਦੋਂ ਮੀਲ ਚੱਲਿਆ ਕਰਦੇ ਸੀ ਅਤੇ ਮੀਲ ਦੀ ਵਾਰਡ ਬਣਦੀ ਆ, ਅਤੇ 60 ਕੁ ਮੀਲ ਦੀ ਵਿੱਥ ਦੇ ਉੱਤੇ ਪੰਜੋਖੜਾ ਹੈ, ਅੰਬਾਲਾ ਉਦੋਂ ਜ਼ਿਲ੍ਹਾ ਹੁੰਦਾ ਸੀ, ਅੰਬਾਲਾ ਜ਼ਿਲ੍ਹੇ ਦੇ ਵਿੱਚ ਅੰਬਾਲਾ ਸਟੇਸ਼ਨ ਤੋਂ ਅੱਜ ਜਾਂ ਅੰਬਾਲਾ ਸ਼ਹਿਰ ਤੋਂ ਕਹਿ ਲਈਏ ਪੰਜੋਖੜਾ ਤਕਰੀਬਨ 6 ਕੁ ਮੀਲ ਦੀ ਵਿੱਥ ਦੇ ਉੱਤੇ ਅੱਜ ਵੀ ਅੱਜ ਸਟੇਸ਼ਨ ਵੀ ਹੈਗਾ ਆ। ਅਤੇ ਸਤਿਗੁਰੂ ਨੇ ਜਿਹੜਾ ਅਗਲਾ ਪੜਾਅ ਜਾ ਕੇ ਕੀਤਾ 60 ਕੁ ਮੀਲ ਤੋਂ ਬਾਅਦ ਜਿਹੜਾ ਵੱਡਾ ਪੜਾਅ ਕੀਤਾ ਜਿੱਥੇ ਜਾ ਕੇ ਹੁੰਦਾ ਪ੍ਰਚਾਰ ਕਰਦੇ ਗਏ, ਰੁਕਦੇ ਗਏ, ਅਤੇ ਪੰਜੋਖੜਾ ਜਾ ਕੇ ਜਦੋਂ ਸਤਿਗੁਰੂ ਨੇ ਉੱਥੇ ਟਿਕਾਣਾ ਕੀਤਾ, ਦੀਵਾਨ ਲਾਇਆ, ਅਤੇ ਉੱਥੋਂ ਸਿੱਖਾਂ ਨੂੰ ਆਖਿਆ ਕਿ ਨਹੀਂ ਤੁਸੀਂ ਹੁਣ ਬਹੁਤੇ ਸਿੱਖ ਆਪੋ ਆਪਣੀ ਘਰੋਂ ਵੱਲ ਨੂੰ ਵਾਪਸ ਜਾਓ, ਸਿੱਖੀ ਦਾ ਪ੍ਰਚਾਰ ਕਰੋ, ਆਪੋ ਆਪਣੇ ਇਲਾਕੇ ਜਾ ਕੇ। ਕੁਛ ਮਸੰਦ ਵੀ ਵਾਪਸ ਮੋੜ ਦਿੱਤੇ ਕੀਰਤਪੁਰ ਸਾਹਿਬ ਲਈ, ਕੁਛ ਸਾਂਭ ਸੰਭਾਲ ਲਈ ਕੁਛ ਹਦਾਇਤਾਂ ਵੀ ਦੇ ਦਿੱਤੀਆਂ। ਆਪ ਉੱਥੋਂ 94 ਸਿੱਖਾਂ ਨੂੰ ਨਾਲ ਲਿਆ, ਫਿਰ ਕੁਛ ਗਿਣਤੀ ਦੇ ਸਿੱਖਾਂ ਨੂੰ ਨਾਲ ਲੈ ਕੇ ਪੰਜੋਖਰੇ ਤੋਂ ਗਾਂਹ, ਪਰ ਫਿਰ ਵੀ ਜਥਾ ਨਾਲ ਪੂਰਾ ਸੀਗਾ, ਕੁਛ 94 ਸਿੱਖਾਂ ਨੂੰ ਨਾਲ ਲੈ ਕੇ 50 ਘੋੜਸਵਾਰ ਤਾਂ ਹੈਗੇ ਸੀ ਜਿਹੜੇ ਪਰਸਰਾਮ ਲੈ ਕੇ ਆਇਆ ਸੀ ਜੈਰਾਮ ਦੇ, ਉਹ ਨਾਲ ਪਾਲਕੀ ਸੀਗੀ ਜਿਹਦੀ 'ਚੋਂ ਲੈ ਕੇ ਗਿਆ ਸੀ। ਪਰ ਸਤਿਗੁਰੂ ਆਪਣੇ ਤੌਰ 'ਤੇ ਪ੍ਰਚਾਰ ਕਰਦੇ ਕਰਦੇ ਟਿਕੇ ਟਿਕੇ ਜਾਂਦੇ ਨੇ, ਇੱਥੋਂ ਪੰਜੋਖਰੇ ਤੋਂ ਥਾਣੇਸਰ ਗਏ, ਪਾਣੀਪਤ ਗਏ, ਥਾਣੇਸਰ ਗਏ, ਬਾਅਦ 'ਚ ਕੁਰਕਸ਼ੇਤਰ ਜਾ ਕੇ ਅਗਲਾ ਪੜਾਅ ਕੀਤਾ, ਅਤੇ ਕੁਰਕਸ਼ੇਤਰ ਜਿਹੜਾ ਆ ਜਿੱਥੇ ਦਾ ਤੁਸੀਂ ਜ਼ਿਕਰ ਕਰ ਕੀਤਾ ਹੁਣ ਭਾਈ ਲਾਲ ਚੰਦ ਵਾਲਾ, ਪੰਡਿਤ ਲਾਲ ਚੰਦ ਵਾਲੀ ਜਿਹੜੀ ਗੱਲ ਹੈ, ਜਿਹੜਾ ਕੁਰਕਸ਼ੇਤਰ ਹੈ ਬਹੁਤ ਵੱਡਾ ਹਿੰਦੂ ਤੀਰਥ ਹੈ, ਪ੍ਰਾਤਨ ਤੀਰਥ ਮੰਨਿਆ ਜਾਂਦਾ। ਮਹਾਂਭਾਰਤ ਦੀ ਜੰਗ ਇੱਥੇ ਹੋਈ ਸੀਗੀ, ਕੌਰਵਾਂ ਅਤੇ ਪਾਂਡਵਾਂ ਦੀ ਜਿਹੜੀ ਵੱਡੀ ਜੰਗ ਵਾਲੀ ਗੱਲ ਕੀਤੀ ਜਾਂਦੀ ਹੈ, ਅਤੇ ਉਸ ਤੀਰਥ ਸਥਾਨ ਦੇ ਉੱਤੇ ਉੱਥੇ ਉਹਨਾਂ ਸਰੋਵਰਾਂ 'ਚ ਇਸ਼ਨਾਨ ਕਰਨ ਨੂੰ, ਉੱਥੇ ਰਹਿਣ ਨੂੰ, ਉੱਥੇ ਟਿਕਣ ਨੂੰ, ਉੱਥੇ ਮੰਦਰਾਂ 'ਚ ਮੱਥੇ ਟੇਕਣ ਨੂੰ ਬਹੁਤ ਵੱਡਾ ਪੁੰਨ ਦਾ ਕੰਮ ਸਮਝਿਆ ਜਾਂਦਾ। ਅਤੇ ਉਹਨਾਂ ਦਿਨਾਂ 'ਚ ਚੱਲ ਵੀ ਪੂਰਬ ਰਿਹਾ ਸੀਗਾ, ਅਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਗਏ, ਅਤੇ ਗੁਰੂ ਹਰਕ੍ਰਿਸ਼ਨ ਸਾਹਿਬ ਤਾਂ ਆਪਣੇ ਹਿਸਾਬ ਨਾਲ ਉਹਨਾਂ ਦਾ ਜਿਹੜਾ ਗੁਰੂ ਨਾਨਕ ਸਾਹਿਬ ਵੱਲੋਂ ਸਿਖਾਈ ਸਿੱਖਿਆ, ਉੱਥੇ ਜਾ ਕੇ ਜਿਹੜੀ ਇਕੱਠੀ ਹੋਈ ਲਕਾਈ ਆ ਉਹਨੂੰ ਗੁਰਮਤਿ ਦਾ ਉਪਦੇਸ਼ ਦੇਣਾ। ਸੋ ਉਹਨਾਂ ਨੇ ਗੁਰਮਤਿ ਦਾ ਉਪਦੇਸ਼ ਦਿੱਤਾ, ਗੁਰਮਤਿ ਨਾਲ ਜੋੜਨ ਦੀ ਗੱਲ ਕੀਤੀ, ਨਾਮ ਜਪਣ ਦੀ ਗੱਲ ਕੀਤੀ, ਉਹਦੇ ਵਿੱਚ ਗੁਰੂ ਦੀ ਸਿੱਖਿਆ, ਗੁਰੂ ਦੀ ਮਤ ਮੁਤਾਬਕ ਪ੍ਰਾਤਨਤਾ ਵੀ ਨਾਲ ਨਾਲ ਦੱਸੀ, ਜਿੱਦਾਂ ਮੈਂ ਜ਼ਿਕਰ ਕੀਤਾ, ਕਿਉਂਕਿ ਜਦੋਂ ਆਪਾਂ ਕਹਿੰਦੇ ਨਾ ਵੀ ਨਾਮ ਜਪ ਰਾਮ ਜਪੋ ਜੀ, ਐਸੇ ਐਸੇ ਤਰੂ ਪਰਲਾ ਜਪਿਓ ਹਰ ਜੈਸੇ, ਗੁਰੂ ਸਾਹਿਬ ਪ੍ਰਾਤਨਤਾ ਨੂੰ ਨਾਲ ਲੈ ਕੇ ਤੁਰ ਰਿਹਾ, ਅਤੇ ਉਹ ਪ੍ਰਾਤਨਤਾ ਨੂੰ ਨਾਲ ਲੈ ਕੇ ਇੱਕ ਲੜੀ ਬਣਾ ਕੇ ਨਾਲ ਤੋਰ ਕੇ ਗੱਲ ਕੀਤੀ ਵੀ ਜੇ ਤੁਸੀਂ ਮੰਨਣਾ ਤਾਂ ਇਸ ਹਿਸਾਬ ਨਾਲ ਮੰਨੋ, ਨਾਮ ਜਪਣ ਦੀ ਗੱਲ ਕਰੋ ਹੈਗੇ। ਅਤੇ ਜਿਹੜੇ ਉਹ ਲੋਕ ਸਨ ਜਿਨ੍ਹਾਂ ਦਾ ਹਲਵਾ ਮਾਂਡਾ ਹੀ ਚੱਲਦਾ ਸੀ ਕਿ ਲੋਕ ਆ ਕੇ ਮੱਥੇ ਟੇਕਣ, ਅਤੇ ਜਦੋਂ ਸਿੱਖਾਂ ਨੇ ਕਿਸੇ ਨੇ ਮੱਥਾ ਨਹੀਂ ਟੇਕਿਆ, ਕਿਸੇ ਨੇ ਦਕਸ਼ਣਾ ਨਹੀਂ ਚੜ੍ਹਾਈ, ਅਤੇ ਉਹਨਾਂ ਨੂੰ ਲੱਗਾ ਕਿ ਉਹਨਾਂ ਦਾ ਜਿਹੜਾ ਸਾਰਾ ਕੁਝ ਜਾਂਦਾ ਲੱਗਾ, ਅਤੇ ਉੱਥੇ ਪੰਡਿਤ ਲਾਲ ਚੰਦ ਨੇ ਜਿਹੜਾ ਕਿ ਆਪਣੇ ਆਪ ਨੂੰ ਇਲਾਕੇ ਦਾ ਵਿਦਵਾਨ ਪੰਡਿਤ ਸਮਝਦਾ ਸੀ, ਉਹਨੇ ਫਿਰ ਕਿਹਾ ਵੀ ਇਹ ਤੁਸੀਂ ਕਹਿੰਦੇ ਆ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਅਤੇ ਸਾਡੇ ਤਾਂ ਜਿਹੜੇ ਇੱਥੇ ਕੁਰਕਸ਼ੇਤਰ ਹੋਇਆ ਜਿਨ੍ਹਾਂ ਨੇ ਐਡੀ ਵੱਡੀ ਮਹਾਂਭਾਰਤ ਦੀ ਜੰਗ ਲੜਾਈ ਅਤੇ ਜਿੱਤੀ, ਹੌਲਾ ਪਾਸਾ ਲੱਗਦਾ ਇਹ ਪਾਂਡਵਾਂ ਦਾ, ਉਹਨਾਂ ਨੇ ਜਿਤਾ ਦਿੱਤਾ ਭਾਰਿਆਂ ਨੂੰ ਹਰਾ ਦਿੱਤਾ, ਐਡੀ ਸਮਰੱਥਾ ਦੇ ਜਿਹੜੇ ਮਾਲਕ ਸੀਗੇ, ਅਤੇ ਉਹਨਾਂ ਦੇ ਵਰਗਾ ਨਾਂ ਰਖਾਇਆ ਹੋਇਆ, ਪਰ ਉਹ ਜਿਹੜਾ ਉਹਨਾਂ ਨੇ ਇਸੇ ਕੁਰਕਸ਼ੇਤਰ ਦੇ ਇਸ ਜੰਗ ਦੇ ਵਿੱਚ ਇੱਥੇ ਇਸ ਕੁਰਕਸ਼ੇਤਰ ਦੀ ਧਰਤੀ ਤੋਂ ਉਹਨੇ ਗੀਤਾ ਉਤਾਰੀ ਸੀਗੀ, ਅਤੇ ਤੁਸੀਂ ਇਸ ਕੁਰਕਸ਼ੇਤਰ ਦੀ ਧਰਤੀ 'ਤੇ ਗੀਤਾ ਦੇ ਕਿਤੇ ਅਰਥ ਕਰਕੇ ਸੁਣਾ ਦਿਓ। ਉਹ ਸਤਿਗੁਰ ਦੇ ਮੂਹਰੇ ਜਦੋਂ ਵੰਗਾਰ ਆ ਗਈ ਤਾਂ ਸਤਿਗੁਰ ਨੇ ਆਖਿਆ ਕਿ ਇਹ ਸਤਿਗੁਰ ਤਾਂ ਜਾਣ ਹੀ ਜਾਣਿਆ, ਉਹਦੀ ਸਮਰੱਥਾ ਸਮਝਦੇ ਕਿ ਇਹ ਬੰਦਾ ਸਾਹਮਣੇ ਛੋਟੀ ਉਮਰ ਦੇਖ ਕੇ, ਉਦੋਂ ਤੱਕ ਸਤਿਗੁਰ ਦੀ ਉਮਰ ਜਿਹੜੀ 7 ਸਾਲ ਦੀ ਹੋ ਚੁੱਕੀ ਆ, ਅਤੇ ਬਈ ਇਹ ਛੋਟੀ ਉਮਰ ਦੇਖ ਕੇ 7 ਸਾਲ ਦੀ ਉਮਰ ਦੇਖ ਕੇ ਆਪਣਾ ਲੋਕਾਂ ਦੇ ਵਿੱਚ ਆਪਣਾ ਪ੍ਰਭਾਵ ਪਾਉਣਾ ਚਾਹੁੰਦਾ ਹੈ ਅਤੇ ਗੁਰੂ ਘਰ ਦੇ ਉੱਤੇ ਕਿੰਤੂ ਖੜਾ ਕਰਨਾ ਚਾਹੁੰਦਾ ਹੈ ਤਾਂ ਕਿ ਗੁਰੂ ਘਰ ਨਾਲ ਲੋਕਾਂ ਨੂੰ ਜਿਹੜੇ ਜੋੜਿਆਂ ਨੂੰ ਤੋੜਿਆ ਜਾ ਸਕੇ। ਸੋ ਇਹਦਾ ਜਿਹੜਾ ਹੰਕਾਰ ਵੀ ਨਿਵਰਤ ਕਰਨਾ ਚਾਹੀਦਾ ਅਤੇ ਜਿਹੜੇ ਸ਼ੰਕੇ ਗੁਰੂ ਘਰ ਪਾ ਰਿਹਾ ਇਹ ਵੀ ਦੂਰ ਕਰਨੇ ਚਾਹੀਦੇ। ਉਹਨੂੰ ਲਾਲ ਚੰਦ ਨੂੰ ਸੱਦਿਆ, ਲਾਲ ਚੰਦ ਜੀ ਵੀ
ਤੇ ਸਤਿਗੁਰੂ ਨੇ ਆਖਿਆ ਜੀ ਅਸੀਂ ਕਰ ਦਿੱਤੇ ਫਿਰ ਵੀ ਤੂੰ ਟੁੱਚਰ ਡਾਉਣੀ ਆ, ਕਿਉਂਕਿ ਤੈਨੂੰ ਇਹ ਤੈਨੂੰ ਗੀਤਾ ਦੇ ਅਰਥਾਂ ਦਾ ਕੋਈ ਮਤਲਬ ਨਹੀਂ ਹੈਗਾ, ਤੂੰ ਸਮਝਦਾ ਹੈ ਗੀਤਾ ਦੇ ਅਰਥ, ਤੂੰ ਜਾਣਦਾ ਤੂੰ ਇਹ ਗੱਲ ਸਮਝਦਾ ਹੈ ਕਿ ਤੂੰ ਬਹੁਤ ਵਧੀਆ ਅਰਥ ਕਰ ਸਕਦਾ, ਤੈਨੂੰ ਗੀਤਾ ਦੇ ਅਰਥਾਂ ਦਾ ਕੋਈ ਮਤਲਬ ਨਹੀਂ, ਤੂੰ ਤਾਂ ਇੱਕ ਟੁੱਚਰ ਡਾ ਰਿਹਾ ਹੈਗਾ ਗੁਰੂ ਘਰ ਦੇ ਕਿੰਤੂ ਕਰਨ ਦੀ ਗੱਲ। ਇਸ ਕਰਕੇ ਤੂੰ ਜੇ ਅਸੀਂ ਅਰਥ ਕਰ ਵੀ ਦਿੱਤੇ ਫਿਰ ਤੂੰ ਇਹ ਕਹਿਣਾ ਕਿ ਗੁਰੂ ਘਰ 'ਚ ਜੰਮੇ ਪਲੇ ਆ, ਛੋਟੀ ਉਮਰ 'ਚ ਲੈ ਕੇ ਸੰਸਕ੍ਰਿਤ ਦੀ ਵਿੱਦਿਆ ਲੈ ਲਈ ਹੋਊਗੀ, ਅਰਥ ਸਿੱਖ ਲਿਆ ਹੋਣਗੇ ਕਰ ਦਿੱਤੇ, ਤੈਨੂੰ ਜਿਹੜੀ ਆਤਮਕ ਅਧਿਆਤਮਕ ਉੱਚਤਾ ਦੀ ਗੱਲ ਉਹਦੀ ਸਮਝ ਨਹੀਂ ਆਉਣੀ। ਅਤੇ ਅਸੀਂ ਵੀ ਇਹ ਗੱਲ ਤੈਨੂੰ ਸਮਝਾ ਦੇਣਾ ਚਾਹੁੰਦੇ ਹਾਂ ਕਿ ਕੋਈ ਬੋਲੀ ਜਿਹੜੀ ਹਜ਼ਾਰਾਂ ਸਾਲ ਪਹਿਲਾਂ ਬੋਲੀ ਜਾਂਦੀ ਹੋਵੇ, ਜਿਹੜੀ ਅੱਜ ਲੋਕਾਂ 'ਚ ਬੋਲੀ ਨਾ ਜਾ ਸਕਦੀ ਹੋਵੇ, ਕਿਉਂਕਿ ਲੋਕ ਉਦੋਂ ਪੰਜਾਬੀ ਬੋਲਦੇ, ਪਹਿਲਾਂ ਪਾਲੀ ਬੋਲਣਾ ਸ਼ੁਰੂ ਕੀਤੀ, ਪੰਜਾਬੀ ਬੋਲਣੀ ਸ਼ੁਰੂ ਕੀਤੀ, ਗੁਰੂ ਸਾਹਿਬ ਦੇ ਵੇਲੇ ਗੁਰਮੁਖੀ ਚੱਲ ਰਹੀ ਸੀ, ਪੰਜਾਬੀ ਚੱਲ ਰਹੀ ਸੀ, ਹਿੰਦੀ ਚੱਲ ਰਹੀ ਸੀ, ਬ੍ਰਿਜ ਭਾਸ਼ਾ ਚੱਲ ਰਹੀ ਸੀ, ਅਤੇ ਬੁੱਧ ਵੇਲੇ ਪਾਲੀ ਚੱਲਦੀ ਸੀ, ਸੰਸਕ੍ਰਿਤ ਤਾਂ ਬਹੁਤ ਪਹਿਲਾਂ ਦੀ ਆਮ ਲੋਕਾਂ 'ਚ ਨਹੀਂ ਸੀ ਬੋਲੀ ਜਾਂਦੀ। ਜਿਹੜੀ ਲੋਕ ਬੋਲਾਂ 'ਚ ਲੋਕੀ ਬੋਲੀ ਨਹੀਂ ਆਉਂਦੀ, ਉਹਦਾ ਕਿਤੇ ਘੋਟਾ ਲਾ ਕੇ, ਉਹਦੀ ਕਿਤੇ ਗੱਲ ਕਰਕੇ ਤੁਸੀਂ ਜੇ ਉਹਦੇ ਕੋਈ ਸ਼ਬਦ, ਕੋਈ ਸਲੋਕ, ਕੋਈ ਅਰਥ ਪੜ੍ਹਦੇ, ਤਾਂ ਇਹਦਾ ਮਤਲਬ ਇਹ ਨਹੀਂ ਕਿ ਬੰਦਾ ਜਿਹੜਾ ਬਹੁਤ ਵੱਡਾ ਅਧਿਆਤਮਿਕ ਉਚਤਾਲਾ ਹੋ ਗਿਆ ਅਤੇ ਘੋਟਾ ਹੋ ਗਿਆ। ਅਸੀਂ ਉਸ ਗੱਲ ਨੂੰ ਬੜਾ ਤਵੱਜੋ ਦਿੰਦੇ ਵੀ ਨਹੀਂ, ਪਰ ਜੇ ਅਸੀਂ ਅਰਥ ਕਰ ਵੀ ਦਿੱਤੇ ਤਾਂ ਤੈਨੂੰ ਫਿਰ ਵੀ ਟੁੱਚਰ ਰਹਿਣੀ ਆ ਕਿ ਗੁਰੂ ਘਰ 'ਚ ਰਹਿ ਆ ਅਤੇ ਇਹਨਾਂ ਅਰਥ ਸਿੱਖ ਲਿਆ, ਹੁਣ ਇਹ ਬੋਲ ਦਿੱਤੇ, ਤੂੰ ਇੱਦਾਂ ਕਰ। ਉਹਨਾਂ ਕਿਹਾ ਵੀ ਸਤਿਗੁਰੂ ਜੀ ਤੁਸੀਂ ਤਾਂ ਹੁਣ ਇੱਕ ਤਰ੍ਹਾਂ ਦਾ ਬੋਲੀ ਦੇ ਉੱਤੇ ਕਿੰਤੂ ਕਰਕੇ ਵੀ ਬੋਲੀ ਮਰੀ ਹੋਈ ਬੋਲੀ ਪੁਰਾਣੀ ਬੋਲੀ ਆ, ਅਤੇ ਇਹਦੇ ਉੱਤੇ ਤੁਸੀਂ ਕਿੰਤੂ ਕਰਕੇ ਪੜਦਾ ਪਾਉਣ ਦੀ ਗੱਲ ਕਰ ਰਹੇ। ਮੇਰਾ ਸਵਾਲ ਇਹ ਆ ਵੀ ਅਰਥ ਕਰੋ, ਸਤਿਗੁਰੂ ਕਹਿੰਦੇ ਤੂੰ ਗੁਰੂ ਦੀ ਸਮਰੱਥਾ ਹੀ ਦੇਖਣੀ ਨਾ, ਗੁਰੂ ਨਾਨਕ ਦੇ ਦਰ ਦੀ ਸਮਰੱਥਾ ਦੇਖਣੀ ਆ, ਤੂੰ ਗੁਰੂ ਨਾਨਕ ਦੇ ਘਰ ਦੇ ਉੱਤੇ ਕਿੰਤੂ, ਅਤੇ ਜੇ ਗੁਰੂ ਨਾਨਕ ਦੀ ਸਮਰੱਥਾ ਦੇਖਣੀ ਆ, ਗੁਰੂ ਨਾਨਕ ਦੀ ਜੋਤ ਦੀ ਸਮਰੱਥਾ ਦੇਖਣੀ ਆ, ਗੁਰੂ ਦੀ ਸਮਰੱਥਾ ਦੇਖਣੀ ਆ, ਫਿਰ ਇੱਦਾਂ ਕਰ, ਫਿਰ ਚੰਗੀ ਤਰ੍ਹਾਂ ਦੇਖ, ਫਿਰ ਤੂੰ ਇੱਦਾਂ ਕਰ, ਆਪ ਬੰਦਾ ਲੈ ਕੇ ਆ ਜਿਹਨੇ ਬੋਲੀ ਨਾ ਪੜ੍ਹੀ ਹੋਵੇ ਨਾ ਸੁਣੀ ਹੋਵੇ, ਅਤੇ ਉਹ ਬੰਦਾ ਜਦੋਂ ਤੂੰ ਫੜ ਕੇ ਲਿਆਏਗਾ ਅਤੇ ਲਿਆ, ਉਹ ਮੂਰਖ ਵੀ ਅਰਥ ਕਰ ਦੇਣਗੇ ਗੁਰੂ ਨਾਨਕ ਦੇ ਘਰ ਦੀ ਸਮਰੱਥਾ ਲੈ, ਅਤੇ ਉਹ ਆਪਣੇ ਇਲਾਕੇ 'ਚੋਂ ਜਾਣਦਾ ਸੀਗਾ, ਇਲਾਕੇ ਦਾ ਸੀ, ਪੇਤੀ ਸੀ, ਉੱਥੋਂ ਹੀ ਕੁਰਖੇਤਰ ਦੇ ਆਲੇ ਦੁਆਲੇ ਜਾ ਕੇ ਛੱਜੂ ਝੀਵਰ ਨੂੰ ਲੈ ਕੇ ਆ ਗਿਆ, ਜਿਹੜਾ ਉਹਨੂੰ ਪਤਾ ਸੀ ਇਹ ਬਹੁਤ ਚੰਗੀ ਤਰ੍ਹਾਂ ਸੁਣ ਵੀ ਨਹੀਂ ਸਕਦਾ, ਬਹੁਤ ਚੰਗੀ ਤਰ੍ਹਾਂ ਬੋਲ ਵੀ ਨਹੀਂ ਸਕਦਾ, ਗੂੰਗੇ ਇੱਕ ਤਰ੍ਹਾਂ ਦੀ ਗੱਲ ਸੀਗੀ, ਔਰ ਇਹ ਅਨਪੜ੍ਹ ਆ, ਇਹਨੇ ਬੋਲੀ ਸੰਸਕ੍ਰਿਤੀ ਜਾਣੀ ਨੂੰ ਤਾਂ ਇਹੀ ਬੋਲੀ ਨਹੀਂ ਬੋਲਣੀ ਆਉਂਦੀ, ਜਦੋਂ ਸਾਹਮਣੇ ਸਤਿਗੁਰ ਦੇ ਲੈ ਕੇ, ਸਤਿਗੁਰੂ ਜੀ ਇਹ ਤੋਂ ਕਰਕੇ ਦਿਖਾਓ ਫਿਰ ਜੀ, ਗੁਰੂ ਨਾਨਕ ਦੀ ਸਮਰੱਥਾ ਤੁਸੀਂ ਦਿਖਾਉਣੀ ਚਾਹੁੰਦੇ, ਤੁਸੀਂ ਕਹਿਣਾ ਚਾਹੁੰਦੇ ਹਾਂ, ਅਤੇ ਇਹ ਤੋਂ ਅਰਥ ਕਰਾਓ ਫਿਰ, ਯਾਨੀ ਕਿ ਆਪਣੇ ਵੱਲੋਂ ਉਹਨੇ ਹੋਰ ਇੱਕ ਚਲਾਕੀ ਖੇਡ ਲਈ ਕਿ ਗੂੰਗਾ ਅਤੇ ਬੋਲਾ ਬੰਦਾ ਸਾਹਮਣੇ ਖੜਾ ਕਰ ਦਿੱਤਾ ਜਾਵੇ, ਅਨਪੜ੍ਹ ਤਾਂ ਹੈ ਹੀ ਹੈ ਜਿਹਨੂੰ ਅਰਥਾਂ ਦਾ ਨਹੀਂ ਪਤਾ, ਅਤੇ ਗੂੰਗਾ ਜਿਹੜਾ ਬੋਲ ਹੀ ਨਹੀਂ ਸਕਦਾ, ਸਤਿਗੁਰੂ ਕੀ ਕਰਨਗੇ, ਅਤੇ ਸਤਿਗੁਰੂ ਦੇ ਪੰਡਿਤ ਲਾਲ ਚੰਦ ਵੱਲ ਦੇਖ ਕੇ ਮੁਸ਼ਕਰਾਏ, ਉਹਦੇ ਨਾਲ ਮੁਸ਼ਕਰਾ ਕੇ ਸਤਿਗੁਰੂ ਦੇ ਹੱਥੇ ਜਿਹੜੀ ਸੋਟੀ ਫੜੀ ਹੁੰਦੀ ਸੀ ਤੁਰਨ ਆਮ ਤੌਰ 'ਤੇ ਰੱਖਦੇ ਹੁੰਦੇ ਸੀ ਕੋਲ, ਅਤੇ ਜਿਹੜੀ ਸਤਿਗੁਰੂ ਆਪਣੇ ਕੋਲ ਸੋਟੀ ਰੱਖਦੇ ਹੁੰਦੇ ਸੀ, ਸਤਿਗੁਰੂ ਨੇ ਸੋਟੀ ਜਿਹੜੀ ਸੀ ਉਹਦੇ ਉੱਤੇ ਛੱਜੂ ਦੇ ਝੀਵਰ ਦੇ ਸਿਰ 'ਤੇ ਰੱਖਤੀ। ਉਹ ਕਹਿੰਦੇ ਵੀ ਇਹ ਤਾਂ ਸਿਰ ਦੇ ਉੱਤੇ ਗੁਰੂ ਨਾਨਕ ਦੇ ਘਰ ਦੀ ਇੰਨੀ ਬਖਸ਼ਿਸ਼ ਹੈ, ਇਹ ਸੋਟੀ ਸਾਨੂੰ ਗੁਰੂ ਹਰਿਰਾਏ ਸਾਹਿਬ ਤੋਂ ਮਿਲੀ ਵਿਰਸੇ ਦੇ ਵਿੱਚ, ਇਹ ਗੁਰੂ ਨਾਨਕ ਦੀ ਇੰਨੀ ਬਖਸ਼ਿਸ਼ ਹੈ ਕਿ ਗੁਰੂ ਘਰ ਦੀ ਤਾਂ ਜਿਹੜੀ ਡੰਗੋਰੀ ਹੈ, ਗੁਰੂ ਘਰ ਦਾ ਤਾਂ ਜਿਹੜੀ ਸੋਟੀ ਹੈ, ਗੁਰੂ ਘਰ ਦਾ ਜਿਹੜਾ ਇਹ ਕਿਸੇ ਨੂੰ ਲੱਗ ਜਾਏ ਉਹਦਾ ਵੀ ਪਾਰ ਉਤਾਰਾ ਹੋ ਸਕਦਾ। ਲਓ ਜੀ ਸਿਰ ਹੱਥ ਵੀ ਨਹੀਂ ਲਾਉਂਦੇ, ਤੁਸੀਂ ਕਹੋਗੇ ਸ਼ਾਇਦ ਕੋਈ ਗੱਲ ਕਰ ਦਿੱਤੀ, ਅਤੇ ਉਹਦੇ ਸਿਰ 'ਤੇ ਜਦੋਂ ਸੋਟੀ ਰੱਖੀ ਅਤੇ ਛੱਜੂ ਝੀਵਰ ਨੂੰ ਜਿਹੜੇ ਜਿਹੜੇ ਸਵਾਲ ਪੁੱਛੀ ਗਿਆ ਪੰਡਿਤ ਲਾਲ ਚੰਦ, ਉਹ ਉਹਨਾਂ ਦੇ ਇੱਦਾਂ ਜਵਾਬ ਦਿੰਦਾ ਰਿਹਾ ਕਿ ਜਿਵੇਂ ਪਤਾ ਨਹੀਂ ਕਿੰਨੇ ਜਨਮਾਂ ਦੇ ਯਾਦ ਕੀਤੇ ਹੁੰਦੇ ਆ। ਅਤੇ ਫਿਰ ਪੰਡਿਤ ਲਾਲ ਚੰਦ ਨੇ ਆਲੇ ਦੁਆਲੇ ਲੋਕ ਇਕੱਠੇ ਕੀਤੇ ਸੀ, ਤਮਾਸ਼ਾ ਬਣਾਉਣ ਦੇ ਲਈ ਇਕੱਠੇ ਕੀਤੇ ਸੀ, ਬਹੁਤ ਵੱਡੇ ਪੰਡਿਤ ਸਾਰੇ ਸਤਿਗੁਰੂ ਦੇ ਚਰਨੀ ਪੈ ਗਏ, ਅਤੇ ਲਾਲ ਚੰਦ ਉਸ ਵੇਲੇ ਸਤਿਗੁਰੂ ਦੇ ਚਰਨੀ ਪਿਆ, ਸਤਿਗੁਰੂ ਨੂੰ ਕਹਿੰਦਾ ਵੀ ਮੇਰੇ ਕੋਲ ਗਲਤੀ ਹੋ ਗਈ, ਸਤਿਗੁਰੂ ਜੀ ਤੁਸੀਂ ਗੁਰੂ ਨਾਨਕ ਦੀ ਸਮਰੱਥ ਜੋ ਤੋਂ ਮੇਰਾ ਵੀ ਪਾਰ ਉਤਾਰਾ ਕਰ ਦਿਓ। ਸਤਿਗੁਰੂ ਕੋਲੋਂ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਤੋਂ ਚਰਨ ਪਾਉਣ ਲਈ, ਉਦੋਂ ਤੋਂ ਲੈ ਕੇ ਗੁਰੂ ਘਰ 'ਚ ਹੀ ਰਿਹਾ, ਅਤੇ ਬਾਅਦ 'ਚ ਇਤਿਹਾਸ ਜ਼ਿਕਰ ਕਰਦਾ ਕਿ ਚਮਕੌਰ ਦੀ ਗੜੀ ਜਿਹੜੇ 40 ਸਿੰਘ ਸ਼ਹੀਦ ਹੋਏ ਸੀਗੇ, ਬੜੀ ਵੱਡੀ ਉਮਰ ਦੇ ਵਿੱਚ, ਇਹਨੇ ਬਾਅਦ 'ਚ ਇਹਨੇ 1699 'ਚ ਆ ਕੇ, ਇਹ ਜਿਹੜਾ ਸਾਕਾ 1664 ਦਾ, 1699 'ਚ ਆ ਕੇ ਇਹਨੇ ਬਾਅਦ 'ਚ ਉਦੋਂ ਤਕਰੀਬਨ ਸਮਝ ਲਓ ਵੀ 30-35 ਸਾਲ ਦਾ ਸਮਾਂ ਬਣਦਾ ਹੈ, 35 ਸਾਲ ਉਮਰ 'ਚ ਬਾਅਦ 'ਚ ਆ ਕੇ ਇਹਨੇ ਗੁਰੂ ਘਰ ਦੇ ਵਿੱਚ ਨਾਲ ਹੀ ਦਾ 35 ਸਾਲ, 1699 'ਚ ਇਹਨੇ ਅੰਮ੍ਰਿਤ ਛਕ ਲਿਆ, ਅਤੇ ਉਸ ਸਾਕੇ ਤੋਂ ਤਕਰੀਬਨ 40 ਕੁ ਸਾਲ ਬਾਅਦ 'ਚ ਇਹ ਚਮਕੌਰ ਦੀ ਗੜੀ 'ਚ ਸ਼ਹੀਦ ਵੀ ਹੋਇਆ। ਚਮਕੌਰ ਦੀ ਗੜੀ ਸ਼ਹੀਦਾਂ 'ਚ ਲਾਲ ਸਿੰਘ ਦਾ ਜ਼ਿਕਰ ਆਉਂਦਾ, ਅਤੇ ਉਹ ਇਤਿਹਾਸਕਾਰ ਕਹਿੰਦੇ ਵੀ ਇਹੀ ਪੰਡਿਤ ਲਾਲ ਚੰਦ ਸੀਗਾ, ਉਦੋਂ ਛੋਟੀ ਉਮਰ ਸੀਗੀ ਪਰ ਵੱਡੀ ਉਮਰ 'ਚ ਜਾ ਕੇ ਫਿਰ ਸ਼ਹੀਦ ਪਿਆ। ਦੇਖੋ ਜੀ, ਪਹਿਲਾਂ ਜਦੋਂ ਹੰਕਾਰ ਕੀਤਾ ਅਤੇ ਗੁਰੂ ਸਾਹਿਬ ਤੋਂ ਬਖਸ਼ਿਸ਼ ਨਹੀਂ ਲੈ ਸਕਿਆ, ਸਗੋਂ ਮਹਾਰਾਜ ਦੇ ਜਿਹੜਾ ਕਿਰਪਾ ਰੂਪੀ ਲੈਣੀ ਸੀ ਸ਼ਰਧਾ ਫਲ ਉਹ ਨਹੀਂ ਲੈ ਸਕਿਆ, ਪਰ ਜਦੋਂ ਸ਼ਰਧਾ ਰੱਖੀ ਗੁਰੂ 'ਤੇ ਅਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਮੁੜ ਕੇ ਆਪਣੇ ਚਰਨਾਂ ਲਾ ਲਿਆ, ਅਤੇ ਸਾਨੂੰ ਹੰਕਾਰ ਛੱਡ ਕੇ ਗੁਰੂ ਦੇ ਲੜ ਲੱਗਣਾ ਚਾਹੀਦਾ। ਮਹਾਰਾਜ ਨੇ ਕਿਹਾ ਸੀ ਨਹਿ ਮਲੇਸ਼ ਕੋ ਦਰਸ਼ਨ ਦੇ ਹੈ, ਉਹ ਮਹਾਰਾਜ ਦੇਖੋ ਸੂਰ ਬੀਰ ਬਚਨ ਕੇ ਬਲੀ, ਜਿਹੜਾ ਮਹਾਰਾਜ ਬਚਨ ਕਰਦੇ ਹਨ ਉਹ ਪੂਰੇ ਹੁੰਦੇ ਹਨ ਅਤੇ ਹੁੰਦੇ ਰਹਿਣਗੇ ਅਤੇ ਹੁੰਦੇ ਆ, ਕਿਉਂਕਿ ਔਰੰਗਜ਼ੇਬ ਨੂੰ ਮਹਾਰਾਜ ਨੇ ਕਿਹਾ ਸੀ ਦਰਸ਼ਨ ਨਹੀਂ ਦੇਣੇ, ਅਤੇ ਰਾਣਾ ਜੀ ਜਿਗਰ ਆਉਂਦਾ ਵੀ ਜਦੋਂ ਮਹਾਰਾਜ ਸੱਚਖੰਡ ਜੋਤੀ ਜੋਤ ਸਮਾ ਗਏ ਅਤੇ ਉਦੋਂ
ਦਿੱਲੀ ਜਾ ਕੇ ਰਾਜਾ ਜੈ ਸਿੰਘ ਦੇ ਬੰਗਲੇ ਵਿੱਚ ਮਹਾਰਾਜ ਨੇ ਉਤਾਰਾ ਕੀਤਾ ਅਤੇ ਉੱਥੇ ਜਦੋਂ ਮਹਾਰਾਜ ਰਹੇ ਆ ਉੱਥੇ ਵੀ ਇੱਕ ਕੌਤਕ ਵਾਪਰਿਆ ਦੋ ਰਾਣੀਆਂ ਦੀ ਪਰ ਕੀਤੀ ਆ ਉਹਦਾ ਟੂਕ ਮਾਤਰ ਜਾਂ ਕਰਕੇ ਅਤੇ ਮੁੜ ਕੇ ਆਪਾਂ ਫਿਰ ਮਹਾਰਾਜ ਦੇ ਬਿਲਕੁਲ ਬਿਮਾਰੀ ਦਾ ਵਜ ਜਦੋਂ ਦੇਖੋ ਲੋਕਾਂ ਦਾ ਜਿਹੜਾ ਨਿਸ਼ਚਾ ਉਮਰ ਨਾਲ ਜੁੜਿਆ ਹੋਇਆ ਅੱਜ ਵੀ ਅੱਜ ਵੀ ਕੋਈ ਨਾ ਛੋਟੀ ਉਮਰ 'ਚ ਬੰਦਾ ਗੱਲ ਕਰੇ ਅਤੇ ਉਹ ਕਹਿੰਦਾ ਸਿਆਣੇ ਨੂੰ ਬੋਲਣ ਦਿਓ ਇਹ ਆਮ ਤੌਰ 'ਤੇ ਸਾਡੇ ਜਿਹੜਾ ਹਿੰਦੁਸਤਾਨੀ ਹੈਗਾ ਨਾ ਜਿਹੜਾ ਸਾਡਾ ਪੂਰੀ ਭਾਰਤੀ ਸੱਭਿਅਤਾ ਆ ਉਹਦੇ ਵਿੱਚ ਉਮਰ ਦੀ ਬੜੀ ਵੱਡੀ ਗੱਲ ਕਹੀ ਜਾਂਦੀ ਆ ਹਾਲੇ ਇਹਨਾਂ ਦੇਸ਼ਾਂ 'ਚ ਨਹੀਂ ਕਹੀ ਜਾਂਦੀ ਇਹਨਾਂ ਦੇਸ਼ ਹੁਣ ਤਾਂ ਵਲਾਤ ਇੱਦਾਂ ਦੇ ਹੋ ਗਏ ਆ ਸਮਾਂ ਇੱਦਾਂ ਦਾ ਬਣ ਗਿਆ ਸੱਭਿਆਚਾਰ ਇੱਦਾਂ ਦਾ ਬਣ ਗਿਆ ਅੱਗੇ ਕਹਿੰਦੇ ਹੁੰਦੇ ਸੀ ਆਪਾਂ ਪੰਜਾਬ ਜਦੋਂ ਬੈਠਦੇ ਭਾਰਤੀ ਸੱਭਿਅਤਾ ਵੀ ਘਰ 'ਚ ਸਿਆਣੇ ਬੰਦੇ ਨੂੰ ਪੁੱਛ ਲਓ ਜਾਣੀ ਉਮਰੋਂ ਵੱਡੇ ਨੂੰ ਕੋਈ ਗੱਲ ਕਰਨੀ ਆ ਅਤੇ ਉਸ ਨੇਕ ਸਲਾਹ ਦੇ ਦੂਗਾ ਅਤੇ ਹੁਣ ਕਲਚਰ ਹੀ ਕੁਛ ਇਹੋ ਜਿਹਾ ਬਣ ਗਿਆ ਹੁਣ ਕੋਈ ਕਿਤੇ ਪ੍ਰੋਗਰਾਮ ਵੀ ਬਣਾਉਂਦਾ ਕਹੀਦਾ ਵੀ ਘਰ 'ਚ ਨਿਆਣੇ ਨੂੰ ਪਹਿਲਾਂ ਪੁੱਛ ਲਓ ਵੀ ਇਹਨਾਂ ਕੋਲ ਵੀ ਸਮਾਂ ਹੈਗਾ ਕਿਹੜੀ ਹੈਗਾ ਇਹ ਨਹੀਂ ਮੈਂ ਕਹਿ ਰਿਹਾ ਕਿ ਉਮਰ ਦੀ ਗੱਲ ਜਿਹੜੀ ਆ ਭਾਰਤੀ ਸੱਭਿਅਤਾ 'ਚ ਬਹੁਤ ਕੀਤੀ ਜਾਂਦੀ ਸੀ ਉਹਦਾ ਕਾਰਨ ਹੈ ਪਿੱਛੇ ਸਾਡਾ ਸੱਭਿਆਚਾਰ ਬਣ ਚੁੱਕਾ ਸੀ ਕੋਈ ਰਿਸ਼ੀ ਮੁਨੀ ਬਹੁਤ ਲੰਬੀਆਂ ਲੰਬੀਆਂ ਉਮਰਾਂ ਵਾਲੇ ਹੁੰਦੇ ਸੀਗੇ ਅਤੇ ਕਿਹਾ ਜਾਂਦਾ ਸੀ ਇਹਨੇ ਜੀ ਉਹਦਾ ਗੁਣ ਹੀ ਇਹ ਹੁੰਦਾ ਸੀ ਜੀ ਘਰ ਛੱਡ ਕੇ ਚੱਲ ਗਿਆ ਸੀਗਾ ਇਹਨੇ ਜੰਗਲ 'ਚ ਬੈਠ ਕੇ ਇੰਨੇ ਵਰੇ ਤਪੱਸਿਆ ਕੀਤੀ ਲਗਾਤਾਰ ਜਾਂ ਕੋਈ ਜੋਗੀ ਬਣ ਗਿਆ ਸੀ ਸਵੇਰ ਪਰਬਤ 'ਤੇ ਜਾ ਕੇ ਇਹ ਜੀ ਇੰਨੇ ਲਗਾਤਾਰ ਤਪੱਸਿਆ ਕਰਦਾ ਰਿਹਾ ਇਹਦੀ ਗੱਲ ਸੁਣੋ ਸੋ ਉਮਰ ਦੀ ਜਿਹੜੀ ਗੱਲ ਸੀ ਬਹੁਤ ਵੱਡੀ ਸੀ ਅਤੇ ਉਮਰ ਦੀ ਵੱਡੀ ਗੱਲ ਕਰਕੇ ਜਿਹੜਾ ਸਵਾਲ ਸੀ ਇਹ ਕਦੀ ਗੁਰੂ ਨਾਨਕ ਸਾਹਿਬ ਦੇ ਮੇਰੇ ਵੀ ਪਿਆ ਸੀਗਾ ਜਦੋਂ ਗੁਰੂ ਨਾਨਕ ਸਾਹਿਬ ਸਵੇਰ ਪਰਬਤ 'ਤੇ ਗਏ ਨਾ ਅਤੇ ਉਦੋਂ ਵੱਡੀਆਂ ਵੱਡੀਆਂ ਉਮਰਾਂ ਵਾਲੇ ਜੋਗੀਆਂ ਨੇ ਗੁਰੂ ਨਾਨਕ ਸਾਹਿਬ ਦੇ ਆਲੇ ਦੁਆਲੇ ਬੈਠ ਕੇ ਕਿਹਾ ਵੀ ਛੋਟੀ ਜਿਹੀ ਉਮਰ ਦਾ ਬੰਦਾ ਸਾਡੇ ਕੋਲ ਜਾਣੀ ਕਿ ਉਹਨਾਂ ਦੀ ਨਿਗਾਹ 'ਚ ਤਾਂ ਗੁਰੂ ਨਾਨਕ ਸਾਹਿਬ ਨੂੰ ਉਦੋਂ ਸ਼ਬਦ ਵਰਤਦੇ ਆ ਉਦੋਂ ਜਿਹਨੇ ਅਜੇ ਸਾਧੂਪਣਾ ਸ਼ੁਰੂ ਕੀਤਾ ਹੋਵੇ ਕਿ ਛੋਟੀ ਜਿਹੀ ਉਮਰ ਦਾ ਬੱਚਾ ਛੋਟੀ ਜਿਹੀ ਉਮਰ ਦਾ ਬੰਦਾ ਛੋਟੀ ਜਿਹੀ ਉਮਰ ਦਾ ਉਦੋਂ ਮੈਂ ਜੋਗੀਆਂ ਦੇ ਅੰਦਾਜ਼ 'ਚ ਕਹਿ ਰਿਹਾ ਗੁਰੂ ਨਾਨਕ ਸਾਹਿਬ ਸਰਬ ਸਮਰੱਥ ਰੱਬ ਦਾ ਰੂਪ ਸਾਰਾ ਕੁਛ ਸਵੇਰ ਪਰਬਤ 'ਤੇ ਜਾਣਾ ਹੀ ਉਹਨਾਂ ਦਾ ਕਿ ਜੋਗੀ ਸਾਧਨਾ ਨਾਲ ਜਾ ਰਿਹਾ ਅਤੇ ਗੁਰੂ ਨਾਨਕ ਸਾਹਿਬ ਉੱਥੇ ਪਹੁੰਚ ਗਿਆ ਅਤੇ ਉਹਨਾਂ ਨੂੰ ਇਹ ਸੀ ਵੀ ਐਡੀ ਛੋਟੀ ਉਮਰ 'ਚ ਪਹੁੰਚ ਕਿੱਦਾਂ ਗਿਆ ਫਿਰ ਆਪਣੇ ਸਾਥੀਆਂ ਨਾਲ ਪਹੁੰਚ ਗਿਆ ਬਾਲਾ ਜੀ ਨਾਲ ਮਰਦਾਨਾ ਜੀ ਨਾਲ ਅਤੇ ਉਹ ਛੋਟੀ ਉਮਰ ਦਾ ਸਵਾਲ ਉਹ ਉੱਥੇ ਵੀ ਪਾਉਂਦੇ ਆ ਸਤਿਗੁਰ ਨੇ ਉਹਦਾ ਜ਼ਿਕਰ ਵੀ ਕੀਤਾ ਹੈ ਸਿੱਧ ਗੋਸ਼ ਦੇ ਵਿੱਚ ਭਾਈ ਗੁਰਦਾਸ ਨੇ ਜ਼ਿਕਰ ਕੀਤਾ ਉਹ ਗੁਰੂ ਨਾਨਕ ਨੂੰ ਬਾਲਾ ਕਹਿ ਕੇ ਬਾਲੇ ਕਹਿ ਕੇ ਸੰਬੋਧਨ ਕਰਦੇ ਛੋਟਾ ਕਹਿ ਛੋਟਾ ਬੱਚਾ ਕਹਿ ਕੇ ਸੰਬੋਧਨ ਕਰਦੇ ਆ ਜਾਂ ਉਦੋਂ ਕਹਿ ਕੇ ਸੰਬੋਧਨ ਹੁੰਦੇ ਆ ਕਿ ਅਸੀਂ ਵੱਡੀਆਂ ਉਹਨਾਂ ਨੂੰ ਵੱਡੀਆਂ ਉਮਰਾਂ ਦਾ ਹੰਕਾਰ ਸੀਗਾ ਸੋ ਹਿੰਦੁਸਤਾਨੀ ਸੱਭਿਅਤਾ 'ਚ ਵੱਡੀ ਉਮਰ ਦੀ ਗੱਲ ਹੰਕਾਰ ਚੱਲਦਾ ਚੱਲਦਾ ਅਤੇ ਲੋਕਾਂ ਦੇ ਮਨ 'ਚ ਗੱਲ ਬੈਠ ਗਈ ਕਿ ਜੇ ਕੋਈ ਪ੍ਰਾਪਤੀ ਹੋਣੀ ਆ ਤਾਂ ਵੱਡੀ ਉਮਰ ਨਾਲ ਹੀ ਹੋਣੀ ਆ ਪਰ ਜਦੋਂ ਛੋਟੀ ਜਿਹੀ ਉਮਰ ਦੇ ਵਿੱਚ 7 ਸਾਲ ਦੀ ਉਮਰ ਹੈ ਹੁਣ ਅਤੇ 7 ਸਾਲ ਦੀ ਉਮਰ ਦੇ ਵਿੱਚ ਜਦੋਂ ਗੁਰੂ ਸਾਹਿਬ ਦਿੱਲੀ ਪਹੁੰਚਦੇ ਨੇ ਗੁਰੂ ਨਾਨਕ ਦੀ ਜੋਤ ਦੇ ਉੱਤੇ ਤਾਂ ਵੱਡੀਆਂ ਵੱਡੀਆਂ ਉਮਰਾਂ ਵਾਲੇ ਲੋਕ ਆ ਕੇ ਡੰਡੌਤ ਕਰ ਰਹੇ ਨੇ ਨਤਮਸਤਕ ਹੋ ਰਹੇ ਨੇ ਸ਼ਰਧਾ ਦੇ ਨਾਲ ਉਹਨਾਂ ਦੇ ਮਨਾਂ ਦੀਆਂ ਮੁਰਾਦਾਂ ਪੂਰੀਆਂ ਹੋ ਰਹੀਆਂ ਅਤੇ ਇੱਕ ਸ਼ੰਕਾ ਪੈਦਾ ਜਦੋਂ ਰਾਜਾ ਜੈ ਸਿੰਘ ਦੇ ਬੰਗਲੇ 'ਚ ਪਹੁੰਚੇ ਉੱਥੇ ਉਹਦੀ ਰਾਣੀ ਦੇ ਵੀ ਮਨ 'ਚ ਉਹ ਜਿਹੜੇ ਉਹਦੇ ਨੇੜੇ ਆਲੇ ਦੁਆਲੇ ਸੀ ਸੇਵਾਦਾਰ ਉਹਨਾਂ ਦੇ ਮਨ 'ਚ ਵੀ ਪਾਤਾ ਕਿ ਛੋਟਾ ਜਿਹਾ ਬੱਚਾ ਆ ਤੁਸੀਂ ਐਡਾ ਮਾਣ ਦੇ ਕੇ ਕੀਰਤਪੁਰ ਤੋਂ ਲੈ ਕੇ ਆਏ ਹਾਂ ਇਹ ਇਸ ਮਾਣ ਦੇ ਹੱਕਦਾਰ ਵੀ ਬੱਚਾ ਹੈਗਾ ਕਿ ਉੱਡੀ ਸਮਰੱਥਾ ਹੈ ਗੁਰੂ ਨਾਨਕ ਦੀ ਜੋਤ ਦੀ ਜਿਹੜੇ ਗੁਣ ਸੁਣੇ ਆ ਗੁਰੂ ਨਾਨਕ ਦੀ ਜੋਤ ਦੀ ਉੱਡੀ ਗੱਲ ਹੈ ਵੀ ਆ ਅਤੇ ਰਾਣੀ ਨੇ ਮਨ 'ਚ ਆਇਆ ਵੀ ਜੇ ਤਾਂ ਨਾ ਮੇਰੀ ਪਰਖ ਕਰ ਲਈ ਉਹਨਾਂ ਨੇ ਅਤੇ ਉਹ ਆਪਣੇ ਗੋਲੀਆਂ ਦੀ ਗੋਲੀਆਂ ਨੇ ਉਹਨੇ ਰਾਣੀ ਵਾਲੇ ਕੱਪੜੇ ਪਾ ਤੇ ਆਪ ਗੋਲੀਆਂ ਵਾਲੇ ਕੱਪੜੇ ਪਾ ਲਏ ਅਤੇ ਆਚੀ ਦਾ ਜ਼ਿਕਰ ਕੀਤਾ ਜਾਂਦਾ ਕਿ ਮੈਂ ਸੱਕ ਜਾ ਮੈਨੂੰ ਆਪ ਪਛਾਣਨਗੇ ਅਤੇ ਦੂਜੀ ਗੱਲ ਹੈ ਕਿ ਮੇਰੀ ਝੋਲੀ 'ਚ ਵਾ ਕੇ ਬੈਠ ਜਾਂਦੀ ਸੋ ਦੋਨੇ ਗੱਲਾਂ ਜਿਹੜੀਆਂ ਸਤਿਗੁਰ ਨੇ ਜਦੋਂ ਉੱਥੇ ਗਏ ਉਹਨਾਂ ਨੂੰ ਮਿਲਣ ਲਈ ਸਤਿਗੁਰ ਨੇ ਉਹਦੇ ਜਿਹੜੇ ਮਨ ਦੇ ਸ਼ੰਕੇ ਸੀ ਦੂਰ ਕੀਤੇ ਸਤਿਗੁਰ ਨੇ ਜ਼ਿਕਰ ਕੀਤਾ ਗਿਆ ਕਿ ਗੋਲੀਆਂ ਜਦੋਂ ਆਈ ਗਈਆਂ ਰਾਣੀਆਂ ਬਣ ਕੇ ਤੁਹਾਨੂੰ ਕਿਹਾ ਵੀ ਗੋਲੀ ਗੋਲੀ ਸਤਿਗੁਰ ਨੇ ਸ਼ਬਦ ਵਰਤੇ ਰਾਣੀ ਲਈ ਫਿਰ ਸ਼ਬਦ ਜਿਹੜੀ ਗੋਲੀ ਦੇ ਤੌਰ 'ਤੇ ਆਈ ਸੀਗੀ ਉਹਦੀ ਰਾਣੀ ਸ਼ਬਦ ਵਰਤੇ ਅਤੇ ਸਤਿਗੁਰ ਨੇ ਕਿਹਾ ਵੀ ਤੇਰੀ ਮੁਰਾਦ ਹੀ ਸੀ ਵੀ ਛੋਟੀ ਉਮਰ ਸਾਡੀ ਤੂੰ ਮਾਵਾਂ ਸਮਾਨ ਆ ਸਾਡੀ ਉਮਰ ਦੇ ਹਿਸਾਬ ਨਾਲ ਤੇਰੀ ਗੋਦੀ 'ਚ ਬਹਿੰਦੇ ਸੋ ਕਦੀ ਇਹ ਬਾਅਦ 'ਚ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਜਿਹੜੀ ਪਿਰਤ ਪਾਈ ਇਹ ਬਾਅਦ 'ਚ ਗੁਰੂ ਗੋਬਿੰਦ ਸਿੰਘ ਨੇ ਨਿਭਾਈ ਬਾਅਦ 'ਚ ਪਿਰਤੇ ਇਹੋ ਜਿਹਾ ਪਟਨਾ ਦੇ ਪਟਨਾ ਸਾਹਿਬ ਦੇ ਵਿੱਚ ਵੀ ਇਹੋ ਜਿਹਾ ਗੁਰੂ ਸਾਹਿਬ ਨਾਲ ਵੀ ਜਦੋਂ ਗੋਬਿੰਦ ਰਾਏ ਸੀ ਉਹ ਛੋਟੀ ਉਮਰ 'ਚ ਉਹਨਾਂ ਨਾਲ ਵੀ ਕੌਤਕ ਵਰਤਦਾ ਸੀ ਸੋ ਸਤਿਗੁਰ ਦੀ ਛੋਟੀ ਉਮਰ ਕਰਕੇ ਪਰਖਾਂ ਦੀਆਂ ਗੱਲਾਂ ਜਿਹੜੀਆਂ ਸ਼ੁਰੂ ਹੁੰਦੀਆਂ ਸੀ ਸਤਿਗੁਰ ਨੇ ਉਹ ਸਾਰੀਆਂ ਦੇ ਸਾਰੀਆਂ ਜੋਤ ਗੁਰੂ ਨਾਨਕ ਦੀ ਹੈ ਸਾਰੀਆਂ ਸਾਰੀਆਂ ਪਰਖਾਂ ਜਿਹੜੀਆਂ ਪਾਰ ਕੀਤੀਆਂ ਕਿਉਂਕਿ ਸਤਿਗੁਰ ਅੰਤਰਜਾਮੀ ਨੇ ਜੋ ਜੋ ਦਿਸੈ ਸੋ ਸੋ ਰੋਗੀ ਰੋਗ ਰਹਿਤ ਮੇਰਾ ਸਤਿਗੁਰ ਜੋਗੀ ਕਿਉਂਕਿ ਇੱਕ ਰੋਗ ਤੋਂ ਰਹਿਤ ਸਤਿਗੁਰੂ ਹੀ ਹਨ ਗੁਰ ਪਰਮੇਸ਼ਰ ਇੱਕੋ ਜਾਣ ਕਿਉਂ ਗੁਰੂ ਅਤੇ ਪਰਮੇਸ਼ਰ ਮਹਾਰਾਜ ਦੀ ਪੰਕਤੀ ਬਾਣੀ 'ਚ ਆਉਂਦਾ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ ਸਿਰਫ ਦੋ ਨਹੀਂ ਭੁੱਲਦੇ ਇੱਕ ਗੁਰੂ ਅਤੇ ਕਰਤਾਰ ਬਾਕੀ ਸਭ ਅਸੀਂ ਜੀ ਭੁੱਲਣ ਵਿੱਚ ਆਉਂਦੇ ਹਾਂ ਉਸ ਟਾਈਮ ਦਿੱਲੀ ਚੇਚਕ ਦੀ ਬਿਮਾਰੀ ਨਾਲ ਬੜਾ ਗ੍ਰਸੀ ਹੋਈ ਸੀ ਸਭ ਬੰਨੇ ਹਾਹਾਕਾਰ ਮੱਚ ਰਹੀ ਸੀ ਮਹਾਰਾਜ ਜਗਤ ਚਲੰਦਾ ਰੱਖ ਲੈ ਆਪਣੀ ਕਿਰਪਾ ਧਾਰ ਕਿਉਂਕਿ ਮਹਾਰਾਜ ਦਾ ਜਿੱਥੇ ਜਿੱਥੇ ਵੀ ਮਹਾਰਾਜ ਗਏ ਆ ਮਹਾਰਾਜ ਦੇ ਜਾਣ ਦਾ ਕਾਰਨ ਸੀ ਕਾਰਨ ਬਣਦਾ ਰਿਹਾ ਕਿਉਂਕਿ ਮਹਾਰਾਜ ਆਏ ਇਸੇ ਕਾਰਨ ਸੰਸਾਰ ਵਿੱਚ
ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ। ਕਿਉਂਕਿ ਮਹਾਰਾਜ ਪ੍ਰਗਟੇ ਹੀ ਤਾਂ ਆਏ ਨੇ, ਇਹ ਜਿਹੜੀ ਚੀਜ਼ ਪ੍ਰਗਟੀ ਹੁੰਦੀ ਸਤਿਗੁਰੂ। ਇਹ ਸਿੱਖ ਪੰਥ ਵਿੱਚ ਬੜੇ ਤਿੰਨ ਚਾਰ ਸ਼ਬਦ ਬਹੁਤ ਮਹੱਤਵਪੂਰਨ ਨੇ, ਇੱਕ ਸਤਿਗੁਰ ਨਾਨਕ ਪ੍ਰਗਟਿਆ, ਇੱਕ ਖਾਲਸਾ ਪ੍ਰਗਟਿਓ ਪਰਮਾਤਮ ਕੀ ਮੌਜ, ਅਤੇ ਦੂਸਰੀ ਗੱਲ ਅਸੀਂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਗਟ ਗੁਰਾਂ ਕੀ ਦੇਹ ਕਹਿੰਦੇ ਹਾਂ। ਜਿਹੜੀ ਚੀਜ਼ ਪ੍ਰਗਟ ਹੁੰਦੀ ਆ ਜੰਮਦੀ ਨਹੀਂ, ਉਹ ਕਦੇ ਖਤਮ ਨਹੀਂ ਹੁੰਦੀ ਅਤੇ ਨਾ ਹੋਣੀ ਆ, ਇਹ ਸਦਾ ਸਦਾ ਰਹਿਣੀ ਆ। ਜਦੋਂ ਮਹਾਰਾਜ ਜੀ ਦਿੱਲੀ ਦੇ ਵਿੱਚ ਗਏ, ਉਸ ਟਾਈਮ ਚੇਚਕ ਦੀ ਬਿਮਾਰੀ ਦਾ ਬੜਾ ਸਾਰੇ ਬੰਨੇ ਹਾਹਾਕਾਰ ਮੱਚੀ ਸੀ, ਕਿਵੇਂ ਮਹਾਰਾਜ ਨੇ ਉੱਚ ਪੱਚਾ ਸਾਹਿਬ ਬਣਾ ਕੇ ਸੰਗਤਾਂ ਦੇ ਦੁੱਖ ਨਿਵਾਰੇ, ਅਤੇ ਸਦਾ ਵਾਸਤੇ ਅੱਜ ਵੀ ਉੱਥੇ ਮਹਾਰਾਜ ਸ਼ਰਧਾ ਰੱਖਣ ਦੀ ਲੋੜ ਹੈ। ਅੱਜ ਵੀ ਬੰਗਲਾ ਸਾਹਿਬ ਜੇ ਕੋਈ ਸ਼ਰਧਾ ਰੱਖ ਕੇ ਜਾਵੇ, ਅਤੇ ਪਿੱਛੇ ਅਜੋਕੇ ਸਮੇਂ ਵਿੱਚ ਜੋ ਪਿੱਛੇ ਹੋਇਆ, ਇੱਕ ਮਿੰਟ ਲਈ ਸਚਰਾਂ ਦੱਸ ਦੇਵਾਂ ਮੈਂ। ਕਿਉਂਕਿ ਦੇਖੋ ਆਪਾਂ ਜਦੋਂ ਬੰਗਲਾ ਸਾਹਿਬ ਜਾਂਦੇ ਹਾਂ ਅਤੇ ਬਾਹਰ ਲਿਖਿਆ ਸ਼੍ਰੀ ਹਰਕ੍ਰਿਸ਼ਨ ਧਿਆਈਏ ਜਾਂ ਸਿੱਠੇ ਸਭ ਦੁੱਖ ਜਾਏ, ਉਹ ਤੁਕ ਜਿਹੜੀ ਆ ਮਹਾਰਾਜ ਦੀ ਗੁਰਬਾਣੀ ਵਿੱਚੋਂ ਨੇ, ਦਸਮ ਗ੍ਰੰਥ ਵਿੱਚੋਂ ਅਰਦਾਸ ਦੀ ਪੰਗਤੀ ਆ। ਅਤੇ ਉਹ ਲੋਕ ਕਈ ਬਹਿ ਕੇ ਉਸੇ ਗੁਰੂ ਘਰ ਬਹਿ ਕੇ ਅਤੇ ਉਸੇ ਗੁਰੂ ਦੀ ਗੋਦ 'ਚ ਬਹਿ ਕੇ ਨਿੰਦਿਆ ਕਰਦੇ ਰਹੇ ਨੇ, ਅਤੇ ਅਸੀਂ ਅੱਜ ਸਿੱਖੀਆਂ ਸੁਣ ਚੁੱਕੇ ਹਾਂ ਵੀ ਜੇ ਪੰਡਿਤ ਨੇ ਹੰਕਾਰ ਕੀਤਾ ਲਾਲ ਚੰਦ ਨੇ ਅਤੇ ਕੀ ਹੋਇਆ, ਅਤੇ ਜਦੋਂ ਸ਼ਰਧਾ ਰੱਖੀ ਅਤੇ ਕੀ ਹੋਇਆ। ਦੂਸਰਾ, ਤੁਸੀਂ ਆਪਣੇ, ਮੈਂ ਪਿੱਛੇ ਜੇ ਗਿਆ ਸੀ ਸਾਬੋ ਕੀ ਤਲਵੰਡੀ, ਮੈਂ ਤੁਹਾਡੇ ਕੋਲ ਪੁੱਛਣਾ ਚਾਹੁੰਦਾ, ਉਹੀ ਰਾਜਾ ਜੈ ਸਿੰਘ ਜੀ, ਉਹ ਜਦੋਂ ਮੈਂ ਜ਼ਿਕਰ ਪੜ੍ਹਿਆ ਉੱਥੇ ਲਿਸਟ ਲੱਗੀ ਆ ਬਾਹਰ, ਜਿਹੜੇ 48 ਸਿੱਖ, ਦੋ ਵਿੱਚੋਂ ਮਹਾਰਾਜ ਨੇ ਭਾਈ ਮਨੀ ਸਿੰਘ ਜੀ ਅਤੇ ਬਾਬਾ ਦੀਪ ਸਿੰਘ ਜੀ, ਜਿਹੜੇ ਬਾਕੀ ਸਿੱਖ ਵਿਦੇਹ ਮੁਕਤ ਹੋਏ, ਉਹਨਾਂ 'ਚੋਂ ਰਾਜਾ ਜੈ ਸਿੰਘ ਦਾ ਵੀ ਜ਼ਿਕਰ ਕੀਤਾ। ਉਹ ਰਾਜਾ ਜੈ ਸਿੰਘ ਦਾ ਉੱਥੇ ਨਾਂ ਲਿਖਿਆ ਹੋਇਆ, ਉਹ ਰਾਜਾ ਵੀ ਪੜ੍ਹਿਆ ਆ, ਪਰ ਇਤਿਹਾਸ ਨੇ ਮੇਲ ਦਾ ਜ਼ਿਕਰ ਨਹੀਂ ਕੀਤਾ। ਹੋ ਸਕਦਾ ਹੋ ਸਕਦਾ ਹੋ ਸਕਦਾ ਉਹ ਹੋਵੇ, ਪਰ ਇਤਿਹਾਸ ਨੇ ਬਹੁਤ। ਜਦੋਂ ਦਿੱਲੀ ਮਹਾਰਾਜ ਜੀ ਗਏ ਚੇਚਕ ਦੀ ਬਿਮਾਰੀ ਦਿੱਲੀ ਵਿੱਚ ਫੈਲੀ ਹੋਈ ਸੀ, ਉਸ ਟਾਈਮ ਦਾ ਸਾਰਾ ਕੌਤਕ ਕਿਵੇਂ ਵਰਤਿਆ, ਅਤੇ ਕਿਵੇਂ ਮਹਾਰਾਜ ਮੁੜ ਕੇ ਜੋਤੀ ਸਰੂਪ ਜੀ ਸਮਾਏ, ਇਹ ਆਪ ਜੀ ਆਪਣੇ ਕੋਲ ਸਮਾਂ ਵੀ 3-4 ਮਿੰਟ ਦਾ ਹੀ ਆ। ਤੁਸੀਂ ਜਿਹੜੀ ਸ਼ਰਧਾ ਦੀ ਗੱਲ ਕੀਤੀ ਹੈ ਨਾ, ਹਾਂਜੀ, ਸ਼ਰਧਾ ਬਹੁਤ ਜ਼ਰੂਰੀ ਆ। ਹਾਂਜੀ, ਤੁਸੀਂ ਟੂਕ ਮਾਤਰ ਅੱਜ ਦੇ ਸਮੇਂ ਦੀ ਨਾਲ ਗੱਲ ਕਰ ਗਿਆ, ਮੈਂ ਨਾਲ ਕਰਦੇ ਹਾਂ ਅੱਜ ਦੇ ਸਮੇਂ ਦੀ ਗੱਲ। ਜਦੋਂ ਤੁਹਾਡੇ ਕੋਲ, ਸਾਡੇ ਸਾਹਮਣੇ ਵਾਪਰਿਆ ਸਾਰਾ, ਸਾਡੇ ਦੇਖਦਿਆਂ ਵਾਪਰਿਆ, ਜਦੋਂ ਕਿਸੇ ਮਨੁੱਖ ਕੋਲ ਸ਼ਰਧਾ ਸੀ, ਉਹ ਸ਼ਰਧਾ ਨਾਲ ਕੀਰਤਨ ਕਰਦਾ ਰਿਹਾ, ਸ਼ਰਧਾ ਨਾਲ ਬਾਣੀ ਦਾ ਪ੍ਰਚਾਰ ਕਰਦਾ ਰਿਹਾ, ਸ਼ਰਧਾ ਨਾਲ ਪੰਥ ਦੇ ਨਾਲ ਖੜਾ ਹੋਇਆ, ਸ਼ਰਧਾ ਨਾਲ ਗੁਰੂ ਘਰ ਦੀ ਗੱਲ ਕੀਤੀ, ਸ਼ਰਧਾ ਸੀ ਉਹਦੇ ਕੋਲ, ਅਤੇ ਪੰਥ ਨੇ ਚੱਕ ਕੇ ਉਸ ਬੰਦੇ ਨੂੰ ਅਕਾਲ ਤਖ਼ਤ ਦਾ ਜਥੇਦਾਰ ਵੀ ਬਣਾ ਦਿੱਤਾ। ਅਤੇ ਜਦੋਂ ਸ਼ਰਧਾ ਟੁੱਟੀ, ਅਤੇ ਉਹੀ ਬੰਦਾ ਗੁਣ ਵਿਦਵਤਾ ਨਹੀਂ ਘੜੀ, ਸ਼ਾਇਦ ਕੁਛ ਜ਼ਿਆਦਾ ਆ ਗਈ ਹੋਵੇ, ਪਰ ਉਹੀ ਬੰਦਾ ਜਦੋਂ ਸ਼ਰਧਾ ਟੁੱਟ ਗਈ, ਜਦੋਂ ਸ਼ਰਧਾ ਨਹੀਂ ਰਹੀ, ਗੁਰਬਾਣੀ ਦੇ ਕਿੰਤੂ ਕਰਨੇ ਸ਼ੁਰੂ ਹੋ ਗਏ, ਅਤੇ ਉਹੀ ਬੰਦਾ ਕਿਸੇ ਵੀ ਇਤਿਹਾਸਿਕ ਗੁਰਦੁਆਰੇ ਦੇ ਵਿੱਚ ਨਹੀਂ ਬੋਲ ਸਕਦਾ। ਇਹ ਯਾਨੀ ਕਿ ਸਾਡੇ ਸਾਹਮਣੇ ਵਾਪਰਿਆ ਸਾਰਾ ਕੁਛ। ਇਹ ਗੁਰੂ ਪੰਥ ਜਿਹੜਾ, ਗੁਰੂ ਰੂਪ ਇੱਕ ਤਰ੍ਹਾਂ ਦੀ ਜਿਹੜੀ ਗੁਰੂ ਦੀ ਬਖਸ਼ਿਸ਼ ਹੈ ਨਾ, ਗੁਰੂ ਪੰਥ 'ਚ ਵਿਚਰ ਰਹੀ ਆ, ਗੁਰੂ ਪੰਥ ਦੇ ਵਿੱਚ ਉਹ ਸਾਰੀਆਂ ਸ਼ਕਤੀਆਂ ਵਿਚਰ ਰਹੀਆਂ ਕਿ ਗੁਰੂ ਪੰਥ ਕਿਸੇ ਨੂੰ ਜੇ ਸ਼ਰਧਾ ਉਹਦੇ ਕੋਲ, ਸ਼ਰਧਾ ਨਾਲ ਜੁੜਿਆ, ਅਤੇ ਉਹਨੂੰ ਸਭ ਤੋਂ ਸਰਵਉੱਚ ਅਹੁਦਾ ਵੀ ਦੇ ਸਕਦਾ ਆ, ਅਕਾਲ ਤਖ਼ਤ ਦੇ ਜਥੇਦਾਰ ਵੀ ਬਣਾ ਸਕਦਾ। ਅਤੇ ਜੇ ਜਦੋਂ ਸ਼ਰਧਾ ਟੁੱਟਦੀ ਆ, ਫਿਰ ਗੁਰੂ ਪੰਥ ਉਹਦਾ ਇਤਿਹਾਸਕ ਗੁਰਦੁਆਰਿਆਂ 'ਚ ਕਿਸੇ ਵੀ ਗੁਰਦੁਆਰੇ 'ਚ ਵੜਨਾ ਬੰਦ ਕਰ ਸਕਦਾ। ਔਰ ਜੇ ਤੁਸੀਂ ਗੁਰਦੁਆਰਾ ਬੰਗਲਾ ਸਾਹਿਬ ਦੀ ਗੱਲ ਕੀਤੀ, ਅਤੇ ਜੇ ਸ਼ਰਧਾ ਸੀ ਕਿਸੇ ਬੰਦਿਆਂ ਕੋਲ, ਸ਼ਰਧਾ ਦੇ ਨਾਲ ਤੁਰੇ ਉਹ, ਤਾਂ ਸਤਿਗੁਰੂ ਨੇ ਉਹਨਾਂ ਨੂੰ ਪ੍ਰਧਾਨਗੀਆਂ ਵੀ ਬਖਸ਼ ਦਿੱਤੀਆਂ, ਦੁਆਰੇ ਬਖਸ਼ਿਸ਼ ਕਰਤੀਆਂ, ਬਖਸ਼ਿਸ਼ਾਂ ਕੀਤੀਆਂ। ਅਤੇ ਜੇ ਕਿਤੇ ਸ਼ਰਧਾ ਟੁੱਟੀ, ਜੇ ਕਿਤੇ ਕਿੰਤੂ ਹੋਣੇ ਸ਼ੁਰੂ ਹੋਏ, ਤਾਂ ਸਤਿਗੁਰ ਨੇ ਉਹ ਜਿਹੜੀ ਥਾਂ ਵੀ ਦਿਖਾ ਤੀ ਕਿ ਸੁਲਤਾਨਾ ਘਾਓ ਕਰਾ ਨਦਰੋਂ ਪੱਠੀ ਜੇ ਕਰੇ ਸੁਲਤਾਨਾ ਘਾਓ ਕਰਾਏ ਦਾ ਘਸਿਆਰੇ ਵੀ ਬਣਾ ਦਿੱਤਾ। ਸੋ ਇਹ ਜਿਹੜੀ ਸਤਿਗੁਰ ਦੇ ਉੱਤੇ ਤਾਂ ਬਿਲਕੁਲ ਝੁਕਿਆ ਹੀ ਰਹੇ ਬੰਦਾ, ਇੱਥੇ ਤਾਂ ਸ਼ਰਧਾ ਦੇ ਵਿੱਚ ਹੀ ਰਹੇ, ਅਤੇ ਸਤਿਗੁਰ ਦੀਆਂ ਬਖਸ਼ਿਸ਼ਾਂ ਵਰਤਦੀਆਂ। ਆਪਾਂ ਉੱਥੇ ਆ ਜਾਈਏ, ਜਿਹੜੀ ਤੁਸੀਂ ਗੱਲ ਟੂਕ ਮਾਤਰ ਕਰ ਗਏ, ਇਸ਼ਾਰਾ ਮਾਤਰ ਕੇ ਚੇਚਕ ਫੈਲੀ ਹੋਈ ਸੀ ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਉੱਥੇ ਪਹੁੰਚੇ, ਗੁਰੂ ਘਰ ਦਾ ਬਿਰਧ ਰਿਹਾ ਕਿ ਜਿੱਥਾ ਵੀ ਕੋਈ ਦੁਖੀ ਹੈ ਨਾ, ਉਹਦੀ ਬਾਂਹ ਫੜਨੀ ਆ, ਜਿੱਥੇ ਵੀ ਕੋਈ ਲੋੜਵੰਦ ਹੈ ਉਹਦੀ ਬਾਂਹ ਫੜਨੀ ਹੈ। ਅਤੇ ਲੋੜਵੰਦ ਅਤੇ ਦੁਖੀ ਦੀ ਗੱਲ ਕਰਦਿਆਂ ਕਰਦਿਆਂ ਸਤਿਗੁਰ ਦੇ ਬਚਨ ਹੋਏ ਹੋਏ ਨੇ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਤੁਸੀਂ ਗਰੀਬ ਦੇ ਮੂੰਹ 'ਚ ਕੁਛ ਪਾ ਤਾ, ਗਰੀਬ ਦੀ ਲੋੜ ਪੂਰੀ ਕਰਤੀ, ਸਮਝ ਲਓ ਗੁਰੂ ਦੀ ਗੋਲਕ 'ਚ ਪਾ ਤਾ ਸਾਰਾ ਕੁਛ। ਇਹ ਸਤਿਗੁਰ ਦੇ ਬਚਨ ਨੇ। ਅਤੇ ਗੁਰੂ ਅਰਜਨ ਦੇਵ ਦੇ ਵੇਲੇ ਵੀ ਕਦੀ ਲਾਹੌਰ ਦੇ ਵਿੱਚ ਕਾਲ ਪਿਆ ਸੀ, ਬਿਮਾਰੀ ਫੈਲੀ ਸੀ, ਗੁਰੂ ਅਰਜਨ ਦੇਵ ਜੀ ਆਪਣੇ 2.5 ਸਾਲ ਦੇ ਸਪੁੱਤਰ ਨੂੰ ਨਾਲ ਲੈ ਕੇ, ਪਚੰਗੀਰੀ ਸਾਹਿਬਜ਼ਾਦੇ ਨੂੰ ਨਾਲ ਲੈ ਕੇ, ਗੁਰੂ ਹਰਗੋਬਿੰਦ ਸਾਹਿਬ ਦੀ ਉਮਰ ਉਦੋਂ 2.5 ਸਾਲ ਦੀ ਸੀਗੀ। ਗੁਰੂ ਹਰਗੋਬਿੰਦ ਸਾਹਿਬ ਦਾ ਜਿਹੜਾ ਪ੍ਰਕਾਸ਼ ਆ 1695 ਦਾ, ਅਤੇ 1698 ਦੇ ਵਿੱਚ ਲਾਹੌਰ ਦੇ ਵਿੱਚ ਕਾਲ ਪਿਆ, ਮਹਾਂਮਾਰੀ ਫੈਲੀ, ਚੇਚਕ ਫੈਲੀ, ਅਤੇ ਗੁਰੂ ਅਰਜਨ ਦੇਵ ਜੀ, ਕਿਉਂਕਿ ਸਾਰੇ ਲੋਕ ਵੱਡੇ ਵੱਡੇ ਜਿਹੜੇ ਲਾਹੌਰ ਛੱਡ ਕੇ ਜਾ ਰਿਹਾ ਸੀ, ਅਤੇ ਗੁਰੂ ਅਰਜਨ ਦੇਵ ਜੀ ਅੰਮ੍ਰਿਤਸਰ ਤੋਂ ਪਰਿਵਾਰ ਦੇ ਸਮੇਤ ਗਿਆ ਉੱਥੇ, 2.5 ਸਾਲ ਦੇ ਪੁੱਤਰ ਨੂੰ ਨਾਲ ਲੈ ਕੇ ਗਿਆ, ਇੱਕੋ ਇੱਕ ਪੁੱਤਰ ਹੈ ਉਹਨੂੰ ਨਾਲ ਲੈ ਗਿਆ ਕਿ ਲੋਕਾਂ ਦਾ ਵਿਸ਼ਵਾਸ ਬੱਝੇ ਕਿ ਇੱਥੇ ਰਿਹਾ ਜਾ ਸਕਦਾ। ਅਤੇ ਉੱਥੇ ਵੀ ਗੁਰੂ ਹਰਗੋਬਿੰਦ ਸਾਹਿਬ ਨੂੰ ਜਿਹੜੀ ਬਿਮਾਰੀ ਲੋਕਾਂ ਨੂੰ ਸੀਗੀ ਆਉਂਦੀ, ਸਤਿਗੁਰ ਨੇ ਦਿਖਾਉਣੇ ਹੁੰਦੇ ਕੋਤਕ, ਲੋਕਾਂ ਦਾ ਦਰਦ ਜਿਹੜਾ ਸੀ ਲੋਕਾਂ ਦੇ ਵਿੱਚ ਰਹਿ ਕੇ ਆਪਣੇ ਸਿਰ 'ਤੇ ਲਿਆ ਜਾਂਦਾ ਆ,
ਜੇ ਲੋਕਾਂ ਦਾ ਦਰਦ ਤੁਸੀਂ ਆਪਣੇ ਸਿਰ 'ਤੇ ਲੈਂਦੇ ਆ ਅਤੇ ਤਾਂ ਲੋਕਾਂ ਦੇ ਵਿੱਚ ਤੁਹਾਡੀ ਗੱਲ ਜਾਂਦੀ ਆ ਅਤੇ ਤਾਂ ਹੀ ਲੋਕ ਵਿਸ਼ਵਾਸ ਕਰਨਾ ਸਿੱਖਦੇ ਆ। ਗੁਰੂ ਘਰ ਨਾਲ ਲੋਕ ਹਕੂਮਤ ਦੇ ਵਿਰੋਧ ਦੇ ਬਾਵਜੂਦ ਐਵੇਂ ਨਹੀਂ ਲੱਖਾਂ ਦੀ ਗਿਣਤੀ ਜੁੜ ਗਿਆ ਸੀ, ਸਤਿਗੁਰੂ ਲੋਕਾਂ ਦਾ ਦਰਦ ਲੋਕਾਂ 'ਚ ਬੈਠ ਕੇ ਬਣਾਉਂਦੇ ਸੀ, ਉਦੋਂ ਵੀ ਗੁਰੂ ਹਰਗੋਬਿੰਦ ਸਾਹਿਬ ਨੂੰ ਚੇਚ ਗਏ ਸੀ, ਪਰ ਸਤਿਗੁਰੂ ਨੇ ਉਦੋਂ ਬਹੁਤ ਸ਼ਬਦ ਉਚਾਰੇ, ਸਤਿਗੁਰੂ ਬੜੀ ਗੁਰਬਾਣੀ ਦੇ ਵਿੱਚ ਕਿ ਉਹਦਾ ਮੁਕਾਬਲਾ ਜਦੋਂ ਇੱਦਾਂ ਦੇ ਕੋਈ ਦੁੱਖ ਹੋਣ ਉਹਦਾ ਮੁਕਾਬਲਾ ਵੀ ਕਿੱਦਾਂ ਕਰਨਾ ਹੈ। ਅਤੇ ਬਿਲਕੁਲ ਉਹੋ ਜਿਹਾ ਭਾਣਾ ਜਿਹੜਾ ਸੀਗਾ ਗੁਰੂ ਨਾਨਕ ਜੋਤ ਨਾਲ, ਜਿਹੜਾ ਛੇਵੇਂ ਪਾਤਸ਼ਾਹ ਦੇ ਵੇਲੇ ਗੁਰੂ ਅਰਜਨ ਦੇਵ ਦੇ ਵੇਲੇ ਵਾਪਰਿਆ, ਜਦੋਂ ਗੁਰਗੱਦੀ 'ਤੇ ਗੁਰੂ ਅਰਜਨ ਦੇਵ ਸਨ, ਛੋਟੀ ਉਮਰ ਸਨ, 2.5 ਸਾਲ ਦੀ ਸੀ ਗੁਰੂ ਹਰਗੋਬਿੰਦ ਸਾਹਿਬ ਦੀ, ਉਹੋ ਜਿਹਾ ਸਤਿਗੁਰੂ ਦੇ ਆਪਣੇ ਭਾਣੇ ਅੰਦਰ, ਕਿਉਂ ਸਤਿਗੁਰੂ ਦੀ ਬਖਸ਼ ਆਪਣੀ ਮਰਜ਼ੀ ਤੋਂ ਬਿਨਾਂ ਤਾਂ ਕੁਛ ਹੋ ਨਹੀਂ ਸਕਦਾ, ਸਤਿਗੁਰੂ ਦੇ ਆਪਣੇ ਭਾਣਿਆਂ ਅੰਦਰ ਉਹ ਜਿਹੜਾ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਨਾਲ ਵੀ ਬਿਲਕੁਲ ਲੋਕਾਂ ਦੇ ਦੁੱਖ ਦਰਦ ਨੂੰ ਸਮਝਦੇ ਹਾਂ, ਲੋਕਾਂ ਦੇ ਦੁੱਖ ਦਰਦ ਦੂਰ ਕਰਦਿਆਂ, ਲੋਕਾਂ ਦੇ ਵਿੱਚ ਵਿਚਰਦਿਆਂ, ਸਾਰੇ ਲੋਕਾਂ ਦਾ ਦਰਦ ਆਪਣੇ 'ਤੇ ਲੈ ਲਿਆ। ਇਹ ਗੁਰੂ ਦੀ ਸਮਰੱਥਾ ਆ, ਇਹ ਗੁਰੂ ਦੀ ਬਖਸ਼ਿਸ਼ ਆ, ਇਹ ਗੁਰੂ ਦੀ ਦਿਆਲਤਾ ਆ, ਇਹ ਗੁਰੂ ਦੀ ਕਿਰਪਾਲੂ ਬਿਰਤੀ ਆ ਕਿ ਆਹ ਲੁਕਾਈ ਨੂੰ ਜਗਤ ਜਲੰਧਾ ਰੱਖ ਲੈ। ਪਰਮਾਤਮਾ ਮੇਰੇ ਅਰਦਾਸ ਹੀ ਇਹ ਗੁਰਬਾਣੀ ਦੀ, ਜਗਤ ਜਲੰਧਾ ਰੱਖ ਲੈ ਆਪਣੀ ਕਿਰਪਾ ਧਾਰ, ਜਿੱਤ ਦੁਆਰੇ ਉਭਰੇ ਅਤੇ ਤਿਲਿਓ ਵਾਰ, ਆਪਣੇ ਆਪ 'ਤੇ ਸਾਰਾ ਕੁਛ ਲੈ ਲੈਣਾ। ਗੁਰੂ ਘਰ ਨੇ ਆਪਣੇ ਹੱਥ ਲੈ ਲਿਆ ਅਤੇ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਚੇਚਕ ਦਾ ਹੋ ਗਿਆ ਅਤੇ ਸਾਰਿਆਂ ਦਾ ਦੁੱਖ ਲੈ ਕੇ ਸਤਿਗੁਰ ਨੇ ਉੱਥੇ ਸਾਰਿਆਂ ਨੂੰ ਦੁੱਖਾਂ ਤੋਂ ਨਿਵਿਰਤੀ ਦਿੱਤੀ। ਅਤੇ ਇਸੇ ਕਰਕੇ ਗੁਰੂ ਇਸੇ ਗੱਲ ਨੂੰ ਮੁੱਖ ਰੱਖ ਕੇ ਹੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਜ਼ਿਕਰ ਕਰਨ ਲੱਗੇ ਨਾ ਗੁਰੂ ਸਾਹਿਬ ਦੀ ਸਾਰੇ ਸਮਰੱਥਾ ਦਾ, ਇਹ ਨਹੀਂ ਉੱਥੇ ਜ਼ਿਕਰ ਕਰ ਦਿੱਤਾ ਸ਼੍ਰੀ ਗੁਰੂ ਹਰਕ੍ਰਿਸ਼ਨ ਤੇ ਆਈਏ ਜੇ ਡਿੱਠੇ ਸਭ ਦੁੱਖ ਜਾਏ, ਕਿ ਉਹਨਾਂ ਨੂੰ ਦੇਖਿਆ ਸਾਰੇ, ਉਹਨਾਂ ਨੇ ਸਾਰਿਆਂ ਦਾ ਦੁੱਖ ਆਪਣੇ ਸਿਰ ਦੇ ਉੱਤੇ ਲੈ ਲਿਆ। ਉਹਨਾਂ ਦੇ ਦਰਸ਼ਨ ਹੀ ਕਰੋਗੇ ਅਤੇ ਜਿਹੜਾ ਉਹਨਾਂ ਦੇ ਦਰਸ਼ਨ ਕਰੂਗਾ, ਜਿਹੜਾ ਆਪਣੇ ਅੰਤਰਾਤਮਾ ਤੋਂ ਨਾਲ ਜੁੜ ਗਿਆ, ਉਹਦੇ ਦੁੱਖਾਂ ਦਾ ਉਹਦੇ ਦੁੱਖ ਦੂਰ ਹੋ ਜਾਣਗੇ। ਅਤੇ ਇੱਥੇ ਗੱਲ ਹੋਰ ਕਹਿੰਦੇ ਹਾਂ ਕਿ ਇਹ ਨਾ ਸਮਝ ਲੈਣ ਕੋਈ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਦਰਸ਼ਨ ਕਰਿਆ ਦੁੱਖ ਦੂਰ ਹੋਣੇ ਆ ਅਤੇ ਗੁਰੂ ਨਾਨਕ ਸਾਹਿਬ ਦੇ ਨਹੀਂ ਹੋਣੇ। ਸਾਰੇ ਗੁਰੂ ਇੱਕੋ ਜੋਤ ਆ, ਜੋਤ ਇੱਕੋ ਹੀ ਹਨ, ਇੱਕੋ ਜੋਤ ਆ, ਤੁਸੀਂ ਗੁਰੂ ਨਾਲ ਜੁੜੋ ਸਹੀ, ਕਿਸੇ ਰੂਪ 'ਚ ਜੁੜੋ। ਅਤੇ ਅੱਜ ਉਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਗੁਰੂ ਨਾਨਕ ਦੀ ਜੋਤ ਬਣ ਕੇ ਵਿਚਰਦਾ ਸੀ, ਅੱਜ ਗੁਰੂ ਗ੍ਰੰਥ ਸਾਹਿਬ ਜੋਤ ਬਣ ਕੇ ਵਿਚਰ ਰਿਹਾ। ਬਿਲਕੁਲ ਉਹੀ ਜੋਤ ਆ ਜੀ, ਉਹੀ ਜੋਤ ਬਣ ਕੇ ਵਿਚਰਦਾ। ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰੋ, ਔਰ ਦਰਸ਼ਨ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਆ ਉਹਦੇ ਬਾਰੇ ਬਿਲਕੁਲ ਗੁਰੂ ਸਾਹਿਬ ਨੇ ਜ਼ਿਕਰ ਕੀਤਾ, ਗੁਰੂ ਗੋਬਿੰਦ ਸਿੰਘ ਜ਼ਿਕਰ ਕਰ ਗਿਆ, ਗੁਰੂ ਦੇ ਦਰਸ਼ਨ ਜਿਹੜੇ ਆ ਨਾ ਉਹ ਸ਼ਬਦ ਦੀ ਵਿਚਾਰ ਵੀ ਆ, ਸ਼ਬਦ ਦੀ ਵਿਚਾਰ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲਓ। ਗੁਰਬਾਣੀ ਨੇ ਦੋਨੇ ਤਰ੍ਹਾਂ ਦਾ ਜ਼ਿਕਰ ਕੀਤਾ, ਇੱਥੇ ਕੋਈ ਭੁਲੇਖਾ ਨਾ ਖਾ ਜਾਵੇ, ਇਹ ਮੈਂ ਜ਼ਿਕਰ ਕਰ ਲਵਾਂ ਜੀ ਬੇਸ਼ੱਕ ਤੇ ਸਹੀ। ਗੁਰਬਾਣੀ ਨੇ ਦੋਨੇ ਤਰ੍ਹਾਂ ਦਾ ਜ਼ਿਕਰ ਕੀਤਾ। ਗੁਰਬਾਣੀ ਕਹਿੰਦੀ ਹੈ ਕਿ ਸਤਿਗੁਰੂ ਨੂੰ ਸਭ ਕੋ ਲੋਚਦਾ, ਜੇਤਾ ਜਗਤ ਸਭ ਕੋਈ, ਵਿਣ ਭਾਗਾਂ ਦਰਸ਼ਨ ਨਾ ਥੀਏ ਭਾਗਹੀਨ ਬੈਰੋਏ। ਸਤਿਗੁਰ ਦੇ ਦਰਸ਼ਨ ਜਿਹੜੇ ਆ ਉਹ ਵੀ ਭਾਗਾਂ ਵਾਲਿਆਂ ਨੂੰ ਹੁੰਦੇ ਆ। ਇਸ ਪੰਕਤੀ ਨੂੰ ਆਪਣੇ ਹਿਰਦੇ ਅੰਦਰ ਵਸਾਉਣਾ ਚਾਹੀਦਾ ਕਿ ਸਤਿਗੁਰ ਦੇ ਦਰਸ਼ਨ ਭਾਗਾਂ ਵਾਲਿਆਂ ਨੂੰ ਹੁੰਦੇ ਨੇ। ਸਤਿਗੁਰ ਨੂੰ ਸਭ ਕੋ ਲੋਚਦਾ, ਜੇਤਾ ਜਗਤ ਸਭ ਕੋਏ, ਵਿਣ ਭਾਗਾਂ ਦਰਸ਼ਨ ਨਾ ਥੀਏ ਭਾਗਹੀਨ ਬੈਰੋਏ। ਪਰ ਨਾਲ ਹੀ ਸਤਿਗੁਰ ਨੇ ਇੱਕ ਵੱਖਰੇ ਸ਼ਬਦ ਦੇ ਵਿੱਚ ਵੱਖਰੀ ਗੱਲ ਕੀਤੀ ਆ ਕਿ ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ, ਡਿੱਠੇ ਮੁਕਤ ਨਾ ਹੋਵੀ ਜਿੱਚਰ ਸ਼ਬਦ ਨਾ ਕਰੇ ਵਿਚਾਰ। ਭਾਈ ਸ਼ਬਦ ਦੀ ਵਿਚਾਰ ਕਰੋਗੇ ਅਤੇ ਮੁਕਤੀ ਵੀ ਮਿਲੇਗੀ। ਸਤਿਗੁਰੂ ਦੇ ਦਰਸ਼ਨ ਬਹੁਤ ਵੱਡੀ ਗੱਲ, ਸਤਿਗੁਰੂ ਦੇ ਦਰਸ਼ਨ ਵੀ ਵਿਰਲਿਆਂ ਨੂੰ ਮਿਲਦੇ ਆ, ਭਾਗਾਂ ਵਾਲਿਆਂ ਨੂੰ ਮਿਲਦੇ, ਕਰਮਾਂ ਵਾਲਿਆਂ ਨੂੰ ਮਿਲਦੇ ਆ, ਪਰ ਜਦੋਂ ਸ਼ਬਦ ਦੀ ਵਿਚਾਰ ਕਰਕੇ ਉਹ ਤੁਹਾਡੇ ਜੀਵਨ ਦਾ ਆਧਾਰ ਬਣ ਜਾਂਦਾ ਅਤੇ ਫਿਰ ਸਮਝ ਲਓ ਪਾਰ ਉਤਾਰਾ, ਫਿਰ ਮੁਕਤੀਆਂ ਹੁੰਦੀਆਂ, ਸਾਰੇ ਦੁੱਖਾਂ ਦਾ ਨਾਸ਼ ਇੱਥੇ ਵੀ ਹੁੰਦਾ ਆ, ਲੋਕ ਸੁਖੀ ਹੁੰਦਾ ਬੰਦਾ, ਪਰ ਲੋਕ ਸੇਲਾ ਵੀ ਹੁੰਦਾ ਅਤੇ ਗੁਰੂ ਹਰਕ੍ਰਿਸ਼ਨ ਸਾਹਿਬ ਨਾਲ ਉਹ ਕਲਾ ਵਰਤੀ। ਰਾਣਾ ਜੀ ਮੈਂ ਇੱਕ ਛੋਟਾ ਜਿਹਾ ਇੱਕ ਜਗ੍ਹਾ ਕਰ ਦਵਾਂ, ਆਪਣੇ ਪੰਜਾਬ ਦੇ ਵਿੱਚ ਖਾਸ ਕਰਕੇ ਇੰਡੀਆ ਦੇ ਵਿੱਚ ਇਸ ਬਿਮਾਰੀ ਨੂੰ ਮਾਤਾ ਦਾ ਨਾਮ ਦਿੱਤਾ ਜਾਂਦਾ ਜੀ। ਅਤੇ ਜਿਹੜੀ ਮਾਂ ਹੁੰਦੀ ਹੈ, ਮਾਤਾ ਹੁੰਦੀ, ਉਹ ਕਿਸੇ ਨੂੰ ਦੁੱਖ ਨਹੀਂ ਦਿੰਦੀ, ਇਹ ਇੱਕ ਬਿਮਾਰੀ ਆ, ਇੱਥੇ ਵੀ ਹੁੰਦੀ ਆ। ਹੁਣ ਆਪਾਂ ਨੂੰ ਤਾਂ ਪਤਾ ਪੰਜਾਬ ਦੇ ਵਿੱਚ ਅਸੀਂ ਚਲੋ ਮਾਤਾ ਨੂੰ ਕਈ ਕਹਿੰਦੇ ਆ ਵੀ ਉੱਥੇ ਸਾਡੀਆਂ ਆਪਣੇ ਜਿਹੜੀਆਂ ਹਿੰਦੂ ਧਰਮ ਵਿੱਚ ਮਾਤਾ ਮੰਨੀ ਜਾਂਦੀਆਂ ਉਹਨਾਂ ਦੀ ਪੂਜਾ ਦਾ ਬਾਰੇ ਗੱਲ ਕਰਦੇ ਆ, ਪਰ ਹੁਣ ਗੋਰਿਆਂ ਨੂੰ ਵੀ ਹੁੰਦੀ ਹੈ, ਇੱਕ ਬਿਮਾਰੀ ਆ ਚਿਕਨ ਬੋਕਸ। ਸਾਨੂੰ ਇਹ ਤੋਂ ਅਗਿਆਨਤਾ ਵੱਸ ਨਹੀਂ ਹੋਣਾ ਚਾਹੀਦਾ, ਸਾਨੂੰ ਇਹ ਸਮਝਣਾ ਚਾਹੀਦਾ ਇੱਕ ਬਿਮਾਰੀ ਆ ਅਤੇ ਇਹਦਾ ਇਲਾਜ ਹੈ। ਇੱਦਾਂ ਬਿਲਕੁਲ ਇੱਦਾਂ ਬਿਲਕੁਲ ਬੇਸ਼ੱਕ ਗੱਲ ਨਾ ਕਰੀਏ, ਇਹਦੇ ਨਾਲ ਧਰਮ ਦਾ ਕਿਸੇ ਦਾ ਕੋਈ ਮਤਲਬ ਨਹੀਂ, ਇਹ ਸਾਡੇ ਭਾਰਤੀ ਸੱਭਿਆਚਾਰ ਦਾ ਹਿੱਸਾ ਬਣ ਚੁੱਕੀ ਸੀਗੀ ਔਰ ਪੰਜਾਬੀ ਸੱਭਿਆਚਾਰ ਨਹੀਂ। ਮੇਰੇ ਕਹਿਣ ਦਾ ਮਤਲਬ ਲੋਕੀ ਅਗਿਆਨਵਸ ਹੋ ਕੇ ਤਾਂ ਅਗਿਆਨਵਸ ਹੁੰਦੇ ਆ ਜੋੜਦੇ ਆ, ਮਾਤਾ ਸ਼ਬਦ ਤਾਂ ਇਹਦੇ ਨਾਲ ਜੁੜ ਗਿਆ ਸੱਭਿਆਚਾਰ ਦੇ ਤੌਰ 'ਤੇ ਕਿ ਛੋਟੀ ਉਮਰ ਦੇ ਬੱਚਿਆਂ ਨੂੰ ਹੁੰਦੀ ਆ। ਹਾਂਜੀ ਹਾਂਜੀ। ਅਤੇ ਕਿਉਂਕਿ ਛੋਟੀ ਉਮਰ ਦੇ ਬੱਚਿਆਂ ਨੂੰ ਹੁੰਦੀ ਹੈ, ਛੋਟੀ ਵੀ ਉਮਰ 'ਚ ਜੇ ਇਮਿਊਨ ਸਿਸਟਮ ਬੱਚੇ ਦਾ ਵਿਕਸਿਤ ਨਹੀਂ ਹੋਇਆ ਹੁੰਦਾ ਅਤੇ ਇਹ ਛੂਤੀ ਬਿਮਾਰੀ ਆ, ਇੱਕ ਤੋਂ ਹੋਵੇ ਤਾਂ ਇੱਕ ਤੋਂ ਦੂਜੇ ਨੂੰ ਹੋ ਜਾਂਦੀ ਆ ਅਤੇ ਫਿਰ ਸਰ ਕਿ ਬੰਦੇ ਨੂੰ ਕਮਰੇ ਅੰਦਰ ਬੰਦ ਵੀ ਕਰਨਾ ਪੈਂਦਾ। ਉਹ ਜਿਹੜਾ ਸਾਡਾ ਸੱਭਿਆਚਾਰ ਬਣ ਚੁੱਕਾ ਸੀ ਕਿ ਇਹਨੂੰ ਦੂਜੇ ਤੋਂ ਬਚਾ ਕੇ ਰੱਖੋ, ਹਨੇਰੀ 'ਚ ਰੱਖੋ, ਕਿਉਂਕਿ ਅੱਖ ਦੇ ਵਿੱਚ ਜੇ ਕਿਤੇ ਇਹ ਜਿਹੜੇ ਮੂੰਹ 'ਤੇ ਦਾਗ ਹੋ ਜਾਂਦੇ, ਜਿਹੜੇ ਨਿੱਕੇ ਨਿੱਕੇ ਦਾਣੇ ਹੋ ਜਾਂਦੇ ਛੋਟੇ ਛੋਟੇ, ਜੇ ਉਹ ਕਿਤੇ ਫੋੜਾ ਅੱਖ ਦੇ ਵਿੱਚ ਹੋ ਜਾਵੇ
ਤੇ ਅੱਖ ਦੇ ਵਿੱਚ ਉਹਨੂੰ ਸੂਰਜ ਦੀ ਲਾਈਟ ਪੈ ਜਾਏ ਤੇ ਉਹ ਫੋੜਾ ਅੱਖ ਦੇ ਵਿੱਚ ਫਿਸ ਜਾਵੇ ਤੇ ਫਿਰ ਅੱਖ ਤੋਂ ਬੰਦਾ ਅੱਧਾ ਹੋ ਜਾਂਦਾ, ਦਿਸਣਾ ਬੰਦ ਹੋ ਜਾਂਦਾ। ਇਸ ਕਰਕੇ ਹਨੇਰੇ ਕਮਰੇ 'ਚ ਉਹਨੂੰ ਬੰਦ ਕੀਤਾ ਜਾਂਦਾ ਸੀ ਅਤੇ ਉਹ ਲੋਕ ਅਗਿਆਨ ਵੱਸ ਹੁੰਦੇ ਸੀਗੇ। ਇਸ ਕਰਕੇ ਉਹ ਨਾਲ ਨਾਲ ਧਰਮ ਦੀਆਂ ਮਾਨਤਾਵਾਂ ਜੋੜ ਦਿੱਤੀਆਂ ਜਾਂਦੀਆਂ, ਪਰ ਉਹ ਸਾਡਾ ਸੱਭਿਆਚਾਰੀ ਦਾ ਇਲਾਜ ਨਹੀਂ ਸੀ ਹੁੰਦੇ ਹੁੰਦੇ। ਅਤੇ ਸਾਡੇ ਇੱਕੋ ਇੱਕ ਮਹਾਰਾਜਾ ਜਿਹੜੇ ਵੱਡੇ ਮਹਾਰਾਜੇ ਪੂਰੇ ਪੰਜਾਬ ਦੇ ਹੋਏ ਨੇ, ਆਪਾਂ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਦੇ ਹਾਂ, ਉਹਨਾਂ ਨੂੰ ਛੋਟੀ ਉਮਰ 'ਚ ਚੇਚਕ ਹੋ ਗਈ ਸੀ, ਬਹੁਤ ਹੁੰਦੀ ਸੀਗੀ। ਅਤੇ ਉਹਨਾਂ ਦੀ ਛੋਟੀ ਉਦੋਂ ਵੀ ਸੀ ਤਾਂ ਅੱਜ ਵੀ ਬਿਮਾਰੀ ਹੈ, ਉਹਨਾਂ ਦੀ ਹੁਣ ਵੈਸੇ ਇਹ ਗੱਲ ਕਹੀ ਜਾਂਦੀ ਆ ਕਿ ਚੇਚਕ ਦੇ ਉੱਤੇ ਕਾਬੂ ਪਾ ਲਿਆ ਗਿਆ, ਹੁਣ ਚੇਚਕ ਮਹਾਂਮਾਰੀ ਨਹੀਂ ਬਣਦੀ ਹੈਗੀ। ਇਹਦੇ ਕੀਟਾਣੂ ਹੈਗੇ ਆ ਪਰ ਫੈਲਦੇ ਨਹੀਂ ਗੇ, ਹੁਣ ਕੋਈ ਇੱਦਾਂ ਦੀ ਗੱਲ ਸੁਣਨ ਨੂੰ ਵੀ ਬਹੁਤ ਜ਼ਿਆਦਾ ਨਹੀਂ ਮਿਲਦੀ, ਕਾਬੂ 'ਚ ਆ ਸਾਰਾ। ਇੱਕ ਤੁਸੀਂ ਗੁਰਬਾਣੀ ਦੀ ਤੁੱਕ ਪੜ੍ਹੀ ਸੀ, ਨਜ਼ਰ ਪੱਠੀ ਜੇ ਕਰੇ ਸੁਲਤਾਨਾ ਕਾਉਂ ਕਰਾਏ ਦਾ। ਮੈਂ ਰਾਣਾ ਜੀ ਇੱਕ ਕਦੀਆਂ ਵੈਸੇ ਵੀ ਜ਼ਿਕਰ ਕਰਦਾ ਹੁੰਦਾ ਵੀ ਇਸ ਕਾਲ ਦੇ ਵਿੱਚ ਜੋ ਅਸੀਂ ਆਪਾਂ ਆਪਣੀ ਅੱਖਾਂ ਨਾਲ ਦੇਖਿਆ, ਜੇ ਇਹ ਤੁੱਕ ਦੇ ਅਰਥ ਸੌਖੇ ਸਮਝਣੇ ਹੋਣ ਤਾਂ ਅਸੀਂ ਦੇਖ ਸਕਦੇ ਹਾਂ ਸਧਾਮ ਸਧੈਨ ਸਾਡੀਆਂ ਅੱਖਾਂ ਦੇ ਸਾਹਮਣੇ ਰਾਜਾ ਹੋਇਆ, ਹਾਂਜੀ ਹਾਂਜੀ, ਜਿਹਦਾ ਕੁਛ ਸਾਰਾ ਕੁਛ ਹੀ ਪਤਾ ਲੱਗਦਾ ਸੀ ਵੀ ਕੋਈ ਸਾਡੇ ਸਿੱਖ ਤੇ ਅੱਜ ਇਹੋ ਜਿਹਾ ਬਹੁਤ ਗੱਲਾਂ ਮਿਲਦੀਆਂ ਨਹੀਂ, ਜਿਹੜਾ ਹੁਣ ਅਜੋਕੇ ਸਮੇਂ ਵਿੱਚ ਅਸੀਂ ਹੁਣ ਅੱਖਾਂ ਦੇਖਿਆ, ਦੂਸਰਾ ਅਸੀਂ ਗਦਾਫੀ ਦਾ ਹਾਲ ਅਤੇ ਗਦਾਫੀ ਦੇ ਮੁੰਡੇ ਦਾ ਇੰਨਾ ਅਮੀਰ, ਇਹ ਸਾਨੂੰ ਸਿੱਖਿਆ ਲੈਣੀ ਚਾਹੀਦੀ ਆ ਵੀ ਜੇ ਉਹਦੀ ਨਜ਼ਰ ਪੱਠੀ ਹੋ ਜਾਵੇ ਅਤੇ ਉਹ ਸੁਲਤਾਨਾ ਘਾਓ ਇਹ ਪ੍ਰਤੱਖ ਆ, ਕੋਈ ਇਹ ਗੱਲ ਕਹਿਣ ਮੁਤਾਬਕ ਨਹੀਂ ਕਿ ਸਾਨੂੰ ਸ਼ਰਧਾ ਰੱਖਣ ਦੀ ਲੋੜ ਆ, ਜੋ ਅਸੀਂ ਅੱਜ ਕਰ ਰਹੇ ਹਾਂ ਇਹ ਤੋਂ ਸਾਨੂੰ ਗਰੇਜ਼ ਕਰਨਾ ਚਾਹੀਦਾ। ਮੈਂ ਤੁਹਾਡੇ ਕੋਲ ਸਿਰਫ ਇੱਕ ਮਿੰਟ ਦੇ ਵਿੱਚ, ਜਦੋਂ ਮਹਾਰਾਜ ਦਿੱਲੀ ਗਏ ਅਤੇ ਜੋਤੀ ਜੋਤ ਸਮਾਏ, ਇਹਦੇ ਵਿੱਚ ਕਹਿ ਕੇ ਆਪਾਂ ਸਮਾਪਤੀ ਕਰ ਦੇਣੀ ਆ। ਮਹਾਰਾਜ ਕਿੱਥੇ ਮੁੜ ਕੇ ਜੋਤੀ ਜੋਤ ਸੁਣਾਉਣ ਤੋਂ ਬਾਅਦ ਕਿਹੜਾ ਇੱਕ ਤਾਂ ਠੂਕ ਮਾਤਰ ਜ਼ਿਕਰ ਕਰ ਦਿਓ ਕਿ ਮਹਾਰਾਜ ਦੇ ਕਿੰਨੇ ਸਥਾਨ ਹਨ, ਉਹਨਾਂ ਦਾ ਨਾਂ ਗੁਰਦੁਆਰੇ ਸਾਹਿਬਾਨ ਦਾ, ਮਹਾਰਾਜ ਦੇ ਇਤਿਹਾਸਿਕ ਗੁਰੂ ਘਰ ਅਤੇ ਜਿੱਥੇ ਮਹਾਰਾਜ ਜੋਤੀ ਜੋਤ ਸਮਾਏ ਉਸ ਗੁਰੂ ਘਰ ਦਾ ਜ਼ਿਕਰ ਕਰਕੇ ਤਾਂ ਆਪਾਂ ਸਮਾਪਤੀ ਕਰਾਂਗੇ। ਗੁਰੂ ਸਾਹਿਬ ਕਿਉਂਕਿ ਲੋਕਾਂ ਦਾ ਦਰਦ ਸਾਰਾ ਦਾ ਸਾਰਾ ਦੁੱਖ ਆਪਣੇ 'ਤੇ ਲੈ ਲਿਆ, ਹਾਂਜੀ, ਅਤੇ ਜਿੱਦਾਂ ਕਿਸੇ ਟਾਈਮ ਗੁਰੂ ਹਰਗੋਬਿੰਦ ਸਾਹਿਬ ਨੂੰ ਛੋਟੀ ਉਮਰ 'ਚ ਚੇਚਕ ਦੀ ਬਿਮਾਰੀ ਹੋਈ ਸੀ, ਉੱਦਾਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਸਾਰਿਆਂ ਦਾ ਦੁੱਖ ਨਿਵਰਤ ਕਰਦੇ ਹੈਗੇ, ਸਾਰਿਆਂ ਦਾ ਦੁੱਖ ਆਪਣੇ ਸਿਰ ਦੇ ਉੱਤੇ ਗੁਰੂ ਸਾਹਿਬ ਨੇ ਲੈ ਲਿਆ। ਅਤੇ ਸਮਾਂ ਉਹਨਾਂ ਦਾ ਉਦੋਂ ਜਿਹੜੀ ਉਮਰ ਸੀ 7.25 ਸਾਲ ਦੀ ਸੀ, ਅਜੇ 8 ਸਾਲ ਪੂਰੇ ਨਹੀਂ ਸਨ ਹੋਏ, ਇਹ 7 ਸਾਲ ਅਤੇ 8.25 ਮਹੀਨੇ ਬੰਦੇ, 7.25 ਸਾਲ ਵੀ ਪੂਰੇ ਨਹੀਂ ਸਨ ਉਦੋਂ ਉਹਨਾਂ ਦੀ ਉਮਰ ਸੀ। ਅਤੇ ਸਤਿਗੁਰੂ ਨੇ ਐਲਾਨ ਕਰ ਦਿੱਤਾ ਕਿ ਅਸੀਂ ਜੋਤੀ ਜੋਤ ਸਮਾ ਜਾਣਾ। ਅਤੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਸਤਿਗੁਰੂ ਨੇ ਆਖਿਆ ਕਿ ਅਗਲਾ ਗੁਰੂ ਜਿਹੜਾ ਉਹਦਾ ਐਲਾਨ ਕਰਨਾ ਸੀ ਹੁਣ, ਕਿਉਂਕਿ ਹਰ ਗੁਰੂ ਐਲਾਨ ਕਰਕੇ ਜਾਂਦਾ ਰਿਹਾ। ਗੁਰੂ ਨਾਨਕ ਸਾਹਿਬ ਵੀ ਐਲਾਨ ਕਰਕੇ ਗਏ, ਭਾਈ ਲਹਿਣਾ ਜੀ ਨੂੰ ਗੁਰਗੱਦੀ ਦੇ ਕੇ ਗੁਰੂ ਅੰਗਦ ਬਣਾ ਕੇ ਗਿਆ ਸੀ, ਅਤੇ ਸਿੱਖੀ ਦੀ ਪਿਰਤ ਰਹੀ ਆ ਕਿ ਅਗਲਾ ਐਲਾਨ ਕਰਕੇ ਜਾਣਾ। ਅਤੇ ਸਤਿਗੁਰ ਨੇ ਜਿਹੜਾ ਐਲਾਨ ਕੀਤਾ ਉੱਥੇ ਸ਼ਬਦ ਬਾਬਾ ਬਕਾਲੇ, ਕਿ ਅਗਲਾ ਗੁਰੂ ਜਿਹੜਾ ਹੋਏਗਾ ਉਹ ਬਾਬਾ ਬਕਾਲੇ ਹੋਏਗਾ। ਦੋ ਗੱਲਾਂ, ਇੱਕ ਤਾਂ ਬਕਾਲੇ 'ਚ ਬੈਠਾ ਇਸ਼ਾਰਾ ਕਰਦਾ, ਦੂਜਾ ਰਿਸ਼ਤੇਦਾਰ 'ਚ ਸਾਡਾ ਬਾਬਾ ਹੈ, ਦੋਨੇ ਇਸ਼ਾਰੇ ਕਰਦੇ। ਬੜੀ ਸਪਸ਼ਟ ਗੱਲ ਸੀ, ਬਾਬਾ ਬਕਾਲੇ ਜਿਹੜਾ ਸਿੱਖੀ ਨੂੰ ਗਾਂ ਸੰਭਾਲੇਗਾ ਉਹ। ਸੋ ਉਹ ਐਲਾਨ ਸੀ, ਇਸ਼ਾਰਾ ਸਿੱਧਾ ਗੁਰੂ ਤੇਗ ਬਹਾਦਰ ਵੱਲ ਸੀ। ਇਹ ਗੱਲ ਵੱਖਰੀ, ਬਾਅਦ 'ਚ 22 ਮੰਜੀਆਂ ਵੀ ਲੱਗੀਆਂ, ਵੱਖਰਾ ਵਿਸ਼ਾ ਉਹ, ਆਪਾਂ ਉਹਦੇ ਜ਼ਿਕਰ 'ਚ ਨਹੀਂ ਜਾਣਾ। ਉਹ ਕਹਿ ਕੇ ਜੋਤੀ ਜੋਤ ਜੀ ਸਮਾ ਗਏ। ਬਾਅਦ 'ਚ ਭਾਈ ਮੱਖਣ ਸ਼ਾਹ ਲਵਾਣੇ ਵਾਲੀ ਜਿਹੜੀ ਆ, ਭਾਈ ਮੱਖਣ ਸ਼ਾਹ ਵਣਜਾਰੇ ਵਾਲੀ ਜਿਹੜੀ, ਉਹ ਸਾਖੀ ਵੀ ਚੱਲਦੀ ਆ। ਬਾਬਾ ਬਕਾਲੇ ਵਿੱਚ ਜਾ ਕੇ ਜਿਹੜਾ ਉਹਨਾਂ ਨੇ ਗੁਰੂ ਤੇਗ ਬਹਾਦਰ ਨੂੰ ਪ੍ਰਗਟ ਕੀਤਾ, ਪਰ ਜਿੱਥੇ ਕੋ ਮੈਂ ਉੱਥੇ ਰਹਾਂ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਵਿਸ਼ੇ 'ਤੇ ਰਹਾਂ। ਗੁਰਦੁਆਰਾ ਬੰਗਲਾ ਸਾਹਿਬ ਸੀ ਜਦੋਂ ਉਹਨਾਂ ਨੇ ਐਲਾਨ ਕੀਤਾ, ਗੁਰਦੁਆਰਾ ਬੰਗਲਾ ਸਾਹਿਬ ਜੋਤੀ ਜੋਤ ਸਮਾਏ। ਔਰ ਉਹਨਾਂ ਦੇ ਜਿਹੜੇ ਸਤਿਗੁਰ ਨੇ ਐਲਾਨ ਕੀਤਾ ਸੀਗਾ ਵੀ ਮੈਂ ਸ਼ਮੇਂ ਦੇ ਬਾਦਸ਼ਾਹ ਨੂੰ ਔਰੰਗਜ਼ੇਬ ਦੇ ਮੱਥੇ ਨਹੀਂ ਲੱਗਣਾ, ਅਤੇ ਉਹ ਮੱਥੇ ਲੱਗੇ ਵੀ ਨਹੀਂ। ਸ਼ਹਿਜ਼ਾਦਾ ਮੁਅੱਜ਼ਮ ਜਿਹੜਾ ਸੀ, ਜਿਹੜਾ ਬਾਅਦ 'ਚ ਬਹਾਦਰ ਸ਼ਾਹ ਬਣ ਕੇ ਬਾਦਸ਼ਾਹ ਬਣਿਆ, ਉਹ ਆਉਂਦਾ ਰਿਹਾ ਸਤਿਗੁਰੂ ਦੇ ਦਰਬਾਰ 'ਚ ਬੈਠਦਾ ਰਿਹਾ, ਸਤਿਗੁਰੂ ਨੂੰ ਬੇਬਹਾਰੇ ਫਲ ਵੀ ਖਵਾਉਂਦੇ ਰਹੇ। ਸਤਿਗੁਰੂ ਨੇ ਉਹਦੀ ਉਮਰੋਂ ਹਾਨੀ ਸਨ, ਬਾਦਸ਼ਾਹ ਜਿਹੜਾ ਬਾਅਦ 'ਚ ਬਹਾਦਰ ਸ਼ਾਹ ਬਾਦ ਸ਼ਹਿਜ਼ਾਦਾ ਮੁਅੱਜ਼ਮ ਜਿਹੜਾ ਔਰੰਗਜ਼ੇਬ ਦਾ ਪੁੱਤਰ ਸੀਗਾ, ਉਹਦੇ ਉਹ ਹਾਨੀ ਵੀ ਸਨ। ਅਤੇ ਪਰ ਉਹਦੇ ਨਾਲ ਤਾਂ ਸਤਿਗੁਰੂ ਨੇ ਪੂਰੇ ਬਚਨ ਕੀਤੇ, ਉਹਦੀ ਬਿਰਤੀ ਵੀ ਚੇਂਜ ਹੋਈ ਬਾਅਦ 'ਚ, ਉਹ ਇਤਿਹਾਸ ਪਤਾ ਲੱਗਦਾ ਉਹਦੀ ਬਿਰਤੀ 'ਚ ਬਹੁਤ ਫਰਕ ਸੀਗਾ। ਪਰ ਔਰੰਗਜ਼ੇਬ ਨੂੰ ਸਤਿਗੁਰੂ ਨੇ ਦਰਸ਼ਨ ਨਹੀਂ ਸੀ ਦਿੱਤੇ ਹੈਗੇ, ਅਤੇ ਜਦੋਂ ਸਤਿਗੁਰੂ ਜੋਤੀ ਜੋਤ ਸਮਾ ਗਿਆ ਅਤੇ ਔਰੰਗਜ਼ੇਬ ਨੇ ਕਿਹਾ ਹੁਣ ਤਾਂ ਦਰਸ਼ਨ ਕਰ ਸਕਦਾ ਨਾ, ਉਹ ਫਿਰ ਦਰਸ਼ਨ ਕਰਨਾ। ਅਤੇ ਉਹਨੇ ਆ ਕੇ ਬੰਗਲਾ ਸਾਹਿਬ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਬੰਗਲਾ ਸਾਹਿਬ, ਜਿਹੜਾ ਬੰਗਲਾ ਸੀ ਰਾਜਾ ਜਾ ਸਕਦਾ, ਉਹਨੇ ਕਿਹਾ ਵੀ ਸਤਿਗੁਰੂ ਦੇ ਮੈਂ ਦਰਸ਼ਨ ਕਰਨੇ ਚਾਹੁੰਦਾ, ਚਿਹਰੇ ਤੋਂ ਜਿਹੜਾ ਸੀਗਾ ਉੱਤੇ ਇਹਨਾਂ ਚਿਹਰਾ ਦਿਖਾਇਆ ਜਾਵੇ। ਅਤੇ ਜਦੋਂ ਚਿਹਰਾ ਕਹਿੰਦੇ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਔਰੰਗਜ਼ੇਬ ਨੂੰ ਐਸਾ ਉਹਨੂੰ ਝਲਕਾਰਾ ਪਿਆ, ਉਹਦੀਆਂ ਅੱਖਾਂ ਆਪਣੇ ਆਪ ਹੀ ਮੀਟੀਆਂ ਗਈ ਅਤੇ ਧਰਮ ਕਰਕੇ ਪਿੱਛੇ ਡਿੱਪਿਆ। ਸਤਿਗੁਰੂ ਦੀ ਅਜ਼ਮਤ ਔਰੰਗਜ਼ੇਬ ਨੇ ਵੀ ਜੀ ਗੁਰੂ ਨਾਨਕ ਦੇਵ ਦੀ ਪਰਖ ਲਈ, ਪਰਖ ਕੇ ਉਹਨੇ ਫਿਰ ਰਾਮ ਰਾਏ ਨੂੰ ਗੱਦੀ ਦੇਣ ਦੀ ਗੱਲ ਨਹੀਂ ਕੀਤੀ ਹਕੂਮਤ ਵੱਲੋਂ, ਪਰ ਰਾਮ ਰਾਏ ਨੂੰ ਜ਼ਗੀਰ ਪੱਕੀ ਦੇ ਦਿੱਤੀ ਦੇਹਰਾਦੂਨ ਦੀ, ਵੀ ਇੱਕ ਧੜਾ ਕਾਇਮ ਕੀਤਾ ਜਾਵੇ। ਪਰ ਗੁਰਗੱਦੀ ਜਿੱਦਾਂ ਗੁਰੂ ਘਰ ਚਾਹੇ ਉੱਦਾਂ ਹੀ ਆ, ਬਾਬਾ ਬਕਾਲੇ ਵਾਲੀ ਗੱਲ ਜਿਹੜੀ ਸੀ ਜਿੱਦਾਂ ਗੁਰੂ ਘਰ ਗਏ ਉੱਦਾਂ ਰਹਿ ਗਈ। ਅਤੇ ਜਿਹੜੀ ਤੁਸੀਂ ਗੱਲ ਕਿਹਾ ਦਿੱਲੀ ਦੇ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਨਾਲ ਜੁੜੇ ਹੋਏ 2 ਗੁਰਦੁਆਰਾ ਸਾਹਿਬ ਨੇ, ਇੱਕ ਗੁਰਦੁਆਰਾ ਬੰਗਲਾ ਸਾਹਿਬ ਜਿੱਥੇ ਚਮੱਚਾ ਸਾਹਿਬ ਵੀ ਆ, ਜਿੱਥੇ ਜਾ ਕੇ ਗੁਰੂ ਸਾਹਿਬ ਲੰਮਾ ਸਮਾਂ ਠਹਿਰੇ ਸਨ, ਜਿਹੜਾ ਉਹਨਾਂ ਦਾ ਮਕਾਮ ਸੀਗਾ ਰਾਜਾ ਜੈ ਸਿੰਘ ਦਾ ਬੰਗਲਾ ਸੀ, ਉਹ ਗੁਰਦੁਆਰਾ ਬੰਗਲਾ ਸਾਹਿਬ ਬਣ ਗਿਆ। ਅਤੇ ਜਿੱਥੇ ਬਾਅਦ
ਸਿੱਖਾਂ ਵੱਲੋਂ ਬਹੁਤ ਸ਼ਰਧਾ ਦੇ ਨਾਲ ਉਹਨੂੰ ਆਪਾਂ ਬਾਲਾ ਸਾਹਿਬ ਕਹਿ ਕੇ ਯਾਦ ਕਰਦੇ ਹਾਂ, ਬਾਲਾ ਪ੍ਰੀਤਮ ਗੁਰਦਰ ਦਾ। ਅਤੇ ਉਸੇ ਸਥਾਨ ਦੇ ਉੱਤੇ ਬਾਅਦ 'ਚ ਮਾਤਾ ਸੁੰਦਰ ਕੌਰ ਦਾ, ਮਾਤਾ ਸਾਹਿਬ ਕੌਰ ਦਾ ਵੀ ਸੰਸਕਾਰ ਕੀਤਾ ਗਿਆ ਸੀਗਾ। ਇਹ ਸੋ ਦੋ ਗੁਰਦੁਆਰੇ ਦਿੱਲੀ ਦੇ ਵਿੱਚ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਨਾਲ ਜੁੜੇ ਹੋਏ, ਅਤੇ ਦੋ ਹੀ ਗੁਰਦੁਆਰੇ ਉਹਨਾਂ ਦੇ ਕੀਰਤਪੁਰ ਸਾਹਿਬ 'ਚ ਨੇ, ਇੱਕ ਜਨਮ ਸਥਾਨ ਵਾਲੀ ਥਾਂ ਆ, ਅਤੇ ਇੱਕ ਜਿੱਥੇ ਉਹ ਕੁੜੀ ਨੂੰ ਠੀਕ ਕੀਤਾ ਸੀਗਾ, ਇੱਕ ਉਹ ਵੀ ਸਥਾਨ ਹੈਗਾ ਆ। ਅਤੇ ਇੱਕ ਬਾਅਦ ਜਦੋਂ ਗੁਰੂ ਸਾਹਿਬ ਦੇ ਅਸਤ ਲਿਆ ਕੇ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਦੇ, ਗੁਰੂ ਹਰਰਾਜ ਸਾਹਿਬ ਦੇ ਅਸਤ ਸੀਗੇ, ਉਹ ਪਤਾਲਪੁਰੀ 'ਚ ਪਾਏ ਗਏ ਸੀ, ਅਤੇ ਸਿੱਖਾਂ ਨੇ ਆਪਣੀ ਸ਼ਰਧਾ ਦੇ ਨਾਲ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਅਸਤ ਲਿਆ ਕੇ ਵੀ ਉਹ ਕੀਰਤਪੁਰ ਪਾ ਦਿੱਤੇ ਗਏ, ਅਤੇ ਉੱਥੇ ਵੀ ਗੁਰੂ ਸਾਹਿਬ ਦੀ ਯਾਦ ਦੇ ਵਿੱਚ ਥੜਾ ਬਣਿਆ ਹੋਇਆ, ਗੁਰਦੁਆਰਾ ਬਣਿਆ ਹੋਇਆ, ਦੌਰਾ ਬਣਿਆ ਹੋਇਆ ਜੀ। ਬਹੁਤ ਬਹੁਤ ਰਾਣਾ ਜੀ, ਆਪ ਜੀ ਦਾ ਧੰਨਵਾਦ, ਕਿਉਂਕਿ ਦਿੱਲੀ ਵਿੱਚ ਟੋਟਲ ਇਤਿਹਾਸਿਕ 9 ਗੁਰੂ ਘਰ ਹਨ ਸਾਧ ਸੰਗਤ ਜੀ, ਅਤੇ ਇਤਿਹਾਸ ਅਤੇ ਗੁਰਬਾਣੀ ਆਕਾਸ਼ ਅਤੇ ਸਮੁੰਦਰ ਹੈ, ਇਹਦੀ ਕੋਈ ਵਿਆਖਿਆ ਨਹੀਂ ਕਰ ਸਕਦਾ, ਨਾ ਤਾਂ ਪੂਰਾ ਇਤਿਹਾਸ ਦੱਸਿਆ ਜਾ ਸਕਦਾ ਅਤੇ ਨਾ ਗੁਰਬਾਣੀ ਦੀ। ਅਤੇ ਇਸ ਕਰਕੇ ਇਤਿਹਾਸਕਾਰ ਇੱਕ ਘੰਟੇ ਵਿੱਚ ਦੱਸਦੇ ਹਾਂ, ਅਨੇਕਾਂ ਹੀ ਗਲਤੀਆਂ ਹੋ ਜਾਂਦੀਆਂ। ਬਿਲਕੁਲ ਜੀ। ਅਤੇ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਅਤੇ ਇਸ ਕਰਕੇ ਸਾਧ ਸੰਗਤ ਜੀ, ਅਸੀਂ ਜੋ ਮਹਾਰਾਜ ਦਾ ਪ੍ਰਕਾਸ਼ ਪੁਰਬ ਦੀਆਂ ਫਿਰ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ, ਅਤੇ ਇਹ ਘੰਟਾ ਪ੍ਰੋਗਰਾਮ ਕਰਦੇ ਹਾਂ, ਇੱਕ ਨਹੀਂ ਅਨੇਕਾਂ ਹੀ ਗਲਤੀਆਂ ਹੋ ਗਈਆਂ, ਆਪ ਸੰਗਤ ਬਖਸ਼ਣਹਾਰ ਹੋ, ਇਸ ਕਰਕੇ ਬਖਸ਼ ਲੈਣਾ ਅਤੇ ਅੱਗੇ ਤੋਂ ਸਮਰੱਥ ਬਖਸ਼ਣੀ। ਗੁਰੂ ਸਾਹਿਬ ਆਪਣੀ ਸ਼ਰਧਾ ਕਿਰਪਾ ਕਰਕੇ ਆਪਣਾ ਇਤਿਹਾਸ, ਆਪਣੀ ਗੁਰਬਾਣੀ ਦੀਆਂ ਗੱਲਾਂ ਆਪ ਹੀ ਕਰਾ ਲੈਣ। ਇੱਥੇ ਹੀ ਆਪ ਜੀ ਸੰਗਤਾਂ ਕੋਲ ਖਿਮਾ ਮੰਗ ਕੇ ਹੋਏ ਸਮਾਪਤੀ ਕਰਦੇ ਹਾਂ, ਆਪ ਜੀ ਨੂੰ ਫਤਿਹ ਬੁਲਾਉਂਦੇ ਹਾਂ। ਰਾਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਡਿੱਠੇ ਸਭ ਦੁੱਖ ਦਾ